ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:12 ਹੋਏ ਨੇ ਤੇ 3 ਅਪ੍ਰੈਲ ਦਾ ਦਿਨ ਵਰਾ 2023 ਦਾ ਸੋਮਵਾਰ ਹੈ। 21 ਚੇਤ ਨਾਨਕ ਸੰਮਤ 555 ਖਮਸੋ ਮੀਆਂ ਖਮਸੋ ਖਮਸੀਨ ਸਨਾ। ਨਿੱਘਾ ਹਾਰਦਿਕ ਸਵਾਗਤ ਹੈ। ਅਹਲਨ व सहलन। ਲਾਂਗੇ ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ 'ਚ ਸਰ ਨਵਕਿਰਨ ਸਿੰਘ ਪੱਤੀ ਦੇ ਨਾਲ ਕਰਾਂਗੇ ਗੱਲਬਾਤ ਤੇ 11 ਤੋਂ 12 ਵਜੇ ਤੱਕ ਪੰਜਾਬ ਤੋਂ ਜਿਹੜੇ ਅਪਰਾਧੀ ਕਾਤਲ ਲਾਣਾ ਜਿਨ੍ਹਾਂ ਨੇ ਚੱਕ ਕੇ ਮੁੰਡੇ ਖਪਾਏ ਲੁੱਕ ਗਏ ਕੈਨੇਡਾ ਆ ਕੇ ਤੇ ਉਹਨਾਂ ਨੂੰ ਲੱਭਣ ਦੀਆਂ ਗੱਲਾਂ ਚੱਲ ਰਹੀਆਂ ਨੇ ਤੇ ਪੈਸਾ ਵੀ ਜਿਹੜਾ ਧੜੋ ਧੜ ਆ ਰਿਹਾ ਕਾਲਾ ਧਨ ਉਹਦਾ ਸਾਡੇ ਤੇ ਪ੍ਰਭਾਵ ਕੀ ਹੈ, ਇਹਨਾਂ ਨੂੰ ਕਿਵੇਂ ਲੱਭਿਆ ਜਾ ਸਕਦਾ, ਇਹਨਾਂ ਦੀਆਂ ਪਿਕਚਰਾਂ ਕਿੱਥੋਂ ਲੱਭੀਆਂ ਜਾ ਸਕਦੀਆਂ ਨੇ, ਇਹਨਾਂ ਦੇਸ਼ਾਂ ਦੇ ਵਿੱਚ ਕਿਵੇਂ ਆ ਵੜੇ, ਇਸ 'ਤੇ ਗੱਲਬਾਤ ਹੋਏਗੀ। ਤੁਸੀਂ ਅਪਰਾਧ ਕੋਈ ਕਰੋ ਪੰਜਾਬ ਤੋਂ ਜਹਾਜ਼ ਚੜ੍ਹਨ ਦੇ ਦੇਣਗੇ ਤੁਹਾਨੂੰ, ਮਤਲਬ ਇਹ ਹੈ ਨਹੀਂ। ਉਹ ਕਹਿੰਦੇ ਫੜਾਓ ਪਾਸਪੋਰਟ ਉਰੇ ਪਹਿਲਾਂ ਤਰੀਕਾਂ ਭੁਗਤੋ ਫਿਰ। ਪਰ ਇਹ ਜਿਹੜੇ ਨੇ ਇਹਨਾਂ ਨੂੰ ਕੌਣ ਕਿਵੇਂ ਸੱਦਦਾ ਇੱਥੇ, ਕਿਵੇਂ ਜਿਹਨੂੰ ਪੁੱਛ ਲੈ ਬਈ ਮੈਂ ਫਲਾਣਾ ਨਹੀਂ, ਆਓ ਜੀ ਸਦਕੇ ਇਸ ਧਰਤੀ 'ਤੇ ਆਓ। ਪਰ ਜਿਹੜੇ ਦੋਸ਼ੀ ਨੇ ਉਹ ਕਿਉਂ ਆਉਣ, ਜਿਨ੍ਹਾਂ 'ਤੇ ਕੇਸ ਚੱਲਦੇ ਨੇ, ਜਿਨ੍ਹਾਂ 30 ਸਾਲ ਪਹਿਲਾਂ ਚੱਕ ਕੇ ਪਰਿਵਾਰਾਂ ਦੇ ਪਰਿਵਾਰ ਖਪਾਏ ਨੇ, ਉਹ ਕਿਵੇਂ ਭੱਜਣ, ਇਸ ਦੇ ਬਾਰੇ ਗੱਲਬਾਤ ਹੋਏਗੀ। ਇੱਕ AIG ਜਗਦੀਪ ਸਿੰਘ ਜਿਸ ਨੇ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਨੂੰ ਚੱਕ ਕੇ ਖਪਾਇਆ ਸੀ, ਉਹ ਹੁਣ ਭਗੌੜਾ ਅਦਾਲਤ ਨੇ ਕਰਾਰ ਦਿੱਤਾ। ਸਰਬਜੀਤ ਸਿੰਘ ਵੇਰਕਾ ਨੇ ਬਹੁਤ ਕੰਮ ਕੀਤਾ ਇਸ 'ਤੇ। ਜਸਟਿਸ ਬੈਂਸ ਦੀ ਟੀਮ ਨੇ ਕੋਸ਼ਿਸ਼ ਕਰ ਰਹੇ ਹਾਂ ਜੇ ਇਸ ਤਰ੍ਹਾਂ ਵੇਰਕਾ ਮਿਲਣਗੇ, ਨਹੀਂ ਤਾਂ ਖੁੱਲ੍ਹੀ ਗੱਲ ਤੁਹਾਡੇ ਸਨਮੁਖ ਹੋਏਗੀ। ਇਸ ਚੀਜ਼ ਨੂੰ ਬਹੁਤ ਵਡਿਆਇਆ ਜਾ ਰਿਹਾ, ਜਿੱਥੇ ਵੀ ਬਹੁਤ ਪੈਸਾ ਆ ਰਿਹਾ ਪੰਜਾਬ ਤੋਂ, ਬਹੁਤ ਪੈਸਾ ਆ ਰਿਹਾ। ਕਿਹਦਾ ਪੈਸਾ, ਉਹ ਕਿਵੇਂ ਆ ਰਿਹਾ, ਉਹ ਇਸ 'ਤੇ ਗੱਲਬਾਤ ਹੋਏਗੀ। ਆਖਰੀ ਘੰਟੇ 'ਚ ਅੱਜ ਪੈਸੇ ਧੇਲੇ ਦੀ ਉਹ ਗੱਲ ਹੈ, ਕੈਨੇਡਾ ਦਾ ਬਜਟ ਅਤੇ ਕਾਰਬਨ ਟੈਕਸ ਦਾ ਵਾਧਾ, 13 14 ਸੈਂਟ ਗੈਸ ਦੀ ਕੀਮਤ 'ਚ ਵਾਧਾ, $400 ਜੇ ਗੈਸ ਦਾ ਬਿੱਲ ਆਉਂਦਾ ਘਰ ਨੂੰ ਗਰਮ ਕਰ ਲਈ, ਉਹਦੇ 'ਚੋਂ $80 ਕਾਰਬਨ ਟੈਕਸ, ਬਿਲੀਅਨਸ ਆਫ ਡਾਲਰ ਜਿਹੜੇ ਨੇ ਸਰਕਾਰ ਕੋਲ ਸਰਪਲਸ, ਅਤੇ ਜ਼ਿੰਦਗੀ ਲੋਕਾਂ ਦੀ ਦੁਸ਼ਵਾਰ ਹੈ। ਇਸ ਦੇ ਬਾਰੇ ਗੱਲਬਾਤ ਹੋਏਗੀ ਕੈਨੇਡੀਅਨ ਟੈਕਸ ਪੇਅਰ ਫੈਡਰੇਸ਼ਨ ਦੇ ਨੈਸ਼ਨਲ ਡਾਇਰੈਕਟਰ ਫਰੈਂਕੋ ਟੈਰਾਜ਼ੀਨੋ ਦੇ ਨਾਲ, ਅਤੇ ਉਹ ਦੱਸਣਗੇ ਕਿ ਬਜਟ ਦੇ ਵਿੱਚ ਆਮ ਲੋਕਾਂ ਲਈ ਕੀ ਆ, ਘਾਟੇ ਦਾ ਬਜਟ ਹੈ ਅਤੇ ਕਿੰਨਾ ਕਰਜ਼ਾ ਹੈ ਇਸ ਦੇਸ਼ 'ਤੇ, ਪਰ ਕੈਨੇਡੀਅਨ ਨੂੰ ਕਿੰਨਾ ਪੈਸਾ ਆ ਰਿਹਾ, ਇਹਦੇ 'ਤੇ ਨਿਗਾਹ ਮਾਰਨ ਦੀ ਲੋੜ ਹੈ। ਜਿੱਥੋਂ ਆਪਾਂ ਆਏ ਸੀ ਉੱਥੇ ਤਾਂ ਪਤਾ ਹੀ ਸੀ ਵੀ ਅਜੀਤ 'ਚ ਖਬਰਾਂ ਛਪਣੀਆਂ ਨੇ ਵੀ ਘਾਟੇ ਦਾ ਬਜਟ, ਪਰ ਇੱਥੇ ਘਾਟੇ ਦਾ ਬਜਟ ਦਾ ਕੀ ਮਤਲਬ ਹੈ। ਅਜੀਤ ਦੇ ਡਾਕਟਰ ਹਮਦਰਦ ਹੋਣੀ, ਬਰਜਿੰਦਰ ਸਿੰਘ ਹੋਣੀ 1.5 ਘੰਟਾ ਪ੍ਰਧਾਨ ਮੰਤਰੀ ਮੋਦੀ ਨੂੰ ਮਿਲ ਕੇ ਆਏ ਨੇ। ਨਵੀਂ ਸਫਬੰਦੀ ਹੋ ਰਹੀ ਹੈ ਕੋਈ, ਰੱਬ ਜਾਣਦਾ ਹੈ। ਜਲੰਧਰ ਵਾਲੇ MP ਨਾਲ ਆੜੀ ਆ ਨਾ, ਉਹ ਫਿਰ ਲੈ ਕੇ ਜਾਂਦਾ ਘਰ 'ਚ, ਨਾਲੇ ਕਾਫੀਆਂ ਸੁਣਾਉਂਦਾ। ਰਾਮੂ ਵਾਲੀਏ ਉਹਨਾਂ ਦਾ ਬਿਆਨ ਜਿਹੜੀ ਪਿਛਲੇ ਦਿਨੀ ਕਹਿੰਦਾ ਪੈਰੀਂ ਬਿਠਾਇਆ ਹੋਇਆ ਹੰਸ ਨੂੰ, ਕਹਿੰਦਾ ਮੈਨੂੰ ਡਾਕਟਰ ਬਰਜਿੰਦਰ ਹਮਦਰਦ ਦਾ ਫੋਨ ਆਇਆ, ਬਚਾਲਾ ਨਹੀਂ ਮਾਰ ਦੇਣਗੇ। ਪੱਤਾ ਸਿੰਘਾਂ ਦਾ ਵੈਰੀ ਗਾਇਆ ਸੀ, ਕਹਿੰਦੇ ਜਦ ਮੈਂ ਗਿਆ ਬੁੱਕਲ ਮਾਰ ਕੇ ਖੇਸੀ ਦੀ, ਮੈਂ ਕਿਹਾ ਉਹ ਛੱਡੋ ਬੰਦਾ। ਰਾਮੂ ਵਾਲੀਆ ਹੀ ਹੈ। ਇੱਕ ਵਾਰ ਅਸੀਂ ਮਸਕਟੋਂ ਉਤਰੇ, ਝੁੰਮੀ ਮਾਰੀ ਫਿਰੇ ਪੰਜਾਬ ਦੇ ਬਜ਼ੁਰਗਾਂ ਕੋਲ ਏਅਰਪੋਰਟ 'ਤੇ, ਜਦ ਲਾਈਨ 'ਚ ਲਾ ਕੇ ਖੜਾ ਗਏ। ਸਾਨੂੰ ਬਹੁਤ ਚਿੰਬੜਦੇ ਸੀ ਮਿਡਲ ਈਸਟ ਵਾਲਿਆਂ ਵੀ ਤੁਸੀਂ ਤਾਂ ਇੱਧਰ ਆ ਜਾਓ। ਇੱਕ ਵਾਰ ਮੈਂ ਇੱਕ ਪੱਗ ਬੰਨੀ ਵਾਲੇ ਕੋਲ ਚਲੇ ਗਿਆ, ਕਸਟਮ ਵਾਲੇ ਕੋਲ, ਮੈਂ ਕਿਹਾ ਭਾਈ ਬੰਦਾ ਕਿਤੇ ਮਾਣ ਕਰੂ। ਮੈਨੂੰ ਕਹਿੰਦਾ ਤੇਰੇ ਅਟੈਚੀ 'ਚ ਸੋਨਾ ਭਰਿਆ। ਮੈਂ ਕਿਹਾ ਸਾਰਾ ਅਟੈਚੀ ਤੇਰਾ, ਮੈਨੂੰ ਰੁਪਈਆ 50,000 ਦੇ ਬਸ, ਸੋਨਾ ਤੇਰਾ। ਖੱਲ ਲਾ ਦਿੰਦੇ ਸੀ, ਖੱਲ। ਇਹ ਜਿਹੜੇ ਚੰਗੇ ਕੰਮ ਕੀਤੇ ਨੇ ਉਹਦਾ ਮਾਣ ਕਰਨਾ ਚਾਹੀਦਾ। ਇਹ ਗੱਲ, ਇਹ ਮਾਣ ਰਾਮੂ ਵਾਲੀਏ ਸਰਦਾਰ ਨੂੰ ਜਾਂਦਾ ਕਿ ਉਹਨੇ ਖਿੰਝ ਸਾਡੀ ਬੰਦ ਕੀਤੀ ਏਅਰਪੋਰਟ 'ਤੇ। 604 204 0600 ਔਨ ਏਅਰ ਨੰਬਰ ਹੈ। 604 729 1224। 2 ਸਾਲ ਦੀ ਕਮਾਈ ਕਰਕੇ ਮਸਾਂ ਲੋਕ ਘਰਾਂ ਨੂੰ ਉਤਰਦੇ, ਕੋਈ ਰਾਜ ਮਿਸਤਰੀ, ਕੋਈ ਗਰਮਾਲਾ ਫੇਰਦਾ, ਕੋਈ ਰਗੜਾ ਲਾਉਂਦਾ। ਜਦ ਮੁੜ ਕੇ ਜਾਂਦੇ ਤਾਂ ਉਹਨਾਂ ਨੂੰ ਗਿਲਜਾਂ ਭੁੱਖੀਆਂ ਦਿੱਲੀ ਏਅਰਪੋਰਟ 'ਤੇ ਖਾਣ ਨੂੰ ਝਾਕਦੀਆਂ, ਉਹਨਾਂ ਨੂੰ ਦੇਖਦੀਆਂ ਨਾ ਵੀ ਕਿਵੇਂ ਉਹਨਾਂ ਦੇ ਹੱਡ ਸੁੱਕੇ ਨੇ, ਮਸਾਂ ਆਏ ਨੇ ਘਰ 'ਚੋਂ। ਜਾਣੀ ਕਿਸੇ ਦਾ ਵੀ ਤਰਸ ਨਹੀਂ। ਕਿਸੇ ਦੇ ਕਤਲ ਹੋ ਗਿਆ ਅਤੇ ਪੁਲਿਸ ਆ ਕੇ ਕਹਿੰਦੇ ਲਿਆਓ ਵੀ ਬੋਤਲ, ਉਹ ਕਹਿੰਦੇ ਸ਼ਰਮ ਕਰੋ, ਸਾਡਾ ਮੁੰਡਾ ਮਰ ਗਿਆ, ਕਹਿੰਦੇ ਸਾਨੂੰ ਕਿਹੜਾ ਵਿਆਹ 'ਚ ਸੱਦਦੇ ਹੋ, ਕਤਲਾਂ 'ਚ ਸੱਦਦੇ ਹੋ, ਬੋਤਲ ਪੇਸ਼ ਕਰੋ। ਉਸ ਧਰਤੀ ਤੋਂ ਤੁਸੀਂ ਕਹਿੰਦੇ ਹੋ ਕਰਪਸ਼ਨ ਮੁਕਾ ਦੇਂਗੇ ਅਸੀਂ, ਜਮਾ ਹੀ ਢਾਹ ਕੇ ਨਵਾਂ ਬਣੇ ਤਾਂ ਹੋ ਜੂ। ਇਸ ਤਰ੍ਹਾਂ ਨਹੀਂ ਹੋ ਸਕਦੀ। ਉੱਪਰ ਵਾਲਾ ਬਣਾ ਵੀ ਸਕਦਾ ਹੈ, ਢਾਹ ਕੇ ਨਵੀਆਂ ਚੀਜ਼ਾਂ ਬਣਾ ਦਿੰਦਾ ਉਹ।
ਦੇ ਪੁੱਤ ਨੂੰ ਛੇੜੀਏ। ਫੁੱਲ ਨੀ ਗੁਲਾਬ ਜੈਸਾ, ਹੌਸਲਾ ਸ਼ਰਾਬ ਜੈਸਾ, ਚਾਨਣਾ ਮਹਿਤਾਬ ਜੈਸਾ, ਹੁੰਦਾ ਮਨਮੋਹਣਾ ਨਹੀਂ। ਹੁਨਰ ਬੰਗਾਲ ਜੈਸਾ, ਰੂਪ ਝੰਗ ਸਿਆਲ ਜੈਸਾ, ਕੂੜਾ ਮਹੀਵਾਲ ਜੈਸਾ, ਜਣੇ ਖਣੇ ਢੋਣਾ ਨਹੀਂ। ਸ਼ਹਿਰ ਨਹੀਂ ਭਮੋਰ ਜੈਸਾ, ਗਲਾ ਜੈਸਾ ਸੋਹਣਾ ਮੋਰ ਜੈਸਾ, ਹਾਰ ਜਾਨੀ ਚੋਰ ਜੈਸਾ, ਕਿਸੇ ਨੇ ਪਰੋਣਾ ਨਹੀਂ। ਸੂਰਮਾ ਨਹੀਂ ਸ਼ੇਰ ਜੈਸਾ, ਭੰਡਾਰੀ ਨਹੀਂ ਕਮੇਰ ਜੈਸਾ, ਤੇ ਭਗਤ ਸਿੰਘ ਦਲੇਰ ਜੈਸਾ, ਦਲੇਰ ਪੈਦਾ ਹੋਣਾ ਨਹੀਂ। ਧੁੱਪ ਮਲਤਾਨ ਜਿੰਨੀ, ਆਕੜ ਸ਼ੈਤਾਨ ਜਿੰਨੀ, ਸ਼ਾਹੀ ਸੁਲੇਮਾਨ ਜਿੰਨੀ, ਯੂਸਫ ਜਿੰਨਾ ਸੋਹਣਾ ਨਹੀਂ। ਬਾਲੀ ਜਿੰਨਾ ਜਬਰ, ਲੰਗੇਸ਼ ਜਿੰਨਾ ਟੱਬਰ, ਅਯੂਬ ਜਿੰਨਾ ਸਬਰ, ਯਕੂਬ ਜਿੰਨਾ ਰੋਣਾ ਨਹੀਂ। ਹੇਖ ਮਿੱਠੀ ਪਿੱਖ ਤੋਂ, ਬਿਮਾਰੀ ਤਪ ਦਿੱਖ ਤੋਂ, ਤੇ ਬਣੀ ਦਾ ਹਰ ਇੱਕ ਤੋਂ ਨਿਸ਼ਾਨ 'ਚ ਦਰੋਣਾ ਨਹੀਂ। ਸੂਰਮਾ ਨਹੀਂ ਸ਼ੇਰ ਜੈਸਾ, ਭੰਡਾਰੀ ਨਹੀਂ ਕਮੇਰ ਜੈਸਾ, ਤੇ ਭਗਤ ਸਿੰਘ ਦਲੇਰ ਜੈਸਾ, ਦਲੇਰ ਪੈਦਾ ਹੋਣਾ ਨਹੀਂ। ਕੋਇਲ ਜੈਸਾ ਬੋਲ ਤੇ ਹੰਸ ਜੈਸੀ ਤੋਰ ਹੈ ਨਹੀਂ। ਜ਼ਹਿਰ ਜੈਸਾ ਕੌੜਾ ਤੇ ਸ਼ਹਿਦ ਜੈਸਾ ਮਿੱਠਾ ਨਾ। ਜਰਮਨੀ ਦੀ ਤੋਪ ਤੇ ਸਫਾਈ ਨਾ। ਫਰਾਂਸ ਜੈਸੀ, ਰੂਸ ਦੇ ਜਵਾਨ ਜੈਸਾ ਜਵਾਨ ਕੋਈ ਡਿੱਠਾ ਨਾ। ਥਲੀ ਜੈਸਾ ਬੈਲ ਤੇ ਇਰਾਕੀ ਨਾ। ਈਰਾਨ ਜੈਸਾ ਬਾਂਗਰ ਦੀ ਮੱਝ ਜੈਸਾ, ਕਿਸੇ ਵੀ ਮੈਂ ਦਾ ਪਿੱਠਾ ਨਾ। ਰਜਬ ਅਲੀ ਜੈਸਾ ਨਾ, ਅਕਲਹੀਨ ਸ਼ਾਇਰ ਕੋਈ। ਵਾਰਿਸ ਸ਼ਾਹ ਦੀ ਹੀਰ ਤੇ ਸਮਾਨ ਕੋਈ ਚਿੱਠਾ ਨਾ। ਖੁਸ਼ੀ ਨਾ ਬਰਾਤ ਜਿੰਨੀ, ਬਰਕਤ ਜਮਾਤ ਜਿੰਨੀ, ਤੰਗੀ ਹਵਾਲਾਤ ਜਿੰਨੀ, ਡਰ ਹੈ ਨਾ ਡੈਣ ਜਿਹਾ। ਫੌਜ ਜੈਸਾ ਠਾਠ, ਰਾਜਾ ਡਿੱਠਾ ਨਾ। ਬਰਾਠ ਜੈਸਾ ਦੁੱਲੇ ਜੈਸਾ ਰਾਠ, ਹੋਰ ਵੈਦ ਨਾ ਸਖੈਨ ਜਿਹਾ। ਚੰਗਾ ਦਿਨ ਈਦ ਜੈਸਾ, ਫਕਰ ਫਰੀਦ ਜੈਸਾ, ਪਾਪੀ ਨਾ ਜਜੀਦ ਜੈਸਾ, ਸਾਬਰ ਹੁਸੈਨ ਜਿਹਾ। ਪੈਰਸ ਜਿਹਾ ਸ਼ਹਿਰ, ਲਹਿਰ ਆਪਣੇ ਵਤਨ ਜੈਸੀ। ਆਹ ਸੁਣਨ ਵਾਲੀ ਹੈ। ਪੈਰਸ ਜਿਹਾ ਸ਼ਹਿਰ, ਲਹਿਰ ਆਪਣੇ ਵਤਨ ਜੈਸੀ। ਸੌਕਣ ਜਿਹਾ ਬਹਿਰ ਤੇ ਉਡੀਕਣਾ ਨਾ ਭੈਣ ਜੈਸਾ। ਉਡੀਕਣਾ ਨਾ ਭੈਣ ਜੈਸਾ। ਬਾਬੂ ਰਜਬ ਅਲੀ ਜੀ ਗੱਲਾਂ ਕਾਹਦੀਆਂ ਸਿਰੇ ਨੇ। ਨਵਕਿਰਨ ਸਿੰਘ ਪੱਤੀ ਜੀ ਸਵਾਗਤ ਹੈ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਨਵਜੋਤ ਸਿੱਧੂ ਹੱਥ 'ਚ ਚੱਲੇ, ਅਨਾਰ ਵਾਂਗੂ ਚੱਲਿਆ, ਸਿੱਧਾ ਮੂਸੇ ਪਹੁੰਚਿਆ। ਹੁਣ ਤੇਜ਼ੀ ਨਾਲ ਉਹਨੇ ਦੇਖਿਆ ਬਈ ਇਹੀ ਇੱਕ ਰਾਜਨੀਤੀ ਕਹਾਣੀ ਆ ਜਿਹਨੇ ਸਾਰਿਆਂ ਨੂੰ ਥੱਲੇ ਸਿੱਟਣਾ। ਨਾਲ ਦੇ ਜਿਹੜੇ ਨੇ ਅਹੁਦੇਦਾਰ ਉਹਨਾਂ ਨੂੰ ਵੀ, ਤੇ ਭਗਵੰਤ ਮਾਨ ਦੀ ਸਰਕਾਰ ਨੂੰ, ਦਿੱਲੀ ਵਾਲਿਆਂ ਨੂੰ ਆਉਂਦਿਆਂ ਨਹੀਂ ਤੇਜ਼ੀ ਕਰਤੀ ਜੀ। ਜੀ ਜੀ ਗਿੱਲ ਸਾਹਿਬ, ਵਾਕਈ ਨਵਜੋਤ ਸਿੰਘ ਸਿੱਧੂ ਲਗਭਗ 10 ਮਹੀਨਿਆਂ ਬਾਅਦ ਪਟਿਆਲਾ ਜੇਲ੍ਹ ਤੋਂ ਬਾਹਰ ਆਇਆ। ਜੇਲ੍ਹ ਤੋਂ ਬਾਹਰ ਵੀ ਉਹਦਾ ਸਵਾਗਤ ਕਾਫੀ ਵੱਡੀ ਪੱਧਰ ਦੇ ਉੱਤੇ ਹੋਇਆ। ਹਾਲਾਂਕਿ ਰਾਜੇ ਵੜਿੰਗ ਵਰਗਾ ਕੋਈ ਵੱਡਾ ਲੀਡਰ ਉੱਥੇ ਨਹੀਂ ਪਹੁੰਚਿਆ, ਲੇਕਿਨ ਫਿਰ ਵੀ ਉਹਨੂੰ ਪਟਿਆਲੇ ਵਾਲੇ ਘਰ ਤੱਕ ਢੋਲ ਧਮਾਕਿਆਂ ਦੇ ਨਾਲ ਲੈ ਕੇ ਗਏ। ਉੱਥੋਂ ਅੱਜ ਨਵਜੋਤ ਸਿੰਘ ਸਿੱਧੂ ਨੇ ਆਪਦੀ ਸਿਆਸੀ ਪਾਰੀ ਦੇ ਤੌਰ ਦੇ ਉੱਤੇ ਪਹਿਲਾ ਗੇੜਾ ਪੰਜਾਬ ਦਾ ਮੂਸੇ ਪਿੰਡ ਨੂੰ ਗੱਡੀਆਂ ਸਿੱਧੀਆਂ ਕੀਤੀਆਂ। ਮੂਸੇ ਪਹੁੰਚਿਆ। ਮੂਸੇ ਜਾ ਕੇ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਦੇ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ ਔਰ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਉਠਾਏ। ਨਵਜੋਤ ਸਿੰਘ ਸਿੱਧੂ ਪਹਿਲਾਂ ਨਾਲੋਂ ਗਿੱਲ ਸਾਹਿਬ ਸਿਹਤ ਤਾਂ ਥੋੜ੍ਹੀ ਜਿਹੜੀ ਆ ਉਹ ਕਹਿ ਸਕਦੇ ਆਂਗੇ ਕਿ ਪਹਿਲਾਂ ਨਾਲੋਂ ਪਤਲਾ ਹੋਇਆ, ਲੇਕਿਨ ਅੰਦਾਜ਼ ਉਹੀ ਹੈ। ਚੌਕੇ ਛਿੱਕੇ ਮਾਰਨ ਵਾਲਾ, ਗੱਲ ਕਰਨ ਦਾ ਲਹਿਜਾ ਉਸੇ ਤਰੀਕੇ ਦੇ ਨਾਲ ਉਹਨੇ ਕਿਹਾ ਕਿ ਜੋ ਹੋਇਆ ਸਿੱਧੂ ਮੂਸੇਵਾਲੇ ਦੇ ਨਾਲ ਉਹ ਬਹੁਤ ਸਵਾਲ ਖੜੇ ਕਰਦਾ, ਕਿਤੇ ਇਹਦੇ 'ਚ ਕੋਈ ਰਾਜਨੀਤਿਕ ਸਾਜ਼ਿਸ਼ ਤਾਂ ਨਹੀਂ। ਉਹਨਾਂ ਨੇ ਕਿਹਾ ਕਿ ਜਾਨ ਮਾਲ ਦੀ ਰਖਵਾਲੀ ਪਹਿਲਾ ਬੁਨਿਆਦੀ ਅਧਿਕਾਰ ਹੈ ਤੇ ਮੈਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰਾਂ ਬਚਾਉਣ ਵਾਲੀਆਂ ਨੇ ਜਾਂ ਮਰਵਾਉਣ ਵਾਲੀਆਂ ਨੇ। ਉਹਨੇ ਕਿਹਾ ਕਿ ਉਹ ਗਲੋਬਲ ਸਟਾਰ ਸੀ ਸਿੱਧੂ ਮੂਸੇਵਾਲਾ, ਉਹਦੀ ਸੁਰੱਖਿਆ 'ਚ ਕਮੀ ਕਿਉਂ ਕੀਤੀ ਗਈ ਤੇ ਜੇ ਕਮੀ ਕੀਤੀ ਤਾਂ ਉਹਨੂੰ ਜਨਤਕ ਕਿਉਂ ਕੀਤਾ ਗਿਆ। ਇਹ ਸਵਾਲ ਜਿਹੜਾ ਹਰ ਕੋਈ ਉਠਾ ਰਿਹਾ, ਜਿਹਦੇ 'ਚ ਇੱਕ ਪੱਤਰਕਾਰ ਦਾ ਨਾਂ ਆਉਂਦਾ, ਉਹਦਾ ਜ਼ਿਕਰ ਸਿੱਧੂ ਮੂਸੇਵਾਲਾ ਨੇ ਵੀ ਜਿਹੜਾ ਬਿਨਾਂ ਨਾਂ ਲੈ ਕੀਤਾ। ਇਸ ਤੋਂ ਇਲਾਵਾ ਉਹਨੇ ਕਿਹਾ ਕਿ ਜਦੋਂ ਇਹ ਮਸਲੇ ਜੇ ਸੱਚ ਸਾਹਮਣੇ ਆਵੇ, ਜਿਵੇਂ ਪਿਆਜ਼ ਦੀਆਂ ਪਰਤਾਂ ਖੁੱਲਦੀਆਂ ਉਵੇਂ ਪਰਤਾਂ ਖੁੱਲ ਕੇ ਸੱਚ ਸਾਹਮਣੇ ਆਊਗਾ। ਪੰਜਾਬ ਦਾ ਜ਼ਿਕਰ ਉਹਨੇ ਕਰਦਿਆਂ ਕਿਹਾ ਕਿ ਇੱਥੇ ਇਹ ਦਰਸਾਉਣ ਦੀ ਚਾਲ ਚੱਲੀ ਜਾ ਰਹੀ ਹੈ ਕਿ ਸੂਬੇ ਦਾ ਮਾਹੌਲ ਬਹੁਤ ਖਰਾਬ ਹੈ ਔਰ ਸਿੱਧੂ ਮੂਸੇਵਾਲਾ ਦੇ ਕਾਤਲਾਂ ਤੇ ਇਸ ਪਿੱਛੇ ਛੁਪੇ ਲੋਕਾਂ ਨੂੰ ਸਰਕਾਰ ਬੇਨਕਾਬ ਨਹੀਂ ਕਰ ਰਹੀ। ਪੰਜਾਬ 'ਚ ਸਰ ਨਵਕਿਰਨ ਸਿੰਘ ਜੀ ਉੱਥੋਂ ਹੀ ਤੋਰਿਓ, ਸਿੱਧੂ ਦੇ ਘਰੇ ਸਿੱਧੂ ਗਿਆ ਹੋਇਆ। ਜੀ ਜੀ, ਨਵਜੋਤ ਸਿੰਘ ਸਿੱਧੂ ਨੇ ਉੱਥੇ ਜਾ ਕੇ ਜਿਹੜੇ ਤਮਾਮ ਸਵਾਲ ਨੇ ਉਹ ਪੰਜਾਬ ਸਰਕਾਰ ਦੇ ਉੱਤੇ ਚੱਕੇ ਨੇ ਔਰ ਨਵਜੋਤ ਸਿੰਘ ਸਿੱਧੂ ਦੀ ਵੀ ਸੁਰੱਖਿਆ ਘਟਾ ਦਿੱਤੀ ਗਈ ਹੈ, ਜਿਹੜਾ ਸਭ ਤੋਂ ਅਹਿਮ ਪਹਿਲੂ ਬਣਦਾ ਗਾ। ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਜੇਲ੍ਹ ਜਾਣ ਤੋਂ ਪਹਿਲਾਂ Z+ ਸੁਰੱਖਿਆ ਮਿਲੀ ਹੋਈ ਸੀ, ਪਰ ਹੁਣ ਉਹਦੀ ਸੁਰੱਖਿਆ ਜਿਹੜੀ ਆ ਉਹ 22+ ਕਰ ਦਿੱਤੀ ਗਈ ਆ। ਉਹਦੇ ਗਨਮੈਨਾਂ ਦੀ ਗਿਣਤੀ ਹੈ ਜਿਹੜੀ ਲਗਭਗ 1 ਦਰਜਨ ਤੱਕ ਸੀਮਿਤ ਕਰ ਦਿੱਤੀ ਗਈ ਆ। ਉਹਦੇ ਤੋਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੇਰੇ ਵੀ ਗਨਮੈਨ ਘਟਾਏ ਗਏ ਨੇ, ਸਿੱਧੂ ਮੂਸੇਵਾਲਾ ਦੇ ਵੀ ਘਟਾਏ ਗਏ ਸੀ। ਉਹਨੇ ਕਿਹਾ ਕਿ ਮੈਨੂੰ ਵੀ ਸਟੇਟ ਗੌਰਮੈਂਟ ਚਾਹੁੰਦੀ ਆ ਕਿ ਮੈਂ ਘਰੋਂ ਨਾ ਨਿਕਲਾਂ ਤੇ ਡਰਦਾ ਘਰੇ ਬੈਠਾ ਰਹਾਂ, ਕਿ ਮੈਂ ਵੀ ਨਹੀਂ ਡਰਦਾ। ਬਾਕੀ ਉਹਨਾਂ ਨੇ
ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਨੂੰ ਕਿਹਾ ਕਿ ਤੁਹਾਡਾ ਦੁੱਖ ਭਾਰੀ ਹੈ, ਮੈਂ ਵੰਡਾਉਣ ਆਇਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਆਪਣੇ ਪੁੱਤ ਲਈ ਇਨਸਾਫ ਆ ਜਿਹੜਾ ਉਹ ਮੰਗ ਰਹੇ ਹੋ। ਇਹ ਜ਼ਿਕਰ ਤਮਾਮ ਕੀਤੇ ਨੇ। ਖੈਰ, ਨਵਜੋਤ ਸਿੰਘ ਸਿੱਧੂ ਆਉਣ ਵਾਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ, ਪ੍ਰਿਅੰਕਾ ਗਾਂਧੀ ਦੇ ਨਾਲ ਮੁਲਾਕਾਤ ਕਰ ਸਕਦਾ ਹੈ। ਚਰਚਾ ਹੈ ਕਿ ਜਲੰਧਰ ਜਿਮਨੀ ਚੋਣ ਦੇ ਨਾਲ ਨਾਲ ਕਰਨਾਟਕ ਵਿਧਾਨ ਸਭਾ ਦੀਆਂ ਚੋਣਾਂ ਨੇ। ਗਾਂਧੀ ਪਰਿਵਾਰ ਸੋਚਦਾ ਹੈ ਕਿ ਨਵਜੋਤ ਸਿੰਘ ਸਿੱਧੂ ਜੇ ਪੰਜਾਬ ਦੇ ਵਿੱਚ ਰਹੂ ਤਾਂ ਸ਼ਾਇਦ ਉਹਦੀ ਪੰਜਾਬ ਵਾਲੀ ਟੀਮ ਦੇ ਨਾਲ ਉਨੀ ਨਾ ਜਿਹੜੀ ਹੈਗੀ ਉਹ ਬਣੇ। ਇਸ ਕਰਕੇ ਉਹਨੂੰ ਕਰਨਾਟਕ ਇਲੈਕਸ਼ਨ ਦੇ ਵਿੱਚ ਹਾਈ ਕਮਾਂਡ ਆ ਜਿਹੜਾ ਉਹ ਲਿਜਾਣਾ ਚਾਹੁੰਦੀ ਹੈ। ਪਰ ਇਹ ਸਿੱਧੂ ਤੇ ਨਿਰਭਰ ਕਰਦਾ ਕਿ ਉਹਨਾਂ ਦੀ ਮੰਨਦਾ ਜਾਂ ਪੰਜਾਬ ਦੇ ਵਿੱਚ ਹੀ ਆਪਣੀ ਵੱਧ ਸਰਗਰਮੀ ਆ ਜਿਹੜੀ ਉਹ ਦਿਖਾਉਂਦਾ ਗਾ। ਲੇਕਿਨ ਇੱਕ ਗੱਲ ਸਾਫ਼ ਆ ਗਿੱਲ ਸਾਹਿਬ ਕਿ ਨਵਜੋਤ ਸਿੰਘ ਸਿੱਧੂ ਜੇ ਅੱਜ ਬਾਹਰ ਆਇਆ ਗਾ ਤਾਂ ਭਗਵੰਤ ਮਾਨ ਸਰਕਾਰ ਦੇ ਖਿਲਾਫ ਜੇ ਕੋਈ ਜ਼ਰੂਰਤ ਦੇ ਨਾਲ ਗੱਲ ਕਰ ਸਕਦਾ ਤਾਂ ਜਾਂ ਤਾਂ ਸੁਖਪਾਲ ਸਿੰਘ ਖਹਿਰਾ ਗਾ ਤੇ ਜਾਂ ਅੱਜ ਨਵਜੋਤ ਸਿੱਧੂ ਨਜ਼ਰ ਆ ਰਿਹਾ। ਨਹੀਂ, ਇਹਨਾਂ ਦਾ ਪਾਰਟੀ ਪ੍ਰਧਾਨ ਰਾਜਾ ਵੜਿੰਗ ਵਿਰੋਧੀ ਧਿਰ ਵਾਲਾ ਰੋਲ ਨਹੀਂ ਨਿਭਾਉਂਦਾ। ਰਾਜਾ ਵੜਿੰਗ ਤਾਂ ਪਾਸ ਦੇ ਕੇ ਖੇਡਣ ਵਾਲਾ ਕੰਮ ਕਰ ਰਿਹਾ ਕਿ ਸਰਕਾਰ ਦੇ ਨਾਲ ਜਿਹੜਾ ਗਾ ਉਹ ਮਿਲ ਮਿਲਾ ਕੇ ਜੀ ਵਾਲੀ ਹਾਲਤ ਜਿਹੜੀ ਉਹਦੀ ਉਹ ਨਜ਼ਰ ਪੈ ਰਹੀ ਹੈ। ਜੀ, ਸੱਥਰੀ ਇਕੱਠੀ ਹੈ ਤਾਂ ਕਰਦਾ। ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕਨੈਕਸ਼ਨ ਪੀਲੀ ਭੀਤ ਨਾਲ ਜੋੜਤਾ ਜੀ ਜਾ ਕੇ। ਹੁਣ ਪੀਲੀ ਭੀਤ ਤੇ ਬੈਠਾ ਇੱਕ ਬਜ਼ੁਰਗ ਹੈ ਜਿਹੜਾ ਹੈ ਡਿਬਡਵਾ ਹੈ, ਉਹ ਖਿਲਾਫ ਬੋਲਦਾ ਤੇ ਉੱਥੇ ਜਾ ਵੜਿਆ ਕਨੈਕਸ਼ਨ। ਜੀ ਗਿੱਲ ਸਾਹਿਬ, ਦਰਅਸਲ ਪਿਛਲੇ ਦਿਨਾਂ ਦੇ ਵਿੱਚ ਨਾ ਹੁਸ਼ਿਆਰਪੁਰ ਏਰੀਏ ਦੇ ਵਿੱਚ ਜਿਹੜੀਆਂ 3 ਕਾਰਾਂ ਦਾ ਜ਼ਿਕਰ ਜਿਹੜਾ ਚੱਲਦਾ ਸੀ। ਇੱਕ ਸਕਾਰਪੀਓ, ਇੱਕ ਉਦੋਂ ਬਾਅਦ ਸਵਿਫਟ ਗੱਡੀ ਸੀਗੀ ਔਰ ਉਹਨਾਂ ਦੇ ਵਿੱਚੋਂ ਇੱਕ ਕਾਰ ਆ ਜਿਹੜੀ ਉਹ ਪੀਲੀ ਭੀਤ ਗੁਰੂ ਘਰ ਦੇ ਨਾਲ ਸੰਬੰਧਿਤ ਦੱਸੀ ਜਾਂਦੀ ਆ ਕਿ ਪੀਲੀ ਭੀਤ ਗੁਰਦੁਆਰਾ ਸਾਹਿਬ ਦੇ ਕਿਸੇ ਮੁਲਾਜ਼ਮ ਦੀ ਜਿਹੜੀ ਉਹ ਗੱਡੀ ਹੈ। ਔਰ ਇਸ ਕਰਕੇ ਪੰਜਾਬ ਪੁਲਿਸ ਦੀਆਂ ਟੀਮਾਂ ਸਿੱਧੀਆਂ ਪੀਲੀ ਭੀਤ ਪਹੁੰਚੀਆਂ ਔਰ ਪੀਲੀ ਭੀਤ ਦਾ ਜਿਹੜਾ ਇੱਕ ਪ੍ਰਸਿੱਧ ਗੁਰੂ ਘਰ ਹੈਗਾ ਮੋਹਨਾਪੁਰ ਗੁਰਦੁਆਰਾ ਸਾਹਿਬ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜਦੋਂ CCTV ਚੈੱਕ ਕੀਤੇ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਤਾਂ ਉਹਨਾਂ ਨੂੰ 25 ਮਾਰਚ ਤੋਂ ਪਹਿਲਾਂ ਦੀ ਕੋਈ CCTV ਫੁਟੇਜ ਨਹੀਂ ਮਿਲੀ। ਉਹ DVR ਆ ਜਿਹੜੀਆਂ ਉਹ ਹੈ ਨਹੀਂ ਸੀ। 26 ਮਾਰਚ ਤੋਂ ਬਾਅਦ ਦੀ ਰਿਕਾਰਡਿੰਗ ਹੈ ਜਿਹੜੀ CCTV ਦੀ ਉਹ ਮਿਲੀ ਆ, ਜਿਹਦੇ ਕਰਕੇ ਹੁਣ ਜਾਂਚ ਏਜੰਸੀਆਂ ਨੂੰ ਔਰ ਪੰਜਾਬ ਪੁਲਿਸ ਨੂੰ ਇਹ ਸ਼ੱਕ ਖੜਾ ਹੋ ਗਿਆ ਗਾ ਕਿ ਸ਼ਾਇਦ 25 ਮਾਰਚ ਤੋਂ ਪਹਿਲਾਂ ਜਿਹੜਾ ਉੱਥੇ ਕਿਤੇ ਨਾ ਕਿਤੇ ਜਿਹੜੇ ਗੇ ਉਹ ਅੰਮ੍ਰਿਤਪਾਲ ਸਿੰਘ ਰੋਕੇ ਹੋ ਸਕਦੇ ਨੇ। ਬਾਕੀ ਇੱਕ ਗਿੱਲ ਸਾਹਿਬ CCTV ਹੋਰ ਜਿਹੜੀ ਆ ਉਹ ਘੁੰਮ ਰਹੀ ਆ ਉਹ ਪੰਜਾਬ ਦੇ ਇੱਕ ਡੇਰੇ ਦੀ ਆ ਜਿਹਦੇ 'ਚ ਅੰਮ੍ਰਿਤਪਾਲ ਸਿੰਘ ਦਾ ਸਾਥੀ ਪਪਲਪ੍ਰੀਤ ਸਿੰਘ ਆ ਜਿਹੜਾ ਉਹ ਨਜ਼ਰ ਆ ਰਿਹਾ ਗਾ। ਉਹਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਚਰਚਾਵਾਂ ਨੇ ਉਹ ਚੱਲ ਰਹੀਆਂ ਨੇ। ਲੇਕਿਨ ਕੁੱਲ ਮਿਲਾ ਕੇ ਹਾਲਤ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਪੁਲਿਸ ਦੀ ਗ੍ਰਿਫਤ ਤੋਂ ਅਜੇ ਤੱਕ ਬਾਹਰ ਨਜ਼ਰ ਆ ਰਿਹਾ। ਪਪਲਪ੍ਰੀਤ ਸਿੰਘ ਵੀ ਨਹੀਂ ਫੜਿਆ ਗਿਆ ਔਰ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ ਦਾ ਮਸਲਾ ਅੱਜ ਅਦਾਲਤ ਦੇ ਵਿੱਚ ਗੂੰਜਿਆ ਕਿਉਂਕਿ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣ ਦੀ ਜਿਹੜੀ ਪਟੀਸ਼ਨ ਉਹ ਪਾਈ ਗਈ ਸੀ, ਜਿਹਦੇ ਤੇ ਪੰਜਾਬ ਗੌਰਮੈਂਟ ਦੇ ਵੱਲੋਂ ਰਿਪਲਾਈ ਕੀਤਾ ਗਿਆ ਕਿ ਉਹਨੂੰ ਗੈਰ ਕਾਨੂੰਨੀ ਨਹੀਂ ਬਲਕਿ ਜਿਹੜਾ ਗਾ ਉਹ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਹੀ ਸਾਮ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਗਾ। ਉਧਰ ਇਸੇ ਕੇਸ ਦੇ ਨਾਲ ਜੁੜੀ ਇੱਕ ਘਟਨਾ ਇਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਅਸਾਮ ਦੇ ਮੁੱਖ ਮੰਤਰੀ ਨੂੰ ਇੱਕ ਧਮਕੀ ਪੱਤਰ ਹੈਗਾ ਜਿਹੜਾ ਉਹ ਭੇਜਿਆ ਗਿਆ ਉੱਥੋਂ ਦੇ ਮੀਡੀਆ ਦੇ ਰਾਹੀਂ। ਉਹਨੂੰ ਲੈ ਕੇ ਬਹੁਤ ਸਾਰੇ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਚੱਲਦੀਆਂ ਨਜ਼ਰ ਆ ਰਹੀਆਂ ਨੇ। ਜੀ, ਅੱਛਾ ਜੀ, ਰਾਮ ਨੌਮੀ ਦਾ ਤਿਉਹਾਰ ਆ, ਪਵਿੱਤਰ ਤਿਉਹਾਰ ਹੈ, ਭਗਵਾਨ ਰਾਮ ਦੇ ਅਵਤਾਰ ਦਾ ਇਹ ਦਿਨ ਹੈ। ਹਿੰਦੂ ਭਾਈਚਾਰਾ ਖੁਸ਼ੀਆਂ ਨਾਲ ਮਨਾਉਂਦਾ ਹੈ ਪਰ ਮੁਸਲਮਾਨਾਂ ਦੀ ਮਸਜਿਦ ਦੇ ਮੂਹਰੇ ਜਾ ਕੇ ਕਾਹਦੇ ਲਈ ਡੰਡ ਬੈਠਕਾਂ ਮਾਰਦੇ ਨੇ? ਇਹ ਕਹਾਣੀ ਕੀ ਚੱਲ ਰਹੀ ਆ? ਉਹਨਾਂ ਦਾ ਰੋਜ਼ੇ ਚੱਲ ਰਹੇ ਨੇ, ਮੁਕੱਦਸ ਆ, 20 ਕਰੋੜ ਦੇ ਕਰੀਬ ਗਿਣਤੀ ਹੈ ਤੇ ਉਹਨਾਂ ਨੂੰ ਜਿਹੜਾ ਘੂਰਿਆ ਜਾ ਰਿਹਾ ਮੁੜ ਮੁੜ ਕੇ। ਇਹ ਲਹਿਰ ਕਿਹੜੀ ਚੱਲ ਰਹੀ ਹੈ ਭਾਰਤ ਦੇ ਵਿੱਚ? ਫਿਰ 2 ਕਰੋੜ 2.5 ਕਰੋੜ ਸਿੱਖਾਂ ਦਾ ਬਾਲੀ ਵਾਰਸੇ ਕੋਈ ਨਹੀਂ, ਇਹਦਾ ਮਤਲਬ? ਜੀ ਗਿੱਲ ਸਾਹਿਬ, ਰਾਮਨੌਮੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਦੇ ਉੱਤੇ ਬਿਹਾਰ ਤੇ ਪੱਛਮੀ ਬੰਗਾਲ ਦੋਨਾਂ ਸੂਬਿਆਂ ਦੇ ਵਿੱਚ ਬਹੁਤ ਸਾਰੀ ਹਿੰਸਾ ਹੋਈ ਆ ਔਰ ਉਹਦੇ 'ਚ ਕਿਹਾ ਇਹ ਗਿਆ ਗਾ ਕਿ ਦੇਖੋ ਜੀ ਜਿਹੜੇ ਮੁਸਲਮਾਨ ਭਾਈਚਾਰੇ ਦੇ ਨੌਜਵਾਨਾਂ ਵੱਲੋਂ ਖੜਲ ਪਾਇਆ ਗਿਆ। ਲੇਕਿਨ ਜਿਹੜੀਆਂ ਵੀਡੀਓ ਸਾਹਮਣੇ ਆ ਰਹੀਆਂ, ਜੋ ਫੁਟੇਜ ਜਾਂ ਤਸਵੀਰਾਂ ਸਾਹਮਣੇ ਆ ਰਹੀਆਂ, ਉਹਦੇ ਵਿੱਚ ਗਿੱਲ ਸਾਹਿਬ ਤੁਹਾਡੇ ਜ਼ਿਕਰ ਕੀਤੀ ਗੱਲ ਨਜ਼ਰ ਆ ਰਹੀ ਆ ਕਿ ਜਾਣ ਬੁੱਝ ਕੇ ਜਿਹੜਾ ਮਸਜਿਦਾਂ ਦੇ ਸਾਹਮਣੇ ਜਾ ਕੇ ਉਹ ਸਸਕੇਰਨ ਦੀ ਕੋਸ਼ਿਸ਼ ਹੈਗੀ ਜਿਹੜੀ ਉਹ ਕੀਤੀ ਗਈ ਆ। ਸਭ ਤੋਂ ਤਣਾਅਪੂਰਨ ਸਥਿਤੀ ਹੈ ਜਿਹੜੀ ਉਹ ਬਿਹਾਰ ਦੇ ਵਿੱਚ ਬਣੀ ਹੋਈ ਆ। ਬਿਹਾਰ ਦੇ ਨਾਲੰਦਾ ਜ਼ਿਲ੍ਹੇ ਦੇ ਵਿੱਚ ਇੱਕ ਏਰੀਆ ਬਿਹਾਰ ਸ਼ਰੀਫ ਏਰੀਆ ਦੇ ਵਿੱਚ ਗਿੱਲ ਸਾਹਿਬ
ਦੁਕਾਨਾਂ, ਗੋਦਾਮ, ਘਰ ਨੇ ਜਿਹੜੇ ਉੱਥੇ ਅੱਗ ਲਾ ਦਿੱਤੀ ਗਈ ਆ। ਇੱਕ ਮਦਰਸਾ ਗਾ, ਮਦਰਸੇ ਦੇ ਵਿੱਚ 4500 ਦੇ ਲਗਭਗ ਕਿਤਾਬਾਂ ਸੀਗੀਆਂ ਮੁਸਲਿਮ ਭਾਈਚਾਰੇ ਦੀਆਂ, ਉਸ ਨੂੰ ਵੀ ਜਿਹੜਾ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਗਾ। ਔਰ ਇਹ ਜਿਹੜਾ ਇਲਾਕਾ ਨਾ, ਇਸ ਇਲਾਕੇ ਦੇ ਵਿੱਚ ਮੁਸਲਿਮ ਆਬਾਦੀ 30% ਤੋਂ 35% ਤੱਕ ਹੈ। ਔਰ ਰਾਮਨੌਮੀ ਦੀ ਸ਼ੋਭਾ ਯਾਤਰਾ ਦੇ ਦੌਰਾਨ ਬਿਹਾਰ ਸ਼ਰੀਫ ਦੇ ਵਿੱਚ ਹਿੰਸਾ ਭੜਕ ਗਈ, ਇੱਕ ਵਿਅਕਤੀ ਦੀ ਮੌਤ ਵੀ ਹੋ ਚੁੱਕੀ ਹੈ ਤੇ ਕਈ ਲੋਕ ਜ਼ਖਮੀ ਵੀ ਹੋਏ ਨੇ। ਇਹ ਹਿੰਸਾ ਦੇ ਕਰਕੇ ਲੱਖਾਂ ਦੀ ਸੰਪત્ਤੀ ਆ ਜਿਹੜੀ ਉਹ ਜਲ ਕੇ ਰਾਖ ਹੋ ਚੁੱਕੀ ਹੈ। ਕੁਝ ਦੁਕਾਨਾਂ ਚੋਂ ਹਜੇ ਤੱਕ ਧੂੰਆਂ ਨਿਕਲਦਾ ਜਿਹੜਾ ਉੱਥੇ ਉਹ ਨਜ਼ਰ ਪੈ ਰਿਹਾ। ਔਰ ਬਿਹਾਰ ਸ਼ਰੀਫ ਆ ਜਿਹੜਾ, ਇਹ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦਾ ਜਿਹੜਾ ਉਹ ਗ੍ਰਹਿ ਜ਼ਿਲ੍ਹਾ ਗਾ। ਔਰ ਬਿਹਾਰ ਸ਼ਰੀਫ ਦੀ ਪਰੰਪਰਾ ਰਹੀ ਹੈ ਕਿ ਇੱਥੇ ਰਾਮਨੌਮੀ ਦੀ ਸ਼ੋਭਾ ਯਾਤਰਾ ਜਿਹੜੀ ਆ ਉਹ ਦਸ਼ਮੀ ਦੇ ਦਿਨ ਕੱਢੀ ਜਾਂਦੀ ਹੈ, ਜਾਣੀ ਰਾਮਨੌਮੀ ਦੇ ਦੂਸਰੇ ਦਿਨ। ਲੇਕਿਨ ਇਸ ਵਾਰ ਸ਼ੋਭਾ ਯਾਤਰਾ ਤੋਂ ਬਾਅਦ ਜਿਹੜੀ ਹਿੰਸਾ ਉਹ ਭੜਕੀ ਆ, ਉਸ ਤੋਂ ਬਾਅਦ ਉੱਥੇ ਹਾਲਾਤ ਨੇ ਜਿਹੜੇ ਤਣਾਅਪੂਰਨ ਨਜ਼ਰ ਆ ਰਹੇ ਨੇ। ਸ਼ੁੱਕਰਵਾਰ ਨੂੰ ਰਾਮਨੌਮੀ ਦੀ ਸ਼ੋਭਾ ਯਾਤਰਾ ਦੇ ਦੌਰਾਨ ਉੱਥੇ ਝੜਪਾਂ ਨੇ ਜਿਹੜੀਆਂ ਉਹ ਹੋਈਆਂ ਸੀ। ਹੁਣ ਧਾਰਾ 144 ਲਾਗੂ ਕੀਤੀ ਹੋਈ ਆ। ਇੰਟਰਨੈਟ ਬਹੁਤੇ ਏਰੀਆ ਦੇ ਵਿੱਚ ਬੰਦ ਹੈ। 30 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਗਾ। ਔਰ ਹਜੇ ਵੀ ਉੱਥੇ ਸਥਿਤੀ ਹੈਗੀ ਜਿਹੜੀ ਤਣਾਅਪੂਰਨ ਨਜ਼ਰ ਆ ਰਹੀ ਹੈ। ਨਲੰਦਾ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈਗਾ ਕਿ ਸ਼ਹਿਰ ਦੇ 51 ਜਿਹੜੇ ਵਾਰਡ ਨੇ, ਉੱਥੋਂ ਦੇ ਮਦਰਸਿਆਂ ਦੇ ਨਾਲ ਜਿਹੜੀ ਹੈਗੀ ਉਹ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਲੇਕਿਨ ਸਥਿਤੀ ਅਜੇ ਵੀ ਹੈ ਜਿਹੜੀ ਉਹ ਪੁਲਿਸ ਦੀ ਇੱਕ ਹਿਸਾਬ ਦੇ ਨਾਲ ਦਬਾਅ ਦੇ ਵਿੱਚ ਜਿਹੜੀ ਉਹ ਨਜ਼ਰ ਆ ਰਹੀ ਹੈ। ਇੱਕ ਹਊਆ, ਇੱਕ ਡਰ, ਇੱਕ ਭੈ ਜਿਹੜਾ ਉੱਥੇ ਸਾਫ਼ ਨਜ਼ਰ ਆ ਰਿਹਾ। ਉੱਥੇ ਗਿੱਲ ਸਾਹਿਬ ਇੱਕ ਵੱਡੀ ਮਸਜਿਦ ਹੈ, ਇੱਕ ਮਦਰਸਾ ਹੈਗਾ। ਮਦਰਸੇ 1910 ਦੇ ਵਿੱਚ ਬਣਿਆ ਸੀ, 1930 ਚ ਸਰਕਾਰ ਤੋਂ ਮਾਨਤਾ ਮਿਲੀ ਸੀ। ਔਰ ਇਹ ਮਦਰਸਾ ਹੈਗਾ ਜਿਹੜਾ ਉਹ ਅਜੀਜ਼ੀਆ ਦੇ ਵਿੱਚ ਉੱਥੇ ਤੋੜ ਫੋੜ ਤੇ ਅੱਗ ਲੱਗੀ ਜਿਹੜੀ ਹੈਗੀ ਉਹ ਸਾਫ਼ ਦੇਖੀ ਜਾ ਸਕਦੀ ਹੈ। ਔਰ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਨਜ਼ਰ ਆ ਰਿਹਾ। ਇਹੀ ਸਥਿਤੀ ਪੱਛਮੀ ਬੰਗਾਲ ਦੇ ਵਿੱਚ ਹੈ। ਔਰ ਜਿਹੜੇ ਦੋਨੇ ਸੂਬਿਆਂ ਦੇ ਵਿੱਚ ਗਿੱਲ ਸਾਹਿਬ, ਜੇ ਇਸ ਚੀਜ਼ ਨੂੰ ਸਮਝਣਾ ਹੋਵੇ ਤਾਂ ਦੋਨੇ ਸੂਬਿਆਂ ਦੇ ਵਿੱਚ ਵਿਰੋਧੀ ਤਰ੍ਹਾਂ ਦੀ ਸਰਕਾਰ ਹੈ, ਭਾਜਪਾ ਦੀ ਨਹੀਂ ਹੈਗੀ। ਬਿਹਾਰ ਦਾ ਮੁੱਖ ਮੰਤਰੀ ਨਿਤਿਸ਼ ਕੁਮਾਰ ਵੀ ਅੱਜ ਭਾਜਪਾ ਲਈ ਇੱਕ ਵੱਡੀ ਚੁਣੌਤੀ ਹੈ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਵੀ ਅੱਜ ਭਾਜਪਾ ਲਈ ਇੱਕ ਵੱਡੀ ਚੁਣੌਤੀ ਆ। ਔਰ ਦੋਨੇ ਸੂਬਿਆਂ ਦੇ ਵਿੱਚ ਰਾਮਨੌਮੀ ਦੇ ਦਿਨ ਹਿੰਸਾ ਭੜਕੀ ਆ। ਦੋਨੇ ਸੂਬਿਆਂ ਦੇ ਵਿੱਚ ਰਾਮਨੌਮੀ ਦੇ ਦਿਨ ਭੜਕੀ ਹੋਈ ਹਿੰਸਾ ਦਾ ਜਿਹੜਾ ਕਾਰਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਿੰਦੂਤਵ ਦੀ ਰਾਜਨੀਤੀ ਵੀ ਨਜ਼ਰ ਆ ਰਿਹਾ ਹੈ। ਔਰ ਉੱਥੋਂ ਦੀਆਂ ਸਰਕਾਰਾਂ ਨੂੰ ਅਸਥਿਰ ਕਰਨ ਦੇ ਲਈ ਵੀ ਜਿਹੜਾ ਗਾ ਉਹ ਨਜ਼ਰ ਆ ਰਿਹਾ ਗਾ ਕਿ ਸਾਰਾ ਕੁਛ ਹੈ ਜਿਹੜਾ ਉੱਥੇ ਉਹ ਭੜਕਾਇਆ ਗਿਆ ਗਾ। ਜੀ, ਇਹ ਦੇਖੋ ਤੁਸੀਂ ਬਈ ਦੁਨੀਆ ਦੇ ਵਿੱਚ ਕਿੰਨੀ ਗਿਣਤੀ ਹੈ ਤੇ ਕਿੱਡੇ ਕਿੱਡੇ ਦੇਸ਼ ਨੇ ਮੁਸਲਿਮ ਭਾਈਚਾਰੇ ਦੇ, ਪਰ ਮੰਡੀ ਦੇ ਇਸ ਯੁੱਗ ਦੇ ਵਿੱਚ ਦੁਨੀਆ ਮੰਡੀ ਪੈਸੇ ਦੀ, ਉਹ ਜਿਹੜੇ ਆਰਥਿਕ ਮਫਾਦ ਜੁੜੇ ਹੋਏ ਨੇ, ਕੋਈ ਨਹੀਂ ਬੋਲਦਾ। ਜਿਨ੍ਹਾਂ ਦੇ ਦੇਸ਼ ਨੇ ਤੇ ਅਰਬਾਂ ਦੇ ਵਿੱਚ ਗਿਣਤੀ ਹੈ। ਪੰਜਾਬ ਦੇ ਵਿੱਚ ਜੀ ਜਦ ਫਸਲ ਵੱਢਣ 'ਤੇ ਆਉਂਦੀ ਆ ਨਵਕਿਰਨ ਤੇ ਉੱਪਰ ਵਾਲਾ ਕਰੋਪੀ ਦੇ ਵਿੱਚ ਕੁਦਰਤ ਕਰੋਪੀ 'ਚ ਆ ਜਾਂਦੀ ਹੈ। ਹੋ ਕੀ ਰਿਹਾ? ਚੌਲਾਂ ਵੇਲੇ ਵੀ, ਉੱਧਰੋਂ ਕਣਕ ਵੇਲੇ ਵੀ, ਵੱਢਣ ਵੇਲੇ ਇਹੋ ਜਿਹਾ ਕੁਛ ਹੁੰਦਾ ਹੈ। ਇਹ ਮੌਸਮੀ ਜਿਹੜਾ ਚੱਕਰ ਹੋਇਆ ਇਹਦਾ ਬਦਲ ਫਿਰ ਕੀ ਕਰਨਾ ਪਊ? ਜੱਟ ਕੀ ਕਰਨਗੇ? ਉੱਜੜ ਜਾਣਗੇ। ਕਣਕ ਦੇ ਵਿੱਚ ਤਾਂ ਪੈਸਾ ਹੀ ਕਣਕ ਦੇ ਨਾਲ ਹੁੰਦਾ ਹੈ ਤੇ ਕਣਕ ਤਾਂ ਵਿਛ ਗਈ ਪੰਜਾਬ ਦੀ ਸਾਰੀ। ਬਹੁਤ ਨੁਕਸਾਨ ਹੋਇਆ ਗਿੱਲ ਸਾਹਿਬ। ਮੀਂਹ ਪੈਣਾ ਹੀ ਨਹੀਂ ਹਟ ਰਹੇ। ਹਫ਼ਤਾ ਹੋ ਗਿਆ, ਹਰ ਦਿਨ ਮੀਂਹ ਆਉਂਦਾ, ਕੋਈ ਦਿਨ ਨਹੀਂ। ਅੱਜ ਵੀ ਮੀਂਹ ਪਿਆ, ਕੱਲ ਵੀ ਪਿਆ, ਪਰਸੋਂ ਵੀ ਪਿਆ। ਔਰ ਗੜੇ ਵੀ ਪੰਜਾਬ ਦੇ ਬਹੁਤੇ ਏਰੀਆ ਦੇ ਵਿੱਚ ਪਏ ਨੇ। ਇਸ ਤੋਂ ਇਲਾਵਾ ਹਨੇਰੀ ਨੇ ਕਣਕਾਂ ਵਿਛਾ ਕੇ ਧਰਤੀਆਂ, ਦਾਣਾ ਕਾਲਾ ਹੋਣਾ ਸ਼ੁਰੂ ਹੋ ਗਿਆ ਕਣਕ ਦਾ। ਕਈ ਥਾਵਾਂ ਦੇ ਉੱਤੇ ਤਾਂ ਬੱਲੀਆਂ ਨੇ ਜਿਹੜੀਆਂ ਤੋੜ ਕੇ ਥੱਲੇ ਸਿੱਟਤੀਆਂ। ਔਰ ਕੁਛ ਜ਼ਿਲ੍ਹੇ ਨੇ ਗਿੱਲ ਸਾਹਿਬ ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਇਹ ਜ਼ਿਲ੍ਹਿਆਂ ਦੇ ਵਿੱਚ ਤਾਂ ਕਣਕਾਂ ਦੇ ਵਿੱਚ ਛੱਡੇ ਹੀ ਕੁਛ ਨਹੀਂ ਮੀਂਹ ਹਨੇਰੀ ਗੜਿਆਂ ਨੇ। ਔਰ ਸਰਕਾਰ ਦੀ ਨੀਤੀ ਇਹ ਹੈ ਕਿ ਜੇ 100% ਨੁਕਸਾਨ ਹੋਇਆ ਫਸਲ ਦਾ ਤਾਂ 15,000 ਰੁਪਈਆ ਇੱਕ ਕਿੱਲੇ ਦਾ ਦੇਣਾ। ਜੇ ਗਿੱਲ ਸਾਹਿਬ 50% ਨੁਕਸਾਨ ਹੋਇਆ ਫਿਰ ਤਾਂ ਇਦੋਂ ਵੀ ਅੱਧਿਆਂ ਤੋਂ ਘੱਟ। ਜੇ 33% ਤੋਂ ਘੱਟ ਨੁਕਸਾਨ ਹੋਇਆ ਫਿਰ ਦੇਣਾ ਹੀ ਕੱਖ ਨਹੀਂ। ਹੁਣ 15,000 ਜਿਹਦੀ ਸਾਰੀ ਫਸਲ ਉੱਜੜ ਗਈ, 15,000 ਰੁਪਈਆ ਤਾਂ ਉਹਦਾ ਉੱਤੇ ਖਰਚਾ ਹੋਇਆ ਪਿਆ। 50,000 ਦੀ ਉਹਦੀ ਕਣਕ ਖਰਾਬ ਹੋ ਗਈ, ਉਦੋਂ ਗਾਹ 5,000 ਦੀ ਤੂੜੀ ਖਰਾਬ ਹੋ ਗਈ। ਬਣਦਾ ਤਾਂ ਇਹ ਨਾ ਕਿ ਉਹਨੂੰ 50,000 ਰੁਪਈਆ ਸਰਕਾਰ ਘੱਟੋ ਘੱਟ ਦੇਵੇ, ਮਿਨੀਮਮ 15 ਤਾਂ ਉਹਦਾ ਖਰਚ ਹੋਇਆ ਪਿਆ। ਤਾਂ ਹੁਣ ਇਹ ਸਥਿਤੀ ਹੈ। ਇਸ ਤੋਂ ਇਲਾਵਾ ਜਿਹੜੀ ਗਿੱਲ ਸਾਹਿਬ ਹਾਲਤ ਹੈਗੀ ਉਹ ਇਹ ਹੈ ਕਿ ਕਰਜ਼ਾ ਪਹਿਲਾਂ ਹੀ ਬਹੁਤ ਹੈ। ਕਰਜ਼ੇ ਕਰਕੇ ਕਿਸਾਨ ਪੰਜਾਬ ਦਾ ਖੁਦਕੁਸ਼ੀਆਂ ਕਰ ਰਿਹਾ ਹੈ ਤੇ ਹੁਣ ਫੇਰ ਉਹ ਜਿਹੜੀ ਹਾਲਤ ਹੈਗੀ
ਉਹ ਬਣੀ ਹੋਈ ਹੈ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਹੋਲਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਸੰਤਰਾ ਉਦਾਸੀ ਦਾ ਇਹ ਗੀਤ ਆ, ਲੇਕਿਨ ਤੂੜੀ ਬਚੂ ਉਹਦੇ ਚ ਫਰੋਲੂ ਨਾ ਨਸੀਬ। ਹੁਣ ਤਾਂ ਤੂੜੀ ਵੀ ਪੱਲੇ ਨਹੀਂ ਪੈਂਦੀ ਨਜ਼ਰ ਆ ਰਹੀ। ਗਾਹਾਂ ਉੱਤੋਂ ਸੈਂਟਰ ਵਾਲੇ ਬਾਂਹ ਖਿੱਚੀ ਖੜੇ ਨੇ। ਉਹਨਾਂ ਨੇ ਗਿੱਲ ਸਾਹਿਬ ਇਸ ਹਾਲਤ ਦੇ ਵਿੱਚ ਕਿਸਾਨਾਂ ਨੂੰ ਰਾਹਤ ਤਾਂ ਕੀ ਦੇਣੀ ਸੀ ਸੈਂਟਰ ਵਾਲਿਆਂ ਨੇ। ਉਹਨਾਂ ਨੇ ਗਾਹਾਂ ਇਹ ਕਰਤਾ ਕਿ ਜੇ ਕਣਕ ਦਾ, ਕਿਉਂਕਿ ਦਾਣਾ ਕਾਲਾ ਹੋ ਗਿਆ, ਦਾਣਾ ਟੁੱਟ ਗਿਆ, ਦਾਣਾ ਖਰਾਬ ਹੋ ਗਿਆ, ਔਰ ਉਹਦੇ ਚ ਹੁਣ ਸੈਂਟਰ ਕਹਿੰਦਾ ਹੈਗਾ ਕਿ ਜੇ ਮਤਲਬ ਇਹ ਕਣਕ ਝੰਬੀ ਹੈ, ਖਰਾਬ ਹੋਈ ਹੈ, ਤਾਂ ਇਹਦੇ ਮੁੱਲ ਚ ਕਟੌਤੀ ਹੋਊਗੀ। ਔਰ ਕੇਂਦਰੀ ਖੁਰਾਕ ਮੰਤਰਾਲੇ ਨੇ ਇੱਕ ਪੱਤਰ ਭੇਜਿਆ, ਪੱਤਰ ਭੇਜ ਕੇ ਕਣਕ ਦੀ ਕੁਆਲਿਟੀ ਦੇ ਗੱਲ ਆ ਜਿਹੜੀ ਕੀਤੀ ਹੈ। ਮੱਧ ਪ੍ਰਦੇਸ਼ ਨੂੰ ਤਾਂ ਮਾਪਦੰਡਾਂ ਦੇ ਚ ਕੁਆਲਿਟੀ ਦੇ ਚ ਛੋਟ ਦੇਤੀ। ਖੁਰਾਕ ਮੰਤਰਾਲੇ ਨੇ 10% ਤੱਕ ਲਸਟਰਲੈਸ ਵਾਲੀ ਕਣਕ ਨੂੰ ਸਰਕਾਰੀ ਭਾਅ ਵਿੱਚ ਬਿਨਾਂ ਕਿਸੇ ਕਟੌਤੀ ਦੇ ਖਰੀਦਣ ਦਾ ਫੈਸਲਾ ਗਾ ਜਿਹੜਾ ਉਹ ਕੀਤਾ ਗਾ। ਅਗਰ ਲਸਟਰਲੈਸ ਜਿਹੜਾ ਹੈਗਾ ਉਹ ਲੋਸ ਆ ਜਿਹੜਾ 10% ਤੋਂ 80% ਤੱਕ ਪਾਇਆ ਜਾਂਦਾ, ਤਾਂ ਸਰਕਾਰ ਕਣਕ ਦੀ ਫਸਲ ਦੇ ਸਰਕਾਰੀ ਭਾਅ 'ਚ 1% ਤੋਂ 25% ਤੱਕ ਕਟੌਤੀ ਕਰ ਸਕਦੀ ਆ। ਮੱਧ ਪ੍ਰਦੇਸ਼ ਦੇ ਵਿੱਚ ਗਿੱਲ ਸਾਹਿਬ ਕਣਕ ਪੁੱਜ ਗਈ ਮੰਡੀਆਂ 'ਚ, ਆਪਣੇ ਪੁੱਜੀ ਨਹੀਂ। ਹੁਣ ਆਪਣੇ ਜੇ ਕਣਕ ਤਾਂ ਖਰਾਬ ਹੋਈ ਆ, 10% ਤੋਂ 80% ਲਸਟਰ ਲੋਸ ਹੁੰਦਾ, ਤਾਂ ਉਹਦਾ ਮਤਲਬ ਕਟੌਤੀ ਹੋਊ। ਇਹਦਾ ਭਾਵ ਇਹ ਆ ਜਿਹੜੀ ਬਚ ਗਈ ਉਹਦਾ ਸਹੀ ਮੁੱਲ ਨਹੀਂ ਮਿਲਣਾ। ਹੁਣ ਬਣਦਾ ਤਾਂ ਇਹ ਹੈ ਕਿ ਸਰਕਾਰ ਵੱਧ ਤੋਂ ਵੱਧ ਮੁਆਵਜ਼ਾ ਲਾਣੇ, ਔਰ ਜਿਹੜੇ NRI ਭਰਾ ਨੇ ਉਹ ਵੀ ਕੋਈ ਰਾਹਤ ਦੇਣ। ਤੇ ਦੂਸਰਾ ਜਿਹੜੀ ਗੱਲ ਆ ਗਿੱਲ ਸਾਹਿਬ ਉਹ ਇਹ ਹੈਗੀ ਕਿ ਸੈਂਟਰ ਗੌਰਮੈਂਟ ਜਿਹੜੀ ਕਣਕ ਹੈਗੀ ਉਹਨੂੰ ਖਰੀਦੇ ਔਰ ਉਹਦੇ ਭਾਅ 'ਚ ਵਾਧਾ ਕਰੇ, ਕਟੌਤੀ ਕਰਨ ਦੀ ਥਾਂ ਤੇ ਵਾਧਾ ਕਰੇ, ਤਾਂ ਫੇਰ ਕਿਸਾਨ ਆ ਜਿਹੜਾ ਮਾੜਾ ਮੋਟਾ ਬਚੂਗਾ। ਨਹੀਂ ਤਾਂ ਸਥਿਤੀ ਆਪਣੇ ਸਾਹਮਣੇ ਆ ਜੀ। ਅੱਛਾ ਜੀ, 24 ਦੀਆਂ ਆਪਣੇ ਤਿਆਰੀਆਂ ਹੋ ਰਹੀਆਂ ਨੇ ਇਲੈਕਸ਼ਨ ਦੀਆਂ, ਤੇ ਈਸਾਈ ਭਾਈਚਾਰੇ ਨੂੰ ਕਹਿਤਾ ਵੀ ਬਣਾਓ ਇੱਕ ਟੀਮ। ਜੀ ਗਿੱਲ ਸਾਹਿਬ, ਅੱਜ ਕ੍ਰਿਸਚੀਅਨ ਭਾਈਚਾਰੇ ਦੇ ਵੱਲੋਂ ਆਪਣੀ ਜਿਹੜੀ ਹੈਗੀ ਉਹ ਨਵੀਂ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ ਹੈਗਾ। ਜਲੰਧਰ ਵਾਲੀ ਜਿਮਣੀ ਚੋਣ ਵੀ ਲੜਾਂਗੇ ਕਹਿੰਦੇ, ਕਿਉਂਕਿ ਇਹ ਚਰਚਾ ਪਿਛਲੇ ਦਿਨਾਂ ਤੋਂ ਹੈ ਕਿ ਬਹੁਤ ਸਾਰੇ ਖਾਸ ਕਰਕੇ ਦੁਆਬੇ ਤੇ ਮਾਝੇ ਦੇ ਏਰੀਏ 'ਚ, ਮਾਲਵੇ 'ਚ ਨਹੀਂ ਅਜੇ ਤੱਕ ਆਏ, ਮਾਲਵੇ 'ਚ ਤਾਂ ਡੇਰਾ ਸਿਰਸਾ ਹੀ ਅਜੇ ਤੱਕ ਪੈਰ ਪਸਾਰੀ ਬੈਠਾ ਹੈ। ਮਾਝੇ ਤੇ ਦੁਆਬੇ ਦੇ ਵਿੱਚ ਗਿੱਲ ਸਾਹਿਬ ਬਹੁਤ ਸਾਰੀਆਂ ਚਰਚਾਂ ਖੁੱਲੀਆਂ ਪਿਛਲੇ ਦਿਨਾਂ ਦੇ ਵਿੱਚ। ਉਹਦੇ 'ਚ ਮੈਂ ਇਹ ਨਹੀਂ ਕਹਿੰਦਾ ਕਿ ਕ੍ਰਿਸਚੀਅਨ ਭਾਈਚਾਰਾ ਹੈ ਜਾਂ ਕ੍ਰਿਸਚੀਅਨ ਕਮਿਊਨਿਟੀ ਹੈ ਜਿਹੜੀ ਉਹ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਨਾਲ ਲਾ ਰਹੀ ਹੈ। ਅਸਲ ਦੇ ਵਿੱਚ ਨਾ ਡੇਰਿਆਂ ਵਾਂਗੂ ਕੁਛ ਆਪੂ ਬਣੇ ਪਾਸਟਰ ਨੇ, ਉਹਨਾਂ ਦੇ ਵੱਲੋਂ ਵੀ ਮੈਂ ਆਹ ਠੀਕ ਕਰ ਦੂੰ, ਮੈਂ ਆਹ ਠੀਕ ਕਰ ਦੂੰ, ਅਸੀਂ ਸਾਰੀਆਂ ਬਿਮਾਰੀਆਂ ਠੀਕ ਕਰ ਦਿੰਦੇ ਹਾਂ, ਉਹਨਾਂ ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਆਪਣੇ ਨਾਲ ਲਾਇਆ ਗਿਆ। ਤੇ ਅੱਜ ਉਹਨਾਂ ਦੇ ਵੱਲੋਂ ਗਿੱਲ ਸਾਹਿਬ ਜਲੰਧਰ ਨੇੜੇ ਪਿੰਡ ਪੈਂਦਾ ਖੋਜੇਵਾਲ ਦੀ ਓਪਨ ਡੋਰ ਚਰਚ, ਉੱਥੇ ਬਕਾਇਦਾ ਅੱਜ ਇੱਕ ਰਾਜਨੀਤਿਕ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ। ਇਹਦਾ ਨਾਮ ਰੱਖਿਆ ਗਿਆ ਯੂਨਾਈਟਿਡ ਪੰਜਾਬ ਪਾਰਟੀ, ਔਰ ਇਹ ਪਾਰਟੀ ਦਾ ਪ੍ਰਧਾਨ ਲੁਧਿਆਣਾ ਦਾ ਐਲਬਰਟ ਦਵਾਗ ਆ ਜਿਹੜਾ ਉਹ ਥਾਪਿਆ ਗਿਆ ਹੈਗਾ। ਔਰ ਇਸ ਤੋਂ ਇਲਾਵਾ ਇਹਦੇ ਸੂਬੇ ਦੇ ਵਿੱਚ ਕਰੀਬ 20 ਹਲਕਾ ਇੰਚਾਰਜ ਵੀ ਐਲਾਨ ਦਿੱਤੇ ਗਏ ਨੇ। 10 ਅਪ੍ਰੈਲ ਤੋਂ ਉਹ ਕਹਿੰਦੇ ਜ਼ਿਲ੍ਹਾ ਵਾਈਜ਼ ਮੀਟਿੰਗ ਕਰਨ ਦਾ ਫੈਸਲਾ ਕੀਤਾ ਸੀ। ਹਾਲਾਂਕਿ ਓਪਨ ਡੋਰ ਚਰਚ ਦਾ ਜਿਹੜਾ ਪਾਸਟਰ ਹੈ ਹਰਪ੍ਰੀਤ ਦਿਓਲ, ਉਹਨੇ ਬਕਾਇਦਾ ਇੱਕ ਵੀਡੀਓ ਪਾ ਕੇ ਕਿਹਾ ਕਿ ਮੈਂ ਇਸ ਪੋਲੀਟੀਕਲ ਪਾਰਟੀ ਦੇ ਵਿੱਚ ਨਹੀਂ ਸ਼ਾਮਲ ਹੋਊਂਗਾ ਔਰ ਇਹ ਮੇਰਾ ਫੈਸਲਾ ਨਹੀਂ ਹੋਊਗਾ, ਕਮੇਟੀ ਇਹਨੂੰ ਚਲਾਊਗੀ। ਪਰ ਜਿਹੜੀ ਗਿੱਲ ਸਾਹਿਬ ਸਥਿਤੀ ਨਜ਼ਰ ਆਈ ਉਹ ਕਰਤਾ ਤਰਤਾ ਹੀ ਉਹ ਨਜ਼ਰ ਆ ਰਿਹਾ ਹੈਗਾ। ਕਹਿਣ ਨੂੰ ਭਾਵੇਂ ਉਹ ਕਹਿ ਰਿਹਾ ਕਿ ਮੈਂ ਨਹੀਂ ਹੋਵਾਂਗਾ। ਸੋ ਇਹ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਬਣਿਆ ਪਿਛਲੇ ਦਿਨਾਂ ਦੇ ਵਿੱਚ, ਉਸ ਮਾਹੌਲ ਦੇ ਵਿੱਚ ਇੱਕ ਨਵੀਂ ਗਿੱਲ ਸਾਹਿਬ ਗੱਲ ਆ ਜਿਹੜੀ ਉਹ ਕੀਤੀ ਗਈ ਹੈਗੀ ਕਿ ਕ੍ਰਿਸਚੀਅਨ ਨੇ ਜਿਹੜੇ ਉਹਨਾਂ ਨੂੰ ਵੀ ਲਿਆ ਕੇ ਫਰੰਟ ਫੁੱਟ ਦੇ ਉੱਤੇ ਖੜਾ ਕਰਤਾ ਕਿ ਆਹ ਲਓ ਜੀ ਇਹ ਵੀ ਜਲੰਧਰ ਵਾਲੀ ਚੋਣ ਆ ਜਿਹੜੀ ਉਹ ਲੜਨਗੇ। ਜੀ ਗਿੱਲ ਸਾਹਿਬ। ਅੱਛਾ ਜੀ, ਰਾਹੁਲ ਗਾਂਧੀ ਦੀਆਂ ਸਫਾ ਉਹ ਇਕੱਠੀਆਂ ਕਰੀ ਜਾਂਦੇ ਨੇ, ਤੇ ਰਾਹੁਲ ਗਾਂਧੀ ਦਾ ਕੀ ਬਣੂਗਾ? ਹੁਣ 24 ਵਾਲੀ ਇਲੈਕਸ਼ਨ ਤਾਂ ਨਹੀਂ ਲੜ ਸਕਦਾ। ਜੀ ਗਿੱਲ ਸਾਹਿਬ, ਉਹਦੀ ਜਿਹੜੀ ਹਾਲਤ ਆਈ ਭਾਜਪਾ ਨੂੰ ਲਈ ਬਹੁਤ ਸਖਤੀ ਨਾਲ ਰਹੀ ਆ। ਉਹਨੇ ਲਲਿਤ ਮੋਦੀ, ਨੀਰਵ ਮੋਦੀ ਤੋਂ ਮੋਦੀ ਸਰਨੇਮ ਦੀ ਗੱਲ ਕੀਤੀ ਤਾਂ ਉਹਦੇ ਤੇ ਮਾਣਹਾਨੀ ਦਾ ਕੇਸ ਦਰਜ ਕਰਕੇ ਗੁਜਰਾਤ ਦੀ ਅਦਾਲਤ ਦੇ ਵਿੱਚ, ਔਰ ਉਹਦੇ 'ਚ 2 ਸਾਲ ਦੀ ਸਜ਼ਾ ਹੋਈ। ਸਜ਼ਾ ਹੁੰਦਿਆਂ ਹੀ ਨਾਲ ਦੇ ਨਾਲ ਉਹਦੀ ਲੋਕ ਸਭਾ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਹੁਣ ਤਾਂ ਉਹਦੇ ਵਾਇਨਾਡ ਜਿਹੜਾ ਕੇਰਲ 'ਚ ਜਿੱਥੋਂ ਜਿੱਤਿਆ ਸੀ ਉੱਥੇ ਦੁਬਾਰੇ ਇਲੈਕਸ਼ਨ ਕਰਾਉਣ ਦੀ ਤਿਆਰੀ ਕਰ ਰਹੀ ਆ ਗੌਰਮੈਂਟ। ਔਰ ਅੱਜ ਕਿਉਂਕਿ ਜਿਹੜੀ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋਈ, ਉਸ ਵਿਸ਼ੇ 'ਚ ਉਹਨੂੰ
ਹੁਣ ਜ਼ਿਲ੍ਹਾ ਅਦਾਲਤ ਦੇ ਵਿੱਚ ਜਾ ਕੇ ਉੱਥੇ ਸੂਰਤ ਦੇ ਵਿੱਚ ਹੀ ਗੁਜਰਾਤ ਦੇ ਵਿੱਚ ਦੋਨੇ ਭੈਣ ਭਰਾ ਗਏ ਆ ਜਹਾਜ਼ ਦੇ ਰਾਹੀਂ, ਰਾਹੁਲ ਗਾਂਧੀ ਤੇ ਪ੍ਰਿਅੰਕਾ ਗਾਂਧੀ। ਉੱਥੇ ਜਾ ਕੇ ਉਹਨੇ ਗਿੱਲ ਸਾਹਿਬ 2 ਜਿਹੜੀਆਂ ਅਪੀਲਾਂ ਪਾਈਆਂ। ਇੱਕ ਅਪੀਲ ਉਹਨੇ ਪਾਈ ਕਿ ਜਿਹੜੀ ਮੈਨੂੰ ਹੇਠਲੀ ਅਦਾਲਤ ਨੇ ਸਜ਼ਾ ਕੀਤੀ ਆ 2 ਸਾਲ ਦੀ, ਉਹ ਰੱਦ ਕੀਤੀ ਜਾਵੇ। ਦੂਸਰੀ ਉਹਨੇ ਅਪੀਲ ਪਾਈ ਕਿ ਮੈਨੂੰ ਜ਼ਮਾਨਤ ਦਿੱਤੀ ਜਾਵੇ। 13 ਅਪ੍ਰੈਲ ਤੱਕ ਤਾਂ ਜੀ ਉਹਨੂੰ ਜ਼ਮਾਨਤ ਮਿਲ ਗਈ ਹੈ। ਔਰ ਜਿਹੜੀ ਉਹਨੇ ਦੂਸਰੀ ਅਪੀਲ ਪਾਈ ਹੈ ਕਿ ਸਜ਼ਾ ਰੱਦ ਕੀਤੀ ਜਾਵੇ, ਉਹਦੀ ਡੇਟ ਆ ਜਿਹੜੀ ਉਹ ਮਹੀਨਾ ਬਾਅਦ ਮਈ ਦੇ ਫਸਟ ਵੀਕ ਆ ਜਿਹੜੀ ਉਹ ਪੈ ਗਈ ਹੈਗੀ। ਹੁਣ ਦੇਖਣਾ ਇਹ ਹੋਊ ਗਿੱਲ ਸਾਹਿਬ ਕਿ ਰਾਹੁਲ ਗਾਂਧੀ ਨੂੰ ਤਾਂ ਇਹਨਾਂ ਨੇ ਉਲਝਾ ਲਿਆ ਇਸ ਕੇਸ ਦੇ ਵਿੱਚ। ਇਹ ਕੇਸ 24 ਤੱਕ ਉਹਦਾ ਹੱਲ ਹੁੰਦਾ ਜਾਪਦਾ ਨਹੀਂ, ਜਿਹਦੇ ਚੋਂ ਲੱਗਦਾ ਕਿ ਨਾ ਉਹ ਪ੍ਰਧਾਨ ਮੰਤਰੀ ਕੈਂਡੀਡੇਟ ਬਣ ਸਕੇ, ਨਾ ਉਹ ਇਲੈਕਸ਼ਨ ਲੜਨ ਵਾਲੀ ਪੋਜੀਸ਼ਨ ਦੇ ਵਿੱਚ ਜਾ ਸਕੇ। ਲੇਕਿਨ ਵਿਰੋਧੀ ਧਿਰਾਂ ਇਕਜੁੱਟ ਨਜ਼ਰ ਆ ਰਹੀਆਂ। ਲੋਕ ਸਭਾ ਤੇ ਰਾਜ ਸਭਾ ਦੀ ਕਾਰਵਾਈ ਅੱਜ ਵੀ ਚੱਲਣ ਨਹੀਂ ਦਿੱਤੀ। ਪੂਰਾ ਦਿਨ ਸਰਕਾਰ ਨੇ ਜ਼ੋਰ ਲਾ ਲਿਆ, ਦੋਨਾਂ ਦੀ ਕਾਰਵਾਈ ਨਹੀਂ ਚੱਲਣ ਦਿੱਤੀ। ਹਾਲਾਂਕਿ ਕੁਛ ਖੇਤਰੀ ਪਾਰਟੀਆਂ ਨੂੰ ਉਹਨਾਂ ਨੇ ਨਰਮ ਪਾਉਣ ਦੇ ਲਈ ਯਤਨ ਵੀ ਰੰਭੇ, ਉਹਦੇ 'ਚ ਥੋੜ੍ਹੇ ਬਹੁਤੇ ਸਫਲ ਵੀ ਹੋਏ, ਪਰ ਫਿਰ ਵੀ ਵਿਰੋਧੀ ਧਿਰਾਂ ਇਕਜੁੱਟ ਨੇ। ਉਹ ਅਡਾਨੀ ਵਾਲਾ ਮਸਲਾ ਨਾ, ਜਿਹੜਾ ਅਡਾਨੀ ਵਾਲੇ ਮਸਲੇ ਤੇ ਸਰਕਾਰ ਨੂੰ ਸਵਾਲ ਪੁੱਛ ਰਹੇ ਨੇ, ਔਰ ਉਹ ਸਵਾਲ ਆ ਜਿਹੜੇ ਉਹ ਸਰਕਾਰ ਨੂੰ ਇੱਕ ਤਰੀਕੇ ਦੇ ਨਾਲ ਬੈਕਫੁੱਟ ਦੇ ਉੱਤੇ ਲਿਜਾਂਦੇ ਨਜ਼ਰ ਆ ਰਹੇ ਆ। ਪਰ ਫਿਰ ਵੀ ਵਿਰੋਧੀ ਧਿਰਾਂ 'ਚ ਕੋਈ ਵੱਡਾ ਲੀਡਰ ਹੈ ਨਹੀਂ, ਵਿਰੋਧੀ ਧਿਰਾਂ 'ਚ ਕੋਈ ਵੱਡੇ ਗਿੱਲ ਸਾਹਿਬ ਏਕਤਾ ਨਜ਼ਰ ਨਹੀਂ ਆ ਰਹੀ। ਜਿਹੋ ਜਿਹੇ ਹਾਲਾਤ ਬਣ ਰਹੇ ਨੇ ਉਹਦੇ 'ਚੋਂ ਲੱਗਦਾ ਨਹੀਂ ਹੈਗਾ ਕਿ ਕੋਈ ਵੱਡੀ ਧਿਰ ਆ ਜਿਹੜੀ ਭਾਜਪਾ ਦੇ ਬਰੋਬਰ ਦੇ ਉੱਤੇ ਅੱਜ ਦੀ ਸਥਿਤੀ ਦੇ ਵਿੱਚ ਖੜੀ ਹੁੰਦੀ ਨਜ਼ਰ ਆ ਰਹੀ ਹੈ। ਜੀ ਆਖਰੀ ਖਬਰ ਸੁਣਾਓ। ਡੇਰਾ ਬੱਸੀ ਦੇ ਵਿੱਚ ਕਿਡਨੀਆਂ ਦਾ ਵਪਾਰ ਹੋ ਰਿਹਾ ਸੀ। ਜੀ ਗਿੱਲ ਸਾਹਿਬ, ਇਹ ਤਾਂ ਖਾਸੀ ਵੱਡੀ ਗੱਲ ਜਿਹੜੀ ਉਹ ਨਜ਼ਰ ਆਈ ਅੱਜ ਡੇਰਾ ਬੱਸੀ ਦੇ ਵਿੱਚ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਗਿੱਲ ਸਾਹਿਬ ਸੋਚਿਆ ਨਹੀਂ ਸੀ ਜਾ ਸਕਦਾ ਕਿ ਐਡੀਆਂ ਵੱਡੀਆਂ ਘਟਨਾਵਾਂ ਵੀ ਵਾਪਰਦੀਆਂ ਨੇ। ਡੇਰਾ ਬੱਸੀ ਦੇ ਵਿੱਚ ਚੰਡੀਗੜ੍ਹ ਅੰਬਾਲਾ ਮੁੱਖ ਸੜਕ ਦੇ ਉੱਤੇ ਪਿੰਡ ਪੈਂਦਾ ਹੈ ਜਵਾਹਰਪੁਰ। ਜਵਾਹਰਪੁਰ ਕੋਲੇ ਗਿੱਲ ਸਾਹਿਬ ਇੱਕ ਵੱਡਾ ਹਸਪਤਾਲ ਆ, ਇੰਡਸ ਇੰਟਰਨੈਸ਼ਨਲ ਹੌਸਪੀਟਲ। ਉਸ ਇੰਟਰਨੈਸ਼ਨਲ ਹੌਸਪੀਟਲ ਦੇ ਨਾਲ ਜੁੜਿਆ ਇੱਕ ਕਿਡਨੀ ਰੈਕਟ ਸਾਹਮਣੇ ਆਇਆ ਹੈਗਾ। ਔਰ ਸਾਹਮਣੇ ਗਿੱਲ ਸਾਹਿਬ ਇਹ ਆਇਆ ਹੈਗਾ ਕਿ ਇੱਕ 53 ਸਾਲਾ ਵਿਅਕਤੀ ਹੈ ਸਤੀਸ਼ ਤਾਇਲ, ਇਹ ਸੋਨੀਪਤ ਦਾ ਰਹਿਣ ਵਾਲਾ ਗਾ। ਉਹਨੇ ਕਿਡਨੀ ਖਵਾਉਣੀ ਸੀਗੀ। ਹੁਣ ਕਿਡਨੀ ਵਾਲਾ ਗਿੱਲ ਸਾਹਿਬ ਜਿਹੜਾ ਮਸਲਾ ਹੈਗਾ ਉਹ ਇਹ ਹੈਗਾ ਕਿ ਕੋਈ ਨੇੜਲਾ ਰਿਸ਼ਤੇਦਾਰ ਹੀ ਦੇ ਸਕਦਾ ਹੈ, ਕਿਉਂਕਿ ਪਹਿਲਾਂ ਹੀ ਉਹਦੇ ਤੇ ਸਖਤ ਨਿਯਮ ਨੇ। ਜੇ ਦੂਜੇ ਤੋਂ ਲੈਣੀ ਆ ਉਹਦੇ ਲਈ ਬਹੁਤ ਸਾਰਾ ਮਤਲਬ ਕਾਨੂੰਨੀ ਅੜਚਨਾ ਨੇ, ਨਹੀਂ ਤਾਂ ਇਹ ਵਪਾਰ ਜਿਹੜਾ ਵੇਚਣ ਵਾਲਾ ਉਹ ਚੱਲਦਾ ਸੀ। ਔਰ ਉਹ ਵਿਅਕਤੀ ਨੇ ਗਿੱਲ ਸਾਹਿਬ ਜਿਹੜਾ 53 ਸਾਲਾ ਵਿਅਕਤੀ ਨੇ ਕਿਡਨੀ ਲੈਣੀ ਸੀ, ਇੱਕ ਵਿਅਕਤੀ ਨਾਲ ਸੌਦਾ ਕੀਤਾ 10 ਲੱਖ ਰੁਪਏ 'ਚ, ਜਿਹੜੀ ਹੁਣ ਕਹਾਣੀ ਸਾਹਮਣੇ ਆ ਰਹੀ ਆ ਕਿ 10 ਲੱਖ ਰੁਪਇਆ ਤੈਨੂੰ ਦੇਊਂਗਾ ਤੇ ਤੂੰ ਮੈਨੂੰ ਕਿਡਨੀ ਦੇਣੀ ਆ। ਉਹ ਕਹਿੰਦਾ ਵੀ ਠੀਕ ਹੈ। ਗਿੱਲ ਸਾਹਿਬ ਹਸਪਤਾਲ ਵਾਲਿਆਂ ਨੇ ਦੋਨਾਂ ਦੇ ਡਾਕੂਮੈਂਟ ਆ ਜਿਹੜੇ ਉਹ ਇਸ ਰੂਪ ਦੇ ਵਿੱਚ ਬਣਾਏ ਨਕਲੀ ਵੀ ਉਹਦਾ ਮੁੰਡਾ ਬਣਾਤਾ, ਵੀ ਇਹਦਾ ਮੁੰਡਾ ਪਿਓ ਨੂੰ ਕਿਡਨੀ ਦੇ ਰਿਹਾ। ਔਰ ਉਹਦੇ ਗਿੱਲ ਸਾਹਿਬ ਡਾਕੂਮੈਂਟ ਮੈਚ ਕਰਕੇ ਕਾਗਜ਼ੀ ਕਾਰਵਾਈ ਕਰਕੇ ਉਹ ਤੋਂ ਕਿਡਨੀ ਕੱਢ ਕੇ ਉਹਦੇ ਬੰਦੇ ਦੇ 53 ਸਾਲ ਵਾਲੇ ਦੇ ਪਾਤੀ। ਉਸ ਤੋਂ ਬਾਅਦ ਉਹ ਮੁੰਡਾ ਕਹਿੰਦਾ ਵੀ ਠੀਕ ਹੈ ਕਿਡਨੀ ਪੈ ਗਈ, ਹੁਣ ਮੇਰਾ 10 ਲੱਖ। ਉਹਨੂੰ 4 ਲੱਖ 4.5 ਲੱਖ ਤਾਂ ਪਹਿਲਾਂ ਦੇਤਾ ਸੀ। ਉਸ ਤੋਂ ਬਾਅਦ ਗਿੱਲ ਸਾਹਿਬ ਉਹ ਕਹਿੰਦਾ ਵੀ ਮੇਰੇ ਬਾਕੀ ਪੈਸੇ ਜਿਹੜੇ 10 ਲੱਖ ਦਿਓ, ਕਹਿੰਦੇ ਨਾ, ਮੁੱਕਰ ਗਏ ਜੀ ਉਹ ਪੈਸਿਆਂ ਤੋਂ। ਉਸ ਤੋਂ ਬਾਅਦ ਉਹ ਮੁੰਡੇ ਨੂੰ ਫੜ ਕੇ ਹਸਪਤਾਲ ਦੇ ਕਿਉਂਕਿ ਉਹਦੇ ਵੀ ਟੈਂਕੇ ਲੱਗੇ ਹੋਣਗੇ, ਉਹਨੂੰ ਹਸਪਤਾਲ ਦੇ ਕਮਰੇ 'ਚ ਬੰਦ ਕਰਤਾ। ਉੱਥੇ 2 ਦਿਨ ਉਹਨੂੰ ਬੰਦ ਰੱਖਿਆ। ਉੱਥੋਂ ਕਿਸੇ ਹਿਸਾਬ ਨਾਲ ਉਹਦੇ ਹੱਥ 'ਚ ਮੋਬਾਈਲ ਫੋਨ ਆ ਗਿਆ। ਉੱਥੋਂ ਉਹਨੇ ਪੁਲਿਸ ਨੂੰ ਫੋਨ ਕਰਿਆ। ਫਿਰ ਪੁਲਿਸ ਨੇ ਜਾ ਕੇ ਗਿੱਲ ਸਾਹਿਬ ਛਾਪਾ ਮਾਰਿਆ, ਉਹ ਮੁੰਡਾ ਉੱਥੋਂ ਕੱਢ ਲਿਆ। ਕੱਢ ਕੇ ਉਹ ਮੁੰਡੇ ਨੇ ਬਿਆਨ ਦਿੱਤੇ ਕਿ ਮੈਂ ਇਸ ਤਰੀਕੇ ਦੇ ਨਾਲ 10 ਲੱਖ 'ਚ ਸੌਦਾ ਹੋਇਆ ਸੀ, ਆਹ ਬੰਦੇ ਨੇ ਜਿਹੜਾ ਹਸਪਤਾਲ ਦਾ ਉਹਨੇ ਸਾਡੇ ਡਾਕੂਮੈਂਟ ਮੈਚ ਕੀਤੇ, ਔਰ ਹੁਣ ਜਿਹੜਾ ਹੈਗਾ ਉਹ ਮੈਨੂੰ ਪੈਸੇ ਨਹੀਂ ਦੇ ਰਹੇ, ਇਸ ਕਰਕੇ ਮੈਂ ਜਿਹੜੀ ਪੂਰੀ ਦੀ ਪੂਰੀ ਪੋਲ ਖੋਲਤੀ। ਪੁਲਿਸ ਨੇ 2 ਜਣਿਆਂ ਨੂੰ ਇਸ ਮਸਲੇ 'ਚ ਗ੍ਰਿਫਤਾਰ ਕਰ ਲਿਆ ਗਾ। ਲੇਕਿਨ ਇਹ ਪੂਰਾ ਇੱਕ ਸਕੈਂਡਲ ਹੈਗਾ ਜਿਹੜਾ ਉਹ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਦੇ ਨਾਲ ਕਿਡਨੀਆਂ ਦਾ ਵਪਾਰ ਹੈਗਾ ਜਿਹੜਾ ਉਹ ਅੱਜ ਵੀ ਜਾਰੀ ਹੈ। ਔਰ ਦੂਸਰਾ ਗਿੱਲ ਸਾਹਿਬ ਗੱਲ ਇਹ ਹੈ, ਇਹਦੇ ਤੋਂ ਇਹ ਵੀ ਜ਼ਾਹਰ ਹੁੰਦਾ ਹੈ ਕਿ ਆਪਣੇ ਮਤਲਬ ਗਰੀਬੀ ਇਸ ਹੱਦ ਤੱਕ ਆ ਕਿ ਲੋਕ ਪੈਸਿਆਂ ਖਾਤਰ ਆਪਣੀਆਂ ਕਿਡਨੀਆਂ ਵੇਚਣ ਦੇ ਲਈ ਵੀ ਮਜਬੂਰ ਨੇ। ਇਹ ਵੀ ਇੱਕ ਵੱਡਾ ਸਵਾਲ ਜਿਹੜਾ ਗਾ ਉਹ ਜ਼ਾਹਰ ਹੁੰਦਾ ਹੈਗਾ। ਜੀ ਧੰਨਵਾਦ ਜੀ। ਕੱਲ੍ਹ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ। ਰੂਸ ਦਾ ਜਿਹੜਾ ਯੂਕਰੇਨ ਤੇ ਹਮਲਾ ਨਾ, ਉਹਦੇ ਲਈ ਕੁਝ ਬਲੌਗਰ ਜਿਹੜੇ ਨੇ ਉਹ ਸੈੱਟ ਕੀਤੇ ਹੋਏ ਨੇ। ਉਹਦੇ ਵਿੱਚੋਂ ਇੱਕ ਬਲੌਗਰ ਦਾ
ਨਾਂ ਵੈਸੇ ਤਾਂ ਉਹਦਾ ਮੈਕਸਮ ਫੋਮਨ ਸੀ, ਪਰ ਉਸਨੇ ਆਪਣੇ ਆਪ ਨੂੰ ਵਲੈਡਲਨ ਟਟਰੈਸਕੀ ਰੱਖਿਆ ਹੋਇਆ ਸੀ। ਉਹ ਜਾ ਕੇ ਮੂਵੀਆਂ ਬਣਾਉਂਦਾ ਜਦ ਟੈਂਕ ਜਾਂਦੇ ਡੌਨਬਾਸ ਰੀਜਨ ਦੇ ਵਿੱਚ, ਜਿੱਥੇ ਕਬਜ਼ਾ ਕੀਤਾ ਹੋਇਆ ਰੂਸ ਨੇ ਕ੍ਰਾਈਮੀਆ ਤੋਂ ਬਾਅਦ, ਉਸ ਏਰੀਏ ਦਾ ਇਹ ਜੰਪਲ ਹੈ। ਅਤੇ ਸੇਂਟ ਪੀਟਰਸਬਰਗ ਦੇ ਵਿੱਚ ਐਤਵਾਰ ਦੀ ਆਥਣੇ 100 ਕੁ ਬੰਦਿਆਂ ਨੂੰ ਸੱਦ ਕੇ ਇੱਕ ਵੱਡੀ ਗੱਲਬਾਤ ਕਰ ਰਿਹਾ ਸੀ, ਜੇ ਕਰ ਦਿੰਦੇ ਹਾਂ ਵੋਹ ਕਰਦੇ ਹਾਂ। ਇੱਕ ਬੀਬੀ ਆਈ, ਬਾਕਸੇ ਦੇ ਵਿੱਚ ਉਸਨੇ ਆਪਣਾ ਰੱਖਿਆ ਹੋਇਆ ਜਿਹੜਾ ਇੱਕ ਗਿਫਟ ਉਹਨੇ ਫੜਾਇਆ। ਉਹ ਕਹਿੰਦੀ ਮੈਂ ਗਿਫਟ ਲੈ ਕੇ ਆਈ ਹਾਂ। ਆਪ ਨਿਕਲ ਗਈ, ਪਿੱਛੋਂ ਦੜੂਕਾ ਪੈ ਗਿਆ। ਅਤੇ ਇਹ ਪੱਤਰਕਾਰ ਜੀ ਜਿਹੜੇ ਉਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਸਨ ਕਿ ਹਮਲਾ ਹੋਣਾ ਚਾਹੀਦਾ, ਉਹਨਾਂ ਦਾ ਕੰਮ ਹੋ ਗਿਆ। ਅਤੇ ਬਹੁਤ ਰੌਲਾ ਪਿਆ। ਉਹਨੂੰ ਫੜ ਲਿਆ ਇਸਤਰੀ ਨੂੰ। ਉਹ ਕਹਿੰਦੀ ਫੜ ਲਓ, ਫੜਨ ਫੁੜਨ ਵਾਲੀ ਕੋਈ ਕਹਾਣੀ ਨਹੀਂ ਹੈ। ਅਤੇ ਪਰ ਜਿਹੜੇ ਜ਼ੁਲਮ ਦੀ ਦਾਸਤਾਨ ਨੂੰ ਵੱਡਾ ਕਰਕੇ ਬਿਆਨਦੇ ਨੇ, ਸਰਕਾਰਾਂ ਦੀ ਪਿੱਠ ਪੂਰਦੇ ਨੇ, ਉਹਨਾਂ ਦੇ ਹਸ਼ਰ ਇਹੋ ਜਿਹੇ ਹੁੰਦੇ। ਉਸਨੇ ਆਪਣੇ ਆਪ ਨੂੰ ਡਾਰੀਆ ਟ੍ਰਿਪੋਵਾ ਉਸਦਾ ਨਾਂ ਹੈ। ਅਤੇ ਉਹ ਕਹਿੰਦੀ ਉਹਨੂੰ ਫੜ ਲਿਆ ਜਦ ਇਹਨਾਂ ਨੇ, ਕਿਉਂਕਿ ਉਹਦੀ ਵੀਡੀਓ ਬਣੀ ਹੋਈ ਸੀ। ਅਤੇ ਪਹਿਲਾਂ ਵੀ ਇੱਕ ਹੋਰ ਜਰਨਲਿਸਟ ਜਿਹੜੀ ਉਹ ਵੀ ਇਸ ਦੇ ਵਿੱਚ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਸੀ ਕਿ ਇਹ ਠੀਕ ਹੈ, ਜਸਟੀਫਿਕੇਸ਼ਨ ਕਰਦੀ ਸੀ ਕਿ ਹਮਲਾ ਬਹੁਤ ਠੀਕ ਹੈ। ਉਸ ਦਾ ਵੀ ਪਿੱਛੇ ਜੇ ਜਦ ਲੰਘ ਰਹੀ ਸੀ ਤਾਂ ਉਸ ਦਾ ਮੋਟਰ ਕੈਰੀਅਰ ਉਹਦਾ ਗਰੁੱਪ ਜਾ ਰਿਹਾ ਸੀ, ਤਾਂ ਉਹਦੇ ਵਿੱਚ ਉਹਦੇ 'ਤੇ ਵੀ ਇਸ ਤਰ੍ਹਾਂ ਹੀ ਹਮਲਾ ਹੋਇਆ ਸੀ। ਹੁਣ ਇਹਦੇ ਲਈ ਯੂਕਰੇਨੀਅਨ ਨੂੰ ਜਾਂ ਕਿਸੇ ਨੂੰ ਕਿਹਾ ਜਾਏਗਾ, ਪਰ ਗੱਲ ਇਹ ਆ ਵੀ ਜੇ ਤੁਸੀਂ ਜ਼ੁਲਮ ਦੀ ਦਾਸਤਾਂ ਜਿਹੜੀ ਪੈ ਰਹੀ ਆ ਉਹਦੇ ਚਸ਼ਮਦੀਦ ਗਵਾਹ ਬਣ ਕੇ ਇਸ ਨੂੰ ਕਰਦੇ ਫਿਰਦੇ ਹੋ। ਪਹਿਲਾਂ ਡਾਰੀਆ ਡੁਗੀਨਾ ਜਿਹੜੀ ਇੱਕ ਜਰਨਲਿਸਟ ਸੀ, ਇੱਕ ਅਲਟਰਾ ਨੈਸ਼ਨਲਿਸਟ ਅਲੈਗਜ਼ੈਂਡਰ ਡਿਊਗਨ ਦੀ ਕੁੜੀ ਸੀ, ਉਹ ਵੀ ਉਸ ਤਰ੍ਹਾਂ ਹੀ ਕਾਰ ਬੰਬ ਉਹਦੇ 'ਤੇ ਵੀ ਹੋਇਆ ਫਰਵਰੀ 2022 'ਚ। ਅਤੇ 2022 ਦੇ ਵਿੱਚ ਤਾਂ ਫਰਵਰੀ ਦੇ ਵਿੱਚ ਇਹ ਹਮਲਾ ਹੋਇਆ। ਸੋ ਇਹ ਡਾਰੀਆ ਦਾ ਵੀ ਇਸ ਤਰ੍ਹਾਂ ਹੀ ਕਤਲ ਹੋਇਆ ਸੀ। ਸੋ ਇਸ ਦੀ ਬੜੀ ਵੱਡੀ ਇਹ ਖਬਰ ਹੈ ਵੀ ਯੂਕਰੇਨ ਜਿਹੜਾ, ਜਾਂ ਯੂਕਰੇਨੀਅਨ ਵੀ ਹੋ ਸਕਦੇ ਨੇ, ਜਾਂ ਰੂਸ ਦੇ ਵਿੱਚ ਸਾਰੇ ਜਿਹੜੇ ਨੇ ਪਸੰਦ ਤਾਂ ਇਸ ਗੱਲ ਨੂੰ ਨਹੀਂ ਕਰਦੇ ਕਿ ਇਸ ਨੇ ਧੱਕਾ ਕੀਤਾ। ਪਰ ਹੁਣ ਫਿਨਲੈਂਡ ਦੇ ਨੈਟੋ 'ਚ ਜਾਣ ਤੋਂ ਬਾਅਦ ਰੂਸ ਔਖਾ ਹੋ ਗਿਆ, ਕਿਉਂਕਿ ਬਿਲਕੁਲ ਬਰੂਹਾਂ 'ਤੇ ਨੈਟੋ ਆ ਕੇ ਬੈਠੂ। ਹੁਣ ਫਿਨਲੈਂਡ ਦੇ ਵਿੱਚ ਸਰਕਾਰ ਵੀ ਬਦਲ ਗਈ ਅਤੇ ਨੈਟੋ ਨੂੰ ਜੁਆਇਨ ਕਰ ਰਿਹਾ। ਇਸ ਤੋਂ ਬਾਅਦ ਸਵੀਡਨ ਦਾ ਨੰਬਰ ਹੈ। ਗੁਰਨਾਮ ਭੁੱਲਰ ਦਾ ਸੈਟਰਡੇ ਜਿਹੜਾ ਸ਼ੋਅ ਸੀ ਐਵਸਪੋਰਟ ਇਵੈਂਟ ਸੈਂਟਰ ਦੇ ਵਿੱਚ 2009 ਤੋਂ ਜਦ ਦੇ ਤੁਹਾਡੀ ਸੇਵਾ ਦੇ ਵਿੱਚ ਹੈ। ਖੈਰ ਪਹਿਲੇ ਤਾਂ 3-4 ਸਾਲ ਕੋਈ ਗੌਲਦਾ ਹੀ ਨਹੀਂ ਹੁੰਦਾ, ਨਵੇਂ ਨੂੰ ਨਹੀਂ ਸੱਦਦੇ। ਇਹ ਆ ਜਿਹੜੇ ਕਈ ਗਾਇਕ ਕਹਿੰਦੇ ਸਾਡਾ ਭਾਈ, ਇਹਦੇ ਬਿਨਾਂ ਸਾਹ ਨਹੀਂ ਚੜ੍ਹਦਾ। ਪਹਿਲੇ 3-4 ਸਾਲ ਕਿਸੇ ਨੇ ਨਹੀਂ, ਜੇ ਕਈ ਵਾਰ ਕਹਿਣਾ ਵੀ ਮੇਰੇ ਨਾਲ ਇੰਟਰਵਿਊ ਕਰ ਲਓ, ਕਹਿੰਦੇ ਕੋਈ ਨਾ, ਹਾਲੇ ਤੁਸੀਂ ਸੈਟਲ ਹੋ ਜਾਓ। ਅਤੇ ਪਿਛਲੇ 8-9 ਸਾਲਾਂ ਦੇ ਵਿੱਚ ਬੜੇ ਸ਼ੋਅ ਆਪਾਂ ਵੇਖੇ, ਪਰ ਜਿਹੜਾ ਉਤਸ਼ਾਹੀ ਸ਼ੋਅ ਅਤੇ ਰੂਹ ਨਾਲ ਸ਼ੋਅ ਅਤੇ ਦਿਲ ਦੀਆਂ ਗਹਿਰਾਈਆਂ ਤੋਂ ਵੀ ਤੁਸੀਂ ਲੋਕੋ ਮੈਨੂੰ ਪਿਆਰ ਕਰਨ ਵਾਲਿਓ ਅੱਜ ਬ੍ਰੇਕ ਦਿੱਤੀ, ਉਹਦੇ ਲਈ ਗੁਰਨਾਮ ਭੁੱਲਰ ਨੇ ਪਤਾ ਹੀ ਨਹੀਂ ਕਿੰਨੀ ਵਾਰ 2 ਘੰਟੇ 2.5 ਘੰਟੇ ਗਾਉਂਦੇ ਕਿਹਾ ਵੀ ਤੁਹਾਡਾ ਮੈਂ ਦੇਣਾ ਨਹੀਂ ਦੇ ਸਕਦਾ, ਜਿਹੜੇ 4000 ਬੈਠੇ ਹੋ ਤੁਸੀਂ ਵੱਡੇ ਅਰੀਨੇ ਦਾ ਮੇਰਾ ਸ਼ੌਕ ਪੂਰਾ ਕੀਤਾ, ਅਤੇ 25 'ਚ ਮੈਂ ਹੁਣ PNE ਦੇ ਵਿੱਚ ਵੱਡਾ ਸ਼ੋਅ ਕਰਨਾ। ਕਈ ਵਾਰ ਦੋਨੇ ਹੀ ਜਿਹੜੇ, ਇੱਕ ਜੇ ਬਾਹਲਾ ਖਿਲਾਰੀ ਹੋਵੇ, ਦੂਜਾ ਨਵਾਂ ਹੋਵੇ, ਉਹ ਮੋਟਰਸਾਈਕਲ ਖਿਲਾਰੀ ਪਿੱਛੇ ਬਹਿ ਜਾਵੇ, ਨਵਾਂ ਚਲਾਉਣ ਲੱਗ ਜਾਵੇ, ਉਹ ਰੌਲਾ ਪਾਈ ਜਾਂਦਾ, ਆਵਾਜ਼ ਕਰਾਉਣਾ ਗੇਅਰ ਦੀ, ਕਲੱਚ ਛੱਡਦਾ, ਰੇਸ ਛੱਡਦਾ। ਜਾਂ ਦੋਨੇ ਬਰਾਬਰ ਹੋਣ ਫਿਰ ਬੜਾ ਵਧੀਆ। ਉੱਧਰੋਂ ਗੁਰਨਾਮ ਭੁੱਲਰ ਨੂੰ ਇਹ ਸੀ ਵੀ ਮੈਨੂੰ ਬ੍ਰੇਕ ਮਿਲਣੀ ਆ ਅਰੀਨਾ 'ਚ, ਅਤੇ ਉੱਧਰੋਂ ਜਸਪ੍ਰੀਤ ਸਿੰਘ ਧਾਲੀਵਾਲ ਅਤੇ ਖੰਗੂੜਾ ਰਮਨ ਹੋਣੀ ਅਤੇ ਜੈਗ ਹੋਣੀ, ਇਹ ਕੰਨੀ ਦੇ ਕਿਆਰੇ ਵਾਂਗੂ ਵੀ ਜਾਂ ਤਾਂ ਬੁਲਬੁਲੀਆਂ ਛੱਡੂ ਜਾਂ ਸੁੱਕਾ ਹੀ ਰਹੂ। ਗੱਲ ਇਹ ਕੋਈ ਨਹੀਂ, ਪੈਸੇ ਲਈ ਤਾਂ ਕਿਰਾਇਆ ਨਹੀਂ ਸੀ, ਇੱਕ ਬ੍ਰੇਕ ਸੀ ਜਿਹਦੇ ਲਈ ਕਿਰਾਇਆ।
ਤੇ ਟਿਕਟਾਂ ਵਾਲੀ ਤੁਸੀਂ ਤਹਿ ਤੋੜਤੀ। ਵੀਰਵਾਰ ਸ਼ੁੱਕਰਵਾਰ ਦੇ 2 ਦਿਨਾਂ ਦੇ ਵਿੱਚ 3500 ਟਿਕਟ ਵਿਕ ਜਾਣੀ ਬਹੁਤ ਵੱਡੀ ਗੱਲ ਹੈ। ਜਦ ਗੁਰਨਾਮ ਭੁੱਲਰ ਉਹਨਾਂ ਨੇ ਸ਼ੋਅ ਕੀਤਾ ਆ ਕੇ, ਉਹ ਸ਼ੋਅ ਤੋਂ ਬਾਅਦ ਤੁਸੀਂ ਉਸ ਨੂੰ ਪਸੰਦ ਕੀਤਾ। ਪਸੰਦ ਕਰਨ ਤੋਂ ਬਾਅਦ ਫਿਰ ਸ਼ੋਅ ਜਿਹੜਾ ਵਿਕਿਆ ਅਤੇ ਰੂਹ ਦੇ ਨਾਲ ਰੰਗਲਾ ਪੰਜਾਬ ਵਾਲੇ ਸਾਡੇ ਜਵਾਕਾਂ ਨੇ, ਮੁੰਡੇ ਕੁੜੀਆਂ ਨੇ ਇੰਨਾ ਵਧੀਆ ਭੰਗੜਾ ਪਾਇਆ। ਦੇਵ ਸਿੱਧੂ ਨੂੰ ਮਾਣ ਦਿੱਤਾ, ਸ਼ੇਰੇ ਪੰਜਾਬ ਨੂੰ ਇਸ ਗੱਲ ਦਾ, ਕਿਉਂਕਿ ਸਾਡੇ ਮੋਢਿਆਂ 'ਤੇ ਵਜਨ ਸੀ ਕਿ ਜੇ ਅਸੀਂ ਸ਼ੋਅ ਵੇਚਣਾ ਤਾਂ ਅਸੀਂ ਉਹ ਸ਼ੋਅ ਵੇਚਣਾ ਫਿਰ, ਅਤੇ ਵੇਚ ਕੇ ਦਿਖਾਇਆ। ਵੇਚਣਾ ਕੀ, ਤੁਸੀਂ ਮਾਣ ਕਰਦੇ ਹੋ ਜਦ ਕਹਿਤਾ ਕਿ ਸ਼ੋਅ ਹੀ ਸਾਡਾ, ਬੱਲੇ ਬੱਲੇ ਹੋ ਗਈ। ਅਤੇ ਇੱਕ ਗੱਲ ਦਾ ਦੁੱਖ ਵੀ ਹੈ ਜਿਹੜਾ ਗਾਂਹ ਤੁਸੀਂ ਪਲੀਜ਼, ਤੁਸੀਂ ਭਾਈ ਹੋ ਸੁਣਨ ਵਾਲੇ, ਜਦ ਤੁਸੀਂ ਟਿਕਟਾਂ ਲੈ ਕੇ ਚਲੇ ਗਏ ਨਾ ਫਿਰ ਸ਼ੋਅ ਸੁਣੋ। ਦਾਰੂ ਪੀਣੀ ਉੱਪਰ ਲਾਈਨ 'ਚ ਖੜ੍ਹ ਕੇ 500 ਬੰਦੇ ਉੱਪਰਲੇ ਬੰਨੇ ਖੜ੍ਹੇ ਕੋਰੀਡੋਰ ਦੇ ਵਿੱਚ ਦੀ ਨਾ ਲੰਘ ਹੋਵੇ, ਇਹੋ ਨਾ ਯਾਰ ਕਰਿਆ ਕਰੋ। ਪੀ ਲਓ ਘੁੱਟ, ਪੀ ਕੇ ਆ ਕੇ ਬਹਿ ਜਾਓ ਸੀਟਾਂ 'ਤੇ, ਸੁਣੋ ਸ਼ੋਅ, ਤੁਸੀਂ ਭਰਿਆ ਹੋਵੇ, ਗਾਉਣ ਵਾਲੇ ਨੂੰ ਵੀ ਆਨੰਦ ਆਵੇ। ਪਰ ਜਦ ਤੁਸੀਂ ਨਾ ਉੱਪਰ ਚਲੇ ਜਾਂਦੇ ਹੋ ਗੇੜਾ, ਇਹ ਪਤਾ ਹੈ ਵੀ ਜਦ ਇੱਕ ਵਾਰ ਰਗਾ 'ਚ ਹੀ ਘੁੰਮ ਗਈ ਫਿਰ ਉਹ ਮੁੜ ਕੇ ਧੁਰਲੀਆਂ ਮਾਰਦਾ, ਅਗਲਾ ਕਹਿੰਦਾ ਚੱਲ ਬਾਹਰ ਨੂੰ। 2-2 3-3 ਟਿਕਟਾਂ ਲੈ ਕੇ, ਕਿਉਂਕਿ ਦੁਬਾਰਾ ਬਣ ਨਹੀਂ ਸੀ, ਕਹਿੰਦੇ ਫਿਰ ਬਾਹਰ ਜਾਵਾਂਗੇ। ਅਤੇ ਇਹ ਜਿਹੜਾ ਸ਼ੋਅ ਬਹੁਤ ਜ਼ਿਆਦਾ ਵਧੀਆ ਜਿਹੜਾ ਹੋਇਆ। ਬਾਈ ਰਾਜੂ ਹੋਣੀ, ਰਮਨ ਖੰਗੂੜਾ, ਜੈ ਖੰਗੂੜਾ ਬੱਲੇ ਬੱਲੇ ਕਰ ਦਿੱਤੀ। ਅਤੇ ਇਹਦੇ ਲਈ ਜਿੱਥੇ ਸਾਰੀ ਟੀਮ ਵਧਾਈ ਦੀ ਪਾਤਰ ਹੈ, ਇੰਨਾ ਕੁ ਸਰੀਲਾ ਮੁੰਡਾ ਗਾਉਂਦਾ, ਤੁਸੀਂ ਖਾੜਾ ਸੁਣ ਕੇ ਤੁਹਾਨੂੰ ਪਤਾ ਲੱਗੂ। ਅਗਲੇ ਜਿਹੜੇ ਕੈਲਗਰੀ, ਵਿਨੀਪੈਗ ਅਤੇ ਟੋਰਾਂਟੋ ਦੇ ਖਾੜੇ ਨੇ, ਛੱਡਿਓ ਨਾ, ਸੁਣ ਲਿਓ। ਇਹ ਮੈਂ ਨਿੱਜੀ ਤੌਰ 'ਤੇ ਤੁਹਾਨੂੰ ਬੇਨਤੀ ਕਰਦਾ। ਉਹੋ ਜਿਹੇ ਗਾਇਕ ਦੇ ਸਨਮੁਖ ਜ਼ਰੂਰ ਬਹਿਣਾ ਚਾਹੀਦਾ ਹੈ ਜਿਹੜਾ ਤੁਹਾਡਾ ਮਾਣ ਦਿਲੋਂ ਕਰੇ। ਸਟੂਡੀਓ ਦੇ ਵਿੱਚੋਂ ਪੱਲਵੀ, ਆਸ਼ੀਆ ਅਤੇ ਨਾਲ ਅਰਸ਼ ਗਏ। ਟਿਕਟਾਂ ਤਾਂ ਬਹੁਤ ਦਿੱਤੀਆਂ ਸੀ, ਬਾਕੀ ਸਾਡਾ ਸਟਾਫ ਜਾ ਨਹੀਂ ਸਕਿਆ, ਕਿਹੜੇ ਕਾਰਨ ਪਤਾ ਨਹੀਂ। ਪਰ ਇਹ ਤਿੰਨੇ ਹੀ ਬੱਚੇ, ਰੋਮਨ ਵੀ ਸੀ, ਉੱਥੇ ਪਹੁੰਚੇ, ਚੰਗਾ ਲੱਗਿਆ। ਅਤੇ ਪਰ ਇਹ ਸ਼ੋਅ ਬਹੁਤ ਵਧੀਆ ਸੀ, ਸ਼ੋਅ 'ਚ ਕੋਈ ਕਮੀ ਨਹੀਂ ਸੀ। ਅਤੇ ਔਰਗੇਨਾਈਜ਼ ਬਹੁਤ ਵਧੀਆ ਤਰੀਕੇ ਨਾਲ ਕੀਤਾ। ਅਤੇ ਗੁਰਨਾਮ ਭੁੱਲਰ ਨੇ ਮੁੜ ਕੇ ਸਾਰਿਆਂ ਨੂੰ ਪਤਾ ਹੀ ਨਹੀਂ ਕਿੰਨੀ ਵਾਰ ਧੰਨਵਾਦ ਕੀਤਾ, ਕਿੰਨੀ ਵਾਰ ਉਹਨੇ ਧੰਨਵਾਦ ਕੀਤਾ। ਗੀਤ ਮੁੰਡੇ ਦੇ ਬਹੁਤ ਵਧੀਆ ਨੇ, ਗਾਉਂਦਾ ਬਹੁਤ ਵਧੀਆ। ਇੱਕ ਉਹਦਾ ਗੀਤ ਮੈਂ ਸੁਣਾਉਣਾ। ਅਤੇ ਉਦੋਂ ਪਹਿਲਾਂ ਪਰ ਮੇਰੇ ਨਾਲ ਇੰਦਰ ਗਰੇਵਾਲ ਨੇ ਕੈਲਗਰੀ ਤੋਂ, ਹੁਣੇ ਨੋਮੀਨੇਸ਼ਨ ਜਿੱਤ ਕੇ ਹਟੇ ਨੇ, ਉਹਨਾਂ ਨਾਲ ਗੱਲ ਕਰਨੀ ਆ। ਸੋ ਸਾਰਿਆਂ ਦਾ ਧੰਨਵਾਦ ਜਿਹੜਾ ਤੁਸੀਂ ਜਾਂ ਨਿੱਜੀ ਤੌਰ 'ਤੇ ਰੇਡੀਓ ਤੋਂ, ਇਸ ਮੰਚ ਤੋਂ, ਸ਼ੇਰੇ ਪੰਜਾਬ ਤੋਂ ਕਿਹਾ ਸਾਡਾ ਨਿੱਜੀ ਸ਼ੋਅ ਹੈ। ਇਸੇ ਤਰ੍ਹਾਂ ਹੀ ਬਣਾਉਂਦੇ ਰਹੇ ਹਾਂ ਗਾਇਕਾਂ ਨੂੰ ਅਸੀਂ ਇਸ ਮੰਚ ਤੋਂ। ਹਾਂ, ਜੇ ਪ੍ਰਸਿੱਧੀ 'ਚ ਤੁਸੀਂ ਚਲੇ ਗਏ ਫਿਰ ਕਈ ਵਾਰ ਨਾ ਤੁਸੀਂ ਵਰਤ ਕੇ ਸਿੱਟਣ ਵਾਲੀ ਕਹਾਣੀ ਜਦ ਹੁੰਦੀ ਆ, ਫਿਰ ਮਨ ਟੁੱਟਦਾ। ਜੇ ਤੁਹਾਡੇ ਨਾਲ ਅਸੀਂ ਖੜਨਾ, ਤੁਹਾਨੂੰ ਵੀ ਸਾਡੇ ਨਾਲ। ਇਸੇ ਤਰ੍ਹਾਂ ਹੀ ਹਰਭਜਨ ਮਾਨ ਦਾ ਸ਼ੋਅ ਹੈ, ਸੁਣਨ ਵਾਲਾ ਜਿਹੜਾ ਸ਼ੋਅ ਹੋਊਗਾ। ਮਾਨ ਮਰਾੜਿਆਂ ਵਾਲਾ ਆ ਰਹੇ ਨੇ ਅਤੇ ਮਾਨ ਬ੍ਰਦਰਜ਼ ਦੋਨੇ ਆ ਰਹੇ ਨੇ। ਦਵਿੰਦਰ ਸਿੰਘ ਕੰਗ ਹੋਣੀ ਮੁੰਡੇ ਜ਼ੋਰ ਲਾ ਰਹੇ ਨੇ ਪੂਰਾ। ਅਤੇ ਉਹ ਵੀ ਸ਼ੋਅ ਜਿਹੜਾ 6 ਮਈ ਨੂੰ ਸਿਰੇ ਹੋਊ। ਬਾਬੂ ਸਿੰਘ ਮਾਨ ਮਰਾੜਾਂ ਵਾਲੇ ਨੇ ਗੱਲ ਕਰ ਦੇਣੀ ਹੈ ਇਸ ਵਾਰ ਆ ਕੇ ਸਿਰੇ, ਅਤੇ ਹਰਭਜਨ ਮਾਨ ਹੋਣੀ ਵੀ ਆਉਣਗੇ ਸਟੂਡੀਓ 'ਚ। ਇੰਨਾ ਸੁਚੱਜਾ ਜਿਹੜਾ ਮਾਨ ਭਰਾਵਾਂ ਨੇ, ਖੇਮੂਆਣੇ ਵਾਲਿਆਂ ਨੇ ਗਾਇਆ, ਇਹ ਇੱਦੋਂ ਉੱਪਰ ਕੁਛ ਨਹੀਂ ਹੈ। ਸੋ ਇਹ ਮਾਣ ਸਾਡਾ ਵੀ ਦੇਣਾ ਬਣਦਾ। ਇਸ ਇੰਡਸਟਰੀ ਨੂੰ ਜੇ ਜਿਉਂਦੇ ਅਸੀਂ ਰੱਖਣਾ ਹੈ ਤਾਂ ਉਸ ਇੰਡਸਟਰੀ ਨੂੰ ਜਿਉਂਦੇ ਰੱਖਣ ਲਈ ਸਾਨੂੰ ਇਹ ਸ਼ੋਅਾਂ ਦੇ ਵਿੱਚ 3 ਲੱਖ ਬੰਦੇ ਦੇ ਵਿੱਚੋਂ ਯਾਰ 1%, 1.5% ਬਣਦਾ ਜਾਣਾ ਚਾਹੀਦਾ। ਵਧੀਆ ਜਿਹੜੇ ਗਾਉਂਦੇ ਨੇ, ਵਧੀਆ ਇਨਸਾਨ ਨੇ, ਉਹਨਾਂ ਨੂੰ ਸੁਣਨ ਜ਼ਰੂਰ ਜਾਣਾ ਚਾਹੀਦਾ। ਸੋ ਇਹ ਸਾਰਿਆਂ ਦਾ ਤੁਹਾਡਾ ਧੰਨਵਾਦ, ਔਰਗੇਨਾਈਜ਼ਰਸ ਵੱਲੋਂ ਧੰਨਵਾਦ। ਅਤੇ ਸਤਿੰਦਰ ਗਿੱਲ ਆਪਣਾ ਮੁੰਡਾ ਕਹਿੰਦਾ ਲੂੰ ਕੰਡੇ ਖੜ੍ਹੇ ਕਰ ਦਿੱਤੇ ਗੁਰਨਾਮ ਸਿੰਘ ਭੁੱਲਰ ਨੇ। ਅਤੇ ਇਹ ਵਧੀਆ ਜਿਹੜਾ ਸ਼ੋਅ ਹੋਇਆ। ਅਤੇ ਇਹਦੇ ਲਈ ਸਾਰੇ ਔਰਗੇਨਾਈਜ਼ਰਸ ਨੂੰ, ਖੰਗੂੜਾ ਬ੍ਰਦਰਜ਼ ਨੂੰ ਧੰਨਵਾਦ। ਜਸਪ੍ਰੀਤ ਧਾਲੀਵਾਲ ਮੁੰਡਾ ਔਰਗੇਨਾਈਜ਼ਰ ਆ ਮੇਨ। ਅਤੇ ਕਿਹਾ ਵੀ ਗੁਰਨਾਮ ਨੂੰ, ਮੈਂ ਫਿਕਰ ਨਾ ਕਰੀ, 25 ਵਾਲਾ ਵੀ ਭਰ ਦਿਆਂਗੇ,
ਗੱਲੇ ਕੋਈ ਨਹੀਂ, ਪਰ ਐਂ ਰਹੀਂ, ਥਾਂ ਰਹੀਂ, ਪੈੜ 'ਚ ਰਹੀਂ, ਪੈੜ ਨਾ ਭੰਨੀ, ਫਿਰ ਕੋਈ ਤੰਗੀ ਨਹੀਂ। ਅੱਛਾ, ਇੰਦਰ ਗਰੇਵਾਲ ਨੇ ਮੇਰੇ ਨਾਲ ਹੁਣ ਸੁਧਾਰ ਤੋਂ। ਕੱਲ੍ਹ ਅਸਲ ਵੀਕਐਂਡ 'ਤੇ ਐਤਵਾਰ ਨੂੰ ਆਨੰਦ ਫੈਸ਼ਨ ਬਈ ਸਿੱਧੂ ਦੌਧਰੀਏ ਉਹਨਾਂ ਵੱਲੋਂ ਅਤੇ ਕੁਲਦੀਪ ਸਿੰਘ ਗਿੱਲ ਰੂਮੀ ਉਹਨਾਂ ਵੱਲੋਂ ਕੈਲਗਰੀ ਦਾ ਇੱਕ ਗੇੜਾ ਲਾਇਆ ਗਿਆ, ਜਿੱਥੇ ਸਿੱਧੂ ਉਹਨਾਂ ਨੇ, ਸਿੱਧੂ ਮਨੀ ਐਕਸਚੇਂਜ ਵਾਲਾ ਜਿਹੜਾ ਆਪਣਾ ਸਿੱਧੂ ਹੈ, ਇਸ ਨੇ ਆਨੰਦ ਫੈਸ਼ਨ ਮੰਡੀ ਉੱਥੇ ਖੋਲ੍ਹਿਆ ਕੈਲਗਰੀ। ਇੱਥੇ ਵੀ ਆਨੰਦ ਫੈਸ਼ਨ ਉਹਨਾਂ ਦਾ ਹੈਗਾ। ਅਤੇ ਉਹ ਨਾਲ ਹੀ ਸੈਟਰਡੇ ਨੂੰ ਇੰਦਰ ਗਰੇਵਾਲ ਉਹਨਾਂ ਦੀ ਨੋਮੀਨੇਸ਼ਨ ਸੀ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਵੱਲੋਂ, ਅਤੇ ਉਹ ਨੋਮੀਨੇਸ਼ਨ ਕੈਲਗਰੀ ਨਾਰਥ ਈਸਟ ਰਾਈਡਿੰਗ ਦੇ ਵਿੱਚੋਂ ਜਿੱਤੇ ਨੇ। ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੰਦਰ ਗਰੇਵਾਲ ਜੀ, ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਹਰਜੀਤ ਬਾਈ ਜੀ, ਤੁਹਾਨੂੰ ਤੇ ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਤੁਹਾਡਾ ਇਸ ਨੋਮੀਨੇਸ਼ਨ ਦਾ ਪ੍ਰੋਸੈਸ ਕਿਵੇਂ ਰਿਹਾ ਅਤੇ ਪਤਾ ਲੱਗਿਆ ਤੁਸੀਂ ਜਿੱਤੇ ਹੋ, ਅਤੇ ਆਪਣੇ ਬਾਰੇ ਅਤੇ ਆਪਣੀ ਰਾਈਡਿੰਗ ਦੇ ਬਾਰੇ ਦੱਸੋ। ਹਾਂਜੀ ਬਾਈ ਜੀ, ਪ੍ਰੋਸੈਸ ਜਿਹੜਾ ਪਹਿਲਾਂ ਰਿਹਾ ਜੀ ਆਪਣੀ ਇਲੈਕਸ਼ਨ ਦਾ ਬਹੁਤ ਸੋਹਣਾ ਰਿਹਾ ਜੀ। ਲੋਕਾਂ ਦਾ ਰਿਸਪੌਂਸ ਬਹੁਤ ਸੋਹਣਾ ਸੀਗਾ। ਸਾਡਾ ਇਹ ਕੈਲਗਰੀ ਨਾਰਥ ਈਸਟ ਰਾਈਡਿੰਗ ਵੱਜਦੀ ਆ, ਅਸੀਂ ਉੱਧਰ ਰਹਿੰਦੇ ਵੀ ਨਾਰਥ ਈਸਟ ਦੇ ਵਿੱਚ ਆ ਜੀ, ਤੇ ਇਹਦਾ ਨਾਮ ਵੀ ਕੈਲਗਰੀ ਨਾਰਥ ਈਸਟ ਰਾਈਡਿੰਗ ਆ। ਬੇਸਿਕਲੀ ਕਈ ਲੋਕ ਸਕਾਈ ਵਿਊ ਨਾਲ ਵੀ ਜਾਣਦੇ ਆ, ਪਰ ਸਕਾਈ ਵਿਊ ਹੈਗੀ ਆ ਫੈਡਰਲ ਲਈ ਜੀ, ਪਰ ਜੇ ਪ੍ਰੋਵਿੰਸ਼ੀਅਲ ਦੇਖਦੇ ਆ ਤਾਂ ਇਹਦਾ ਨਾਮ ਕੈਲਗਰੀ ਨਾਰਥ ਈਸਟ ਹੈ। ਇਹਦੇ ਦੇ ਵਿੱਚ ਆਪਣੀ ਪੰਜਾਬੀ ਵਸੋਂ ਬਹੁਤ ਜ਼ਿਆਦਾ ਆ ਜੀ। ਸੋ ਇੱਥੋਂ ਬੇਸਿਕਲੀ ਸਾਡੇ ਪੰਜਾਬੀ ਜ਼ਿਆਦਾ ਡਿਸਾਈਡ ਕਰਦੇ ਨੇ ਕਿ ਜਿਹੜੇ ਇਸ ਪੰਜਾਬੀ ਕਹਿ ਲਓ ਘੁੱਗਵਸ ਦਾ ਪਿੰਡ ਆ ਜੀ ਕੈਲਗਰੀ ਨਾਰਥ ਈਸਟ ਆ ਜਿਹੜਾ ਪੰਜਾਬੀਆਂ ਦਾ, ਤੇ ਇਹ ਡਿਸਾਈਡ ਕਰਦੇ ਇੱਥੋਂ ਦੇ 3 MLAs 2 MPL ਜਿਹੜੀਆਂ ਸੀਟਸ ਨੇ ਉਹ ਪੰਜਾਬੀ ਡਿਸਾਈਡ ਕਰਦੇ ਨੇ ਵੀ ਕਿਹਨੂੰ ਬਣਾਉਣਾ, ਕਿਹਨੂੰ ਪਿਆਰ ਦੇਣਾ। ਸੋ ਆਪਾਂ ਨੂੰ ਮਾਣ ਬਖਸ਼ਿਆ, ਬਹੁਤ ਸੋਹਣੀ ਇਲੈਕਸ਼ਨ ਹੋਈ ਆ। ਕੋਈ ਕਿਸੇ ਨਾਲ ਕਿਸੇ ਨੇ ਤੰਜ ਨਹੀਂ ਕੱਸਿਆ ਤੇ ਕਿਸੇ ਨੇ ਇੱਕ ਦੂਜੇ ਨੂੰ ਮਾੜਾ ਨਹੀਂ ਕਿਹਾ, ਬੜਾ ਪਿਆਰ ਦਿਖਾਇਆ ਇਲੈਕਸ਼ਨ ਦੇ ਵਿੱਚ। ਸਾਡੇ ਉਧਰ ਵੀ ਵੱਡੇ ਭਰਾ ਹਰਜੀਤ ਸਿੰਘ ਸਰੋਆ ਜੀ, ਉਹ ਪਹਿਲਾਂ ਪਿਛਲੀ ਕਮੇਟੀ ਦੇ ਵਿੱਚ ਚੇਅਰਮੈਨ ਰਹਿ ਚੁੱਕੇ ਨੇ ਗੁਰਦੁਆਰਾ ਸਾਹਿਬ ਦੇ, ਤੇ ਉਹਨਾਂ ਦਾ ਵੀ ਬੜਾ ਪਿਆਰ ਸੀ ਸਾਡੇ ਨਾਲ। ਚਲੋ ਇਲੈਕਸ਼ਨ ਦੇ ਵਿੱਚ ਇੱਕ ਬੰਦੇ ਨੇ ਹੀ ਜਿੱਤਣਾ ਹੁੰਦਾ, ਪਰ ਉਸ ਤੋਂ ਬਾਅਦ ਵੀ ਰਾਈਟ ਆਫਟਰ ਰਿਜ਼ਲਟ ਉਹਨਾਂ ਦਾ ਮੈਨੂੰ ਫੋਨ ਵੀ ਆਇਆ, ਉਹਨਾਂ ਨੇ ਵਧਾਈਆਂ ਵੀ ਦਿੱਤੀਆਂ ਤੇ ਮੈਨੂੰ ਇਹ ਵਿਸ਼ਵਾਸ ਵੀ ਦਿਵਾਇਆ ਕਿ ਉਹ ਨਾਲ ਮੋਢਾ ਜੋੜ ਕੇ ਖੜੇ ਆ UCP ਪਾਰਟੀ ਨੂੰ ਸਟਰੋਂਗ ਰੱਖਣ ਲਈ ਜੀ। ਤੇ ਮੈਂ ਜੇ ਆਪਦੇ ਬਾਰੇ ਦੱਸਾਂ ਜੀ, ਮੇਰਾ ਪਿਛਲਾ ਪਿੰਡ ਸੁਧਾਰ, ਗੁਰੂਸਰ ਸੁਧਾਰ ਕਹਿੰਦੇ ਆ ਆਪਾਂ ਜਿਸ ਨੂੰ, ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ। ਤਕਰੀਬਨ 20 ਕੁ ਸਾਲ ਪਹਿਲਾਂ ਅਸੀਂ ਸਾਰੇ ਪਰਿਵਾਰ ਸਮੇਤ ਕੈਨੇਡਾ ਕੈਲਗਰੀ ਵਿੱਚ ਆ ਗਏ ਸੀਗੇ ਜੀ। ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਇਸੇ ਏਰੀਏ ਦੇ ਵਿੱਚ ਰਿਹਾ ਜੀ। 20 ਸਾਲ ਹੋ ਗਏ ਨੇ, ਤੇ ਮੇਰੇ 2 ਬੱਚੇ ਨੇ ਜਿਹੜੇ ਕਿ ਸਕੂਲ ਜਾ ਰਹੇ ਨੇ, ਇੱਕ 10th ਗ੍ਰੇਡ ਵਿੱਚ ਤੇ ਇੱਕ 5th ਗ੍ਰੇਡ ਵਿੱਚ ਜੀ। ਅੱਛਾ ਬਾਈ ਜੀ, ਇੱਧਰ ਨੂੰ ਝੁਕਾਅ ਕਿਵੇਂ ਹੋਇਆ ਰਾਜਨੀਤੀ ਵਾਲੇ ਪਾਸਿਓਂ? ਤੇ ਤੁਸੀਂ ਮਕੈਨੀਕਲ ਇੰਜੀਨੀਅਰਿੰਗ ਕੀਤੀ, ਉਹ ਪਿਛਲੇ ਦੇਸ਼ 'ਚ ਕਰਕੇ ਆਏ ਜਾਂ ਇੱਥੇ ਪੜ੍ਹਾਈ ਕੀਤੀ ਆ ਕੇ? ਨਹੀਂ ਜੀ, ਮਕੈਨੀਕਲ ਇੰਜੀਨੀਅਰਿੰਗ ਮੈਂ ਕਰਕੇ ਆਇਆ ਸੀ ਜੀ ਨੈਨੀਤਾਲ ਇੰਡੀਆ ਤੋਂ, ਤੇ ਉਸ ਤੋਂ ਬਾਅਦ ਇੱਥੇ ਆਏ। ਇੱਥੇ ਥੋੜੀ ਸਟੱਡੀ ਕਰੀ, ਪਰ ਮੈਂ ਕੋਈ ਡਿਗਰੀ ਨਹੀਂ ਕਰੀ ਉਰੇ ਆ ਕੇ, ਪਰ ਬੇਸਿਕ ਸਟੱਡੀ ਫਿਰ ਇੱਥੇ ਆ ਕੇ ਕਰੀ ਸੀਗੀ। ਉਸ ਤੋਂ ਬਾਅਦ ਫਿਰ ਟਰੱਕਿੰਗ ਇੰਡਸਟਰੀ ਦੇ ਵਿੱਚ ਪੈ ਗਏ ਜੀ। ਉਸ ਤੋਂ ਬਾਅਦ ਹੁੰਦੇ ਹੋਏ ਤੇ ਹੁਣ ਟਰੱਕਿੰਗ ਕੰਪਨੀ ਦੇ ਵਿੱਚ ਸ਼ੇਅਰ ਹੋਲਡਰ ਆ ਜੀ। ਤੇ ਇੱਧਰ ਨੂੰ ਅਸੀਂ ਪਹਿਲਾਂ ਕਈ ਸਾਲ ਪਹਿਲਾਂ ਤੋਂ ਜੀ, ਜਿਵੇਂ ਚਲੋ ਗੁਰਦੁਆਰਾ ਸਾਹਿਬ ਵੀ ਮਦਦ ਕਰਦੇ ਆ ਆਪਣੇ ਭਰਾਵਾਂ ਦੀ ਜਦੋਂ ਕਦੇ ਇਲੈਕਸ਼ਨ ਹੁੰਦੀ ਆ, ਤੇ ਬੜੇ ਖੁਸ਼ ਆ ਜਿਹੜੇ ਇਸ ਵਾਰ ਸਰਬਸੰਮਤੀ ਨਾਲ ਕਮੇਟੀ ਵੀ ਚੁਣੀ ਗਈ ਆ। ਤੇ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਅਸੀਂ ਸਹੋਤਾ ਸਾਹਿਬ ਦੀ ਬੜੀ ਜਾਗ ਸਹੋਤਾ ਜੀ ਸਾਡੇ MP ਰਹਿ ਚੁੱਕੇ ਨੇ, ਉਹਨਾਂ ਦੀ ਬੜੀ ਮਦਦ ਕਰੀ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਦੀ ਫੈਡਰਲ ਦੇ ਵਿੱਚ ਜਾਗ ਸਹੋਤਾ ਜੀ ਦੀ ਮਦਦ ਕਰੀ ਸੀ। ਪ੍ਰੋਵਿੰਸ਼ੀਅਲ ਦੇ ਵਿੱਚ ਰਾਜਨ ਸਾਨੀ ਜੀ ਨਾਲ ਕਾਫੀ ਕੰਮ ਕਰਿਆ। ਸਾਡੇ ਜਿਹੜੇ ਨਾਰਥ ਈਸਟ ਦੀ ਰਾਈਡਿੰਗ ਆ ਜੀ, ਇਹਦੇ ਵਿੱਚ ਇਸ਼ੂਜ਼ ਕਈ ਨੇ ਜਿਹੜੇ ਹਲੇ ਤੱਕ ਸੋਰਟ ਆਊਟ ਨਹੀਂ ਹੋਏ। ਚਲੋ ਇੱਕ ਹੋਇਆ, ਅਨਾਊਂਸ ਹੋਇਆ ਸਕੂਲ, ਪਰ ਉਹ ਕੈਥੋਲਿਕ ਸਕੂਲ ਅਨਾਊਂਸ ਹੋ ਗਿਆ ਜੀ, ਪਰ ਲੋਕਾਂ ਦੀ ਮੰਗ ਇਹ ਸੀ ਕਿ ਪਬਲਿਕ ਸਕੂਲ ਬਣਨਾ ਚਾਹੀਦਾ। ਸੋ ਸਾਡਾ ਬੇਸ ਉਸ ਦੇ ਉੱਤੇ ਹੈ ਜੀ, ਫੋਕਸ ਉਸ ਦੇ ਉੱਤੇ। ਸਭ ਤੋਂ ਪਹਿਲਾ ਕੰਮ ਅਸੀਂ ਉਹ ਕਰਵਾਉਣਾ ਕਿ ਸਾਨੂੰ ਇੱਕ ਪਬਲਿਕ ਸਕੂਲ ਚਾਹੀਦਾ, ਜਿਹਦੀ ਡਿਮਾਂਡ ਬਹੁਤ ਦੇਰ ਤੋਂ ਆ। ਹੋਰ ਵੀ ਕੰਮ ਕਰਨ ਵਾਲੇ ਬਹੁਤ ਪਏ ਨੇ। ਮਤਲਬ ਮੈਂ ਆਪਣੇ ਸਾਰੇ ਜਿਨ੍ਹਾਂ ਨੇ ਮੈਨੂੰ ਵੋਟ ਕਰੀ ਹੈ ਜੀ, ਮੈਂ ਉਹਨਾਂ ਨੂੰ ਇਹ ਭਰੋਸੇ 'ਚ ਲੈ ਕੇ ਇੱਕ ਗੱਲ ਦਾ ਪਹਿਲਾਂ ਵਾਅਦਾ ਕਰਨਾ ਚਾਹੁੰਦਾ। ਉਸ ਤੋਂ ਬਾਅਦ ਕਿਉਂਕਿ ਮੈਂ ਇਹ ਨਹੀਂ ਚਾਹੁੰਦਾ ਕਿ ਵਾਅਦੇ ਅੱਜ 10 ਕਰ ਦਈਏ ਤੇ ਪੂਰਾ ਇੱਕ ਵੀ ਨਾ ਹੋਵੇ। 4 ਸਾਲਾਂ ਬਾਅਦ ਜਦੋਂ ਦੁਬਾਰਾ ਵੋਟਾਂ ਮੰਗਣ ਜਾਈਏ ਤੇ ਲੋਕ ਪੁੱਛਣ ਬਾਈ ਜੀ ਕਈਆਂ 10 ਗੱਲਾਂ ਸੀ, ਹੋਈਆਂ 2 ਨੇ।
ਸੋ ਆਪਾਂ 1-2 ਤੋਂ ਸਟਾਰਟ ਕਰਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਜਿਹੜੀ ਸਟ੍ਰੈਟਜੀ ਆ ਉਹ ਵੀ ਸਾਰੇ ਆਪਣੇ ਲੋਕਾਂ ਨਾਲ ਸ਼ੇਅਰ ਕਰਾਂਗੇ ਜਿੰਨੇ ਸਾਡੇ ਰਾਈਡਿੰਗ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਦੀ ਜਿਹੜੀ ਡਿਮਾਂਡਸ ਹੋਊਗੀ ਵੀ ਪਹਿਲ ਦੇ ਆਧਾਰ ਤੇ ਜਿਹੜਾ ਕੰਮ ਹੋਣਾ ਚਾਹੀਦਾ। ਮੇਰੀ ਨਿਗਾਹ ਦੇ ਵਿੱਚ ਤਾਂ ਸਕੂਲ ਹੈ, ਪਰ ਜਿਹੜੀ ਉਹ ਕਹਿਣਗੇ ਕੰਮ ਆਪਾਂ ਸਭ ਤੋਂ ਪਹਿਲਾਂ ਉਹ ਲੈ ਕੇ ਚੱਲਣਾ, ਤੇ ਕੀ ਕਰਨਾ, ਕਿੱਦਾਂ ਪਾਰਟੀਜ਼ ਦੀਆਂ ਪਾਲਿਸੀਜ਼ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨਾਲ ਡਿਸਕਸ ਕਰਾਂਗੇ ਜੀ। ਅੱਛਾ, ਤੇ ਮੈਨੂੰ ਇਹ ਦੱਸਿਓ ਜੀ ਵੀ ਵੋਟਾਂ ਫਿਰ ਅਗਲੇ ਸਾਲ ਨੇ ਜੀ? ਨਹੀਂ ਜੀ, ਇਸੇ ਵੋਟਿੰਗ ਸਾਲ ਇਸੇ ਸਾਲ ਆ ਜੀ, ਇਸੇ ਸਾਲ ਮਈ ਦੇ ਵਿੱਚ ਨੇ ਜੀ, ਐਂਡ ਆਫ ਮਈ। ਓਕੇ, ਜਿਸ ਦਿਨ ਡੇਟ ਅਨਾਊਂਸ ਹੋਗੀ, ਵੈਸੇ ਸੁਣਿਆ ਵੀ 28 ਮਈ ਦੇ ਨੇੜੇ ਹੋਣਗੀਆਂ, ਪਰ ਜਦੋਂ ਹੀ ਪਾਰਟੀ ਅਨਾਊਂਸ ਕਰੂਗੀ ਜੀ ਉਦੋਂ ਸਾਰਿਆਂ ਨੂੰ ਆਪਾਂ ਉਹ ਡੇਟਸ ਵੀ ਦੱਸਾਂਗੇ, ਫਿਰ ਆਪਣਾ ਏਜੰਡਾ ਵੀ ਦੱਸਾਂਗੇ, ਫਿਰ ਪਾਰਟੀ ਪਾਲਿਸੀਜ਼ ਬਾਰੇ ਵੀ ਡਿਸਕਸ ਕਰਾਂਗੇ ਸਾਰਾ ਕੁਝ। ਧੰਨਵਾਦ ਤੇ ਸ਼ੁਭ ਸ਼ਾਮ ਇੰਦਰ ਗਰੇਵਾਲ ਜੀ। ਧੰਨਵਾਦ ਬਾਈ ਜੀ, ਜਿਨ੍ਹਾਂ ਨੇ ਵੀ ਸਾਨੂੰ ਪਿਆਰ ਬਖਸ਼ਿਆ, ਮਾਣ ਬਖਸ਼ਿਆ, ਜਿਨ੍ਹਾਂ ਨੇ ਹਰਜੀਤ ਸਰੂਆ ਜੀ ਨੂੰ ਵੀ ਵੋਟ ਪਾਈ ਆ। ਅਲਟੀਮੇਟਲੀ ਉਹ ਵੋਟ ਗਈ ਹੈ ਜੀ UCP। ਬਿਲਕੁਲ, ਅਸੀਂ ਪਾਰਟੀ ਸਟਰੋਂਗ ਕਰਨੀ ਆ, ਦੋਨੇ ਭਰਾ ਇਕੱਠੇ ਮਿਲ ਕੇ ਚੱਲ ਰਹੇ ਆ, ਤੇ ਉਹਨਾਂ ਸਾਰੇ ਵੀਰਾਂ ਦਾ, ਜਿਹੜਾ ਤੁਹਾਡੇ ਸਰੀ ਤੋਂ ਵੀ ਵੀਰ ਪਹੁੰਚੇ ਸੀਗੇ ਜੀ, ਐਬਸਫੋਰਡ ਤੋਂ ਵੀ, BC ਤੋਂ ਖਾਸ ਕਰ, ਤੇ ਟੋਰਾਂਟੋ, ਐਡਮਿੰਟਨ, ਇਹ ਸਾਰੇ ਸ਼ਹਿਰਾਂ ਤੋਂ ਪਹੁੰਚ ਕੇ ਜਿਨ੍ਹਾਂ ਨੇ ਮਦਦ ਕਰੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਰੇਡੀਓ ਪੰਜਾਬ ਸੁਣਨ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਸ਼ੁਭ ਸ਼ਾਮ। ਸਤਿ ਸ਼੍ਰੀ ਅਕਾਲ ਜੀ। ਸਰ ਇੰਦਰ ਸਿੰਘ ਗਰੇਵਾਲ, ਜਿਹੜੇ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਨੋਮੀਨੇਸ਼ਨ ਜਿੱਤੇ ਨੇ ਕੈਲਗਰੀ ਦੇ ਵਿੱਚ, ਅਤੇ ਉਹ ਹੁਣ ਮਈ 'ਚ ਵੋਟਾਂ ਪੈਣੀਆਂ ਨੇ। ਪਿਛਲੇ ਦਿਨੀਂ ਮਨੁੱਖੀ ਅਧਿਕਾਰਾਂ ਦਾ ਸੰਗਠਨ ਹੈ ਜਿਹੜਾ ਜਸਟਿਸ ਬੈਂਸ ਦੀ ਟੀਮ ਹੈ, ਉਹਦੇ ਵਿੱਚ ਹਾਈ ਕੋਰਟ ਦੇ ਵਕੀਲ ਸਰ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਇੱਕ ਜਗਦੀਪ ਸਿੰਘ AGI ਦੀ ਗੱਲ ਦੱਸੀ ਸੀ ਆ ਕੇ, ਅਤੇ ਉਹਨਾਂ ਨੇ ਗੱਲੀ ਇਹ ਵੀ ਕਿਹਾ ਸੀ ਬਈ ਸਾਨੂੰ ਇਹ ਪਤਾ ਲੱਗਿਆ ਵੀ ਕੈਨੇਡਾ ਉਹ ਹੋ ਸਕਦਾ ਹੈ ਹੋਵੇ, ਪਰ ਲੱਭ ਜਾਣਾ ਜੇ ਹੋਇਆ ਤਾਂ ਇੱਥੇ ਪਤਾ ਲੱਗ ਜੂ। ਇਸ ਪੁਲਸੀਏ 'ਤੇ ਮਹਿੰਦਰ ਕੌਰ 75 ਸਾਲਾਂ ਦੀ ਮਾਤਾ ਪੰਜਵੜ ਵਿਲੇਜ ਦੀ, ਪੰਜਵੜ ਪਿੰਡ ਦੀ, ਜਦ ਇਹ SHO ਸੀ, ਕਿਉਂਕਿ ਫਿਰ ਬੁੱਕ ਭਰ ਕੇ ਸਟਾਰਾਂ ਦੇ KP ਗਿੱਲ ਨੇ ਇਹਨਾਂ ਦੇ ਮੂਹਰੇ ਸਿੱਟੇ, ਅਤੇ ਫਿਰ ਇਹਨਾਂ ਨੇ ਚੱਕ ਕੇ ਮਾਮਾ ਦੇ ਪੁੱਤ ਖਪਾਏ ਅਤੇ ਪਰਿਵਾਰ ਖਪਾਇਆ। ਜਿਹੜਾ ਤੁਹਾਡਾ ਭਗੌੜਾ ਹੈ ਉਹਦੇ ਪਿੱਛੇ ਜਾਓ, ਉਹਦੇ ਨਾਲ ਲੜਾਈ ਕਰੋ, ਗੋਲੀ ਚਲਾਓ, ਮੁਕਾਬਲਾ ਹੋਵੇ, ਜਿਹੜਾ ਜਿਹਨੂੰ ਮਾਰ ਗਿਆ। ਪਰ ਜਦ ਤੁਸੀਂ ਮਾਮਾ ਨੂੰ 75 ਸਾਲ ਦੀ ਇਸ ਮਾਤਾ ਨੂੰ ਚੱਕ ਕੇ ਇਹਨੇ ਖਪਾਇਆ, ਇਹ ਉਹਦੇ ਬਾਅਦ SSP ਦੇ ਰੈਂਕ ਤੱਕ ਪਹੁੰਚਿਆ। SSP ਨੂੰ ਜਾਂ ਜ਼ਿਲ੍ਹਾ SSP ਤੋਂ ਲੈ ਲੈਂਦੇ, ਉਹਨੂੰ AIG ਕਹਿਣ ਲੱਗ ਜਾਂਦੇ ਨੇ, ਫਿਰ ਅਸਿਸਟੈਂਟ ਇੰਸਪੈਕਟਰ ਜਨਰਲ। ਨਹੀਂ, ਜਦੋਂ ਜ਼ਿਲ੍ਹੇ 'ਚ ਰਹਿੰਦਾ ਜਾਂ ਕਮਾਂਡ 'ਤੇ ਰਹਿੰਦਾ ਤਾਂ ਉਹਨੂੰ SSP ਕਹਿੰਦੇ ਨੇ। ਜਦ ਇੱਧਰ ਉੱਧਰ ਕਿਤੇ ਲਾਉਂਦੇ ਨੇ ਖੁੱਡੇ ਲੈਣ ਤਾਂ AIG ਕਹਿਣ ਲੱਗ ਜਾਂਦੇ ਨੇ, ਜਾਂ ਉਹ ਕਮਾਂਡੈਂਟ ਆ ਜਾਂ ਜ਼ਿਲ੍ਹੇ ਦਾ SSP ਆ, SSP ਵਿਜੀਲੈਂਸ ਆ। ਇਸ ਨੇ ਪੰਜਵੜ ਪਿੰਡ ਦੇ ਵਿੱਚੋਂ ਮਹਿੰਦਰ ਕੌਰ, ਜਿਹੜੀ ਪਰਮਜੀਤ ਸਿੰਘ ਪੰਜਵੜ ਖਾਲਿਸਤਾਨ ਕਮਾਂਡੋ ਫੋਰਸ ਦਾ ਜਿਹੜਾ ਜਨਰਲ ਸੀ, ਉਸ ਦੀ ਮਾਤਾ ਨੂੰ ਚੱਕ ਕੇ ਮਾਰ ਦਿੱਤਾ। ਅਤੇ ਇਹ 1992 ਦੀ ਗੱਲ ਹੈ, 94 'ਚ ਕੇਸ ਚੱਲਿਆ, ਅਤੇ ਫਿਰ ਆ ਕੇ ਆਹ ਮਹੀਨਾ ਕੁ ਪਹਿਲਾਂ, 2 ਮਹੀਨੇ ਪਹਿਲਾਂ, ਇਹਦੇ ਵਿੱਚ ਇਹਨੂੰ ਦੋਸ਼ੀ ਪਾਇਆ, ਪਰ ਇਹ ਸਾਲ ਪਹਿਲਾਂ ਹੀ ਨੌਕਰੀ ਛੱਡ ਕੇ ਉੱਥੋਂ ਟਿੱਬਿਆ ਆ, ਅਤੇ ਜਿਹੜੀ ਕਮਾਈ ਹੋਊ ਖੂਨ ਨਾਲ ਰੱਤੀ, ਉਹ ਵੀ ਜੇ ਉਰੇ ਆ ਤਾਂ ਉਰੇ ਹੀ ਲੈ ਕੇ ਆਇਆ ਹੋਊ, ਉੱਥੇ ਤਾਂ ਨਹੀਂ ਛੱਡੀ ਹੋਣੀ। ਇੱਕ ਹੋਰ ਕੇਸ ਜਿਹੜਾ ਪਿਛਲੇ ਦਿਨੀ ਸਰਦਾਰ ਵੇਰਕੇ ਉਹਨਾਂ ਨੇ ਜਿੱਤਿਆ, ਤੁਸੀਂ ਦੇਖੋ ਸਹੀ ਹੋਇਆ ਕੀ ਉਸ ਸਮੇਂ। ਇਹ ਟੀਮ ਜੇ ਨਾ ਹੋਵੇ ਉੱਥੇ ਕਿਹਨੇ ਪੁੱਛਣਾ? ਮਨੁੱਖੀ ਹੱਕਾਂ ਦੇ ਵਕੀਲ ਬਥੇਰੇ ਬੈਠੇ ਆ ਉੱਥੇ, ਵੱਡੀਆਂ ਕੋਠੀਆਂ ਵਾਲੇ, ਪਰ ਫਰੀ ਕਿਸੇ ਦੀ ਸੇਵਾ ਕਰਨੀ, ਆਪਣੀਆਂ ਗੱਡੀਆਂ ਦੇ ਵਿੱਚੋਂ ਲਿਆ ਕੇ ਗਵਾਹ ਢੋਣੇ, ਇਹ ਸੌਖੇ ਕੰਮ ਨਹੀਂ ਹੈ। ਅਤੇ ਸਰਕਾਰ ਦੇ ਨਾਲ, ਪੁਲਿਸ ਦੇ ਨਾਲ ਪੰਗੇ 'ਚ ਰਹਿਣਾ ਇਹ ਬੜਾ ਔਖਾ ਹੈ। ਹੁਣ ਕੀ ਹੋਇਆ ਹੈ 1992 ਦੇ ਵਿੱਚ, ਦੇਖੋ ਤੁਸੀਂ ਉੱਥੇ ਵਰਤਿਆ ਕੀ। ਫੌਜ ਦੀ ਨੌਕਰੀ ਕਰਕੇ ਪਿਆਰਾ ਸਿੰਘ ਆਇਆ, ਨਾਲ ਪਿਆਰਾ ਸਿੰਘ, ਨਾਲ ਹਰਫੂਲ ਸਿੰਘ ਉਹਦਾ ਪੁੱਤ, ਭਤੀਜਾ ਗੁਰਦੀਪ ਸਿੰਘ, ਇੱਕ ਰਿਸ਼ਤੇਦਾਰ ਸਵਰਨ ਸਿੰਘ। ਤਰਨਤਾਰਨ ਦੇ ਵਿੱਚ ਜਿਉਬਾਲ ਪਿੰਡ ਹੈ, ਉੱਥੋਂ ਜੁਲਾਈ 23, 1992 ਨੂੰ ਚੱਕ ਲਏ। ਅਤੇ ਜਦ ਚੱਕ ਲਏ, ਇਹਦੇ ਵਿੱਚ
ਜਿਹੜਾ ਗੁਰਦੀਪ ਸਿੰਘ ਸੀ ਹਰਪੂਲ ਸਿੰਘ ਦਾ ਪਿਆਰਾ ਸਿੰਘ ਦਾ ਭਤੀਜਾ, ਉਹ ਬਿਜਲੀ ਬੋਰਡ ਦੇ ਵਿੱਚ ਸੀ। ਉਹ ਬਿਜਲੀ ਬੋਰਡ ਦੇ ਵਿੱਚ ਸੀ, ਬਿਜਲੀ ਵਾਲੇ ਯੂਨੀਅਨ ਵਾਲੇ ਜਾ ਕੇ ਖੂਬੀ ਰਾਮ ਨੂੰ ਮਿਲੇ, ਜਿਹੜਾ SP ਆਪਰੇਸ਼ਨ ਸੀ। ਖੂਬੀ ਰਾਮ ਨੇ ਰੁੱਕਾ ਲਿਖਤਾ, ਉਹੀ ਖੂਬੀ ਰਾਮ ਜਿਹੜਾ ਸਿਕਿਉਰਿਟੀ ਦਾ ਇੰਚਾਰਜ ਰਿਹਾ ਰਾਜੇ ਦਾ। ਅਤੇ ਪੰਜਾਬ ਦੇ ਮੱਥੇ 'ਤੇ ਕਲੰਕ ਜਿਨ੍ਹਾਂ ਦੇ ਪੁੱਤ ਚੱਕ ਕੇ ਜਿਹੜੇ ਬੰਦੇ ਨੇ ਖਪਾਏ, ਉਹਨਾਂ ਦੇ ਉੱਪਰੇ ਰਾਜ ਕਰਦੇ ਬੰਦੇ ਦੀ ਸੱਜੀ ਬਾਂਹ। ਰਾਜਾ ਸ਼ਰਲਾ ਵੀ ਗਜਾਉਣ ਨਹੀਂ ਸੀ ਜਾਂਦਾ ਖੂਬੀ ਰਾਮ ਤੋਂ ਬਿਨਾਂ। ਇੱਕ ਖੂਬੀ ਰਾਮ ਅਤੇ ਦੂਜੀ ਬੀਬੀ ਜਿਹੜੀ ਪਾਕਿਸਤਾਨ ਵਾਲੀ, ਬਸ ਦੋਨੇ ਹੀ ਸੀ ਜਿਨ੍ਹਾਂ ਦੇ ਆਲੇ ਦੁਆਲੇ। ਇੱਕ ਕੜਛਮਾਂਜ ਵੀ ਕੁਛ ਗਏ ਹੋਏ ਸੀ ਇੱਥੋਂ, ਜਿਹੜੇ ਕਹਿੰਦੇ ਅਸੀਂ ਬੱਕਰਾ ਬਣਾ ਕੇ ਖਿਲਾਉਂਦੇ ਹਾਂ, ਬਸ ਉਹਨਾਂ ਨੂੰ ਇਹੀ ਸੀ। ਉਹ ਕੜਛੇ ਮਾਂਜਦੇ ਰਹੇ 4 ਸਾਲ ਅਤੇ ਆਹ ਦੇਸ਼ਾਂ 'ਚੋਂ ਗਏ ਸੀ ਕਈ। ਸੋ PSCB ਦੇ ਇਸ ਇੰਪਲਾਈ ਨੇ ਜਾ ਕੇ ਖੂਬੀ ਰਾਮ ਮਿਲਿਆ। ਖੂਬੀ ਰਾਮ ਕਹਿੰਦਾ ਰੁੱਕਾ ਲੈ ਜਾਓ ਗੋਇੰਦਵਾਲ ਦੇ DSP ਨੂੰ, ਉਹ ਛੱਡ ਦੂ। ਉਹਦੇ ਬਾਅਦ ਇਹ ਚਾਰੇ ਨਹੀਂ ਲੱਭੇ। ਇਹ 'ਚ ਨਾਂ ਤਾਂ ਕਈਆਂ ਦਾ ਸੀ, ਪਰ ਇਹ 'ਚ ਭੁਪਿੰਦਰਜੀਤ ਸਿੰਘ, ਰਾਮਨਾਥ, ਨਾਜਰ ਸਿੰਘ ਬਰੀ ਹੋ ਗਏ। ਪਰ ਇਹਦੇ 'ਤੇ ਸੁਰਿੰਦਰਪਾਲ, ਤੇਗ ਬਹਾਦਰ, ਨਾਜਰ ਸਿੰਘ, ਰਾਮਨਾਥ ਅਤੇ ਭੁਪਿੰਦਰਜੀਤ, ਅਤੇ 5 'ਤੇ ਜਿਹੜੇ ਕੇਸ ਚੱਲੇ। ਹੁਣ 5 ਤਰੀਕ ਨੂੰ ਸਜ਼ਾ ਬੋਲਣੀ ਹੈ। 5 ਤੋਂ ਬਾਅਦ ਵੇਰਕਾ ਉਹਨਾਂ ਨੂੰ ਲੈ ਕੇ ਆਊਂਗਾ ਮੈਂ, ਦੱਸਣਗੇ ਜਿੱਦਣ ਸਜ਼ਾ ਬੋਲੂ। ਇਹ ਕੇਸ ਜਿਹੜਾ 11 ਵਰ੍ਹੇ ਤੱਕ ਸਟੇ ਰੱਖਿਆ, 11 ਵਰ੍ਹੇ ਤੱਕ, ਪਰ ਇਹ ਲੜਦੇ ਰਹੇ CBI ਦੇ ਵਿੱਚ। ਅਤੇ ਅਖੀਰ 67 ਬਿਜ਼ਨਸ ਇਹਦੇ 'ਤੇ ਜਿਹੜੇ ਨੇ ਵਿਟਨੈਸ ਆਏ, ਅਤੇ ਉਹਦੇ ਬਾਅਦ ਹੁਣ ਇਹਨਾਂ ਨੇ ਇਹ ਬੰਦੇ ਜਿਹੜੇ ਨੇ, ਇਹਨਾਂ ਦੇ ਵਿੱਚ CBI ਨੇ FIR ਰਜਿਸਟਰਡ ਕੀਤੀ ਸੀ ਭੁਪਿੰਦਰਜੀਤ ਦੇ, ਅਤੇ ਜਾਂ DSP ਗੋਇੰਦਵਾਲ ਸੀ, ਇੰਸਪੈਕਟਰ ਸੁਰਿੰਦਰਪਾਲ ਸੀ, SHO ਗੋਇੰਦਵਾਲ ਸੀ, ਇੱਕ ਤੇਗ ਬਹਾਦਰ ASI ਸੀ ਗੋਇੰਦਵਾਲ ਸਟੇਸ਼ਨ ਦੇ ਵਿੱਚ। ਨਾਂ ਦੇਖੋ ਕਿਹੋ ਜਿਹੇ ਰੱਖੇ ਨੇ। CBI ਨੇ ਚਾਰਜਸ਼ੀਟ ਫਰਵਰੀ 2000 ਦੇ ਵਿੱਚ ਭੁਪਿੰਦਰਜੀਤ, ਸੁਰਿੰਦਰਪਾਲ, ਤੇਗ ਬਹਾਦਰ, ਨਾਜਰ ਸਿੰਘ, ਰਾਮਨਾਥ, ਇਹ 5 'ਤੇ ਹੋਈ। ਅਤੇ ਇਹਦੇ 'ਚੋਂ ਹੁਣ ਸਜ਼ਾ ਕਿਹਨੂੰ ਬੋਲਦੀ ਹੈ? ਇਹ ਸੁਰਿੰਦਰਪਾਲ ਸਿੰਘ ਇਹਦੇ ਵਿੱਚ ਮੇਨ ਜਿਹੜਾ ਉਹ ਗਿਲਟੀ, ਉਹ CBI ਨੇ ਕਿਹਾ। ਭੁਪਿੰਦਰਜੀਤ, ਰਾਮਨਾਥ ਅਤੇ ਨਾਜਰ ਸਿੰਘ ਇਹਦੇ ਵਿੱਚੋਂ ਬਰੀ ਕੀਤੇ ਨੇ। 31 ਸਾਲ ਹੋ ਗਏ। ਅੱਛਾ, ਹੁਣ ਜਿਹੜੀ ਗੱਲ ਤੁਹਾਡੇ ਨਾਲ ਮੈਂ ਕਰਨੀ ਹੈ, ਕੁਝ ਸਮਾਂ ਸੀ ਕੈਨੇਡਾ ਦੇ ਵਿੱਚ ਇਹ ਪੰਜਾਬ ਪੁਲਿਸ ਦੇ ਜਿਹੜੇ ਉਸ ਸਮੇਂ ਦੇ ਅਫਸਰ ਰਹੇ ਨੇ 78 ਤੋਂ ਲੈ ਕੇ 92 ਤੱਕ ਦੇ, ਉਹਨਾਂ ਨੂੰ ਵੀਜ਼ੇ ਨਹੀਂ ਸੀ ਇਹ ਦੇਸ਼ ਦਿੰਦਾ। ਉਹ ਕਹਿੰਦੇ ਤੁਹਾਨੂੰ ਨਹੀਂ ਇੱਥੇ ਬਣਨ ਦੇਣਾ ਸੀ, ਤੁਹਾਡੇ ਹੱਥ ਬੇਗੁਨਾਹਾਂ ਦੇ ਖੂਨ ਨਾਲ ਰੰਗੇ ਹੋਏ ਨੇ। ਅਤੇ ਹੁਣ ਪੁੱਛਦਾ ਹੀ ਕੋਈ ਨਹੀਂ। ਚਲੋ ਜਿਹੜੇ 92 ਦੇ ਬਾਅਦ ਦੇ ਭਰਤੀ ਨੇ, ਜਿਹੜੇ ਕੁਛ ਤਰੱਕੀਆਂ ਕਰ ਗਏ, ਉਹ ਇਹਨਾਂ 'ਚ ਕੁਛ ਨਹੀਂ ਹੈ ਉਹਨਾਂ ਦਾ। ਪਰ ਇਹ ਜਿਹੜੇ ਪਹਿਲੇ ਸੀ, ਹੁਣ ਕੋਈ ਇੱਥੇ ਆ ਕੇ ਲੁਕ ਗਿਆ, ਕੋਈ ਆ ਗਿਆ, ਅਤੇ ਉਹਦੇ ਬਾਅਦ ਜਿਹੜਾ ਧਨ ਆ ਰਿਹਾ, ਉਹ ਧਨ ਕਿਹਦਾ? ਉਹ ਹੁਣ ਦੋਹਰੀ ਮਾਰ ਪੈ ਰਹੀ ਆ ਸਾਨੂੰ ਦੋ ਪਾਸਿਓਂ। ਪਹਿਲਾਂ ਵੀ ਪਈ, ਆ ਜਿਹੜੇ ਵਿਦਿਆਰਥੀ ਸਾਡੇ ਆ ਰਹੇ ਨੇ, ਪੰਜਾਬ ਦਾ ਖਜ਼ਾਨਾ ਵੀ ਲੁੱਟਿਆ ਜਾ ਰਿਹਾ ਇਹਨਾਂ ਰਾਹੀਂ। ਉਹਦੇ ਬਾਅਦ ਜਦ ਇਹ ਉਰੇ ਆਉਂਦੇ ਨੇ, ਇੱਥੇ ਆ ਕੇ ਫੇਰ ਇਹ ਸ਼ਿਕਾਰ ਹੁੰਦੇ ਨੇ। ਇਸੇ ਤਰ੍ਹਾਂ ਹੀ ਇਹ ਨੇ ਜਿਨ੍ਹਾਂ ਨੇ ਹਰਾਮ ਦੇ ਪੈਸੇ ਉੱਥੇ ਕਮਾਏ ਨੇ, ਲੋਕਾਂ ਦਾ ਖੂਨ ਇਹਨਾਂ ਜੋਕਾਂ ਨੇ ਚੂਸਿਆ। ਇਹ ਹੁਣ ਧੜਾ ਧੜ ਮਿਲੀਅਨਸ ਆਫ ਡਾਲਰ ਉੱਥੋਂ ਟਰਾਂਸਫਰ ਕਰ ਰਹੇ ਨੇ। ਅਤੇ ਇੱਥੇ ਆ ਕੇ ਹੁਣ ਅਸੀਂ ਦੂਸਰੇ ਸ਼ਿਕਾਰ ਅਸੀਂ ਹਾਂ, ਜਿੱਥੇ ਇੱਕ 7 ਲੱਖ ਵਾਲੀ ਚੀਜ਼ ਇਹ 9 ਲੱਖ ਦੀ ਲੈਣਗੇ, ਕਿਉਂਕਿ ਇਹਨਾਂ ਨੇ ਤਾਂ ਕਮਾਈ ਹੋਏ ਇਹ ਆ। ਜਿਹਨੇ 7 ਲੱਖ ਦੀ ਇੱਥੇ ਲੈਣੀ ਸੀ, ਜਿਹੜਾ ਲਟਾ ਪੀਂਗ ਹੋਇਆ, ਉਹਦੇ ਕੋਲ 20% ਜੁੜਦਾ ਨਹੀਂ, 1.5 ਲੱਖ। ਨੰਬਰ 2, ਸਾਡੀ ਇੱਥੇ ਸਿਸਟਮ ਦੇ ਵਿੱਚ ਇਹ ਗਦਲ ਚੌਦੇ ਪਾ ਰਹੇ ਨੇ। ਇੱਥੇ ਆ ਕੇ ਕਿਹੜਾ ਟਿਕਣਾ, ਇਹਨਾਂ ਨੇ ਟਿਕਣਾ ਤਾਂ ਹੈ ਨਹੀਂ। ਜਿਹਨੂੰ ਟੌਂਕਰਨ ਦਾ ਸਵਾਦ ਪੈ ਜਾਵੇ, ਉਹ ਬਿਨਾਂ ਡਾਂਗ ਤੋਂ ਹਟਦਾ ਨਹੀਂ। ਫਿਰ ਜੇ ਢੂਹੇ 'ਤੇ ਵੱਜਦੀ ਆ ਫੇਰ ਹਟਦਾ। ਜਿਹੜਾ ਆਉਂਦਾ ਉੱਥੋਂ ਭੱਜਦਾ, ਅਤੇ ਵੀਜ਼ਾ ਕੈਨੇਡਾ ਦਾ ਲੈ ਕੇ ਜਾ, ਵੜ ਕੇ ਦਿਖਾਓ ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਕਿਤੇ ਯੂਰਪ ਦੇ ਵਿੱਚ। ਸਤੰਬਰ 11 ਤੋਂ ਬਾਅਦ ਕੋਈ $5000 ਮੂਵ ਕਰਕੇ ਦਿਖਾਓ ਅਮਰੀਕਾ ਦੇ ਵਿੱਚ, ਕਿਸੇ ਬੈਂਕ ਦੇ ਵਿੱਚੋਂ ਕਿਤੇ ਲੈ ਕੇ ਜਾ ਕੇ ਦਿਖਾਓ। ਇੱਥੇ ਪੁੱਛਣ ਵਾਲਾ ਹੀ ਕੋਈ ਨਹੀਂ। ਭਰ ਕੇ ਟੈਚੀ ਉੱਧਰੋਂ ਇੱਧਰ ਨੂੰ, ਇੱਧਰੋਂ ਉੱਧਰ ਨੂੰ। ਅਤੇ ਇਹਨਾਂ ਦੇ ਲਈ ਇਹ ਸਰਕਾਰਾਂ ਦਾ ਕੋਈ ਬੰਨ ਸੁਭ
ਜਾਂ ਇਹਨਾਂ ਦੇ ਖਿਲਾਫ ਕੋਈ ਮੁਹਿੰਮ ਹੋਵੇ, ਇਹਨਾਂ ਦੀਆਂ ਫੋਟੋਆਂ ਪਤਾ ਲੱਗਣ ਤੇ ਗੁਆਂਢ 'ਚ ਕਿਸੇ ਨੂੰ ਪਤਾ ਤਾਂ ਲੱਗ ਜਾਵੇ ਇਹੋ ਜਿਹਾ ਇੱਥੇ ਰਹਿੰਦਾ, ਤਾਂ ਇਹਨਾਂ ਨੂੰ ਇੱਥੇ ਦੇ ਕਾਨੂੰਨ ਦੇ ਹਿਸਾਬ ਖਿਲਾਫ ਇਹ ਗਏ ਨੇ, ਇੱਥੇ ਇਹਨਾਂ ਨੂੰ ਫੜਾਇਆ ਜਾਵੇ। ਇਹਨਾਂ ਨੂੰ ਸੇਫ ਹਾਰਬਰਿੰਗ ਵੀ ਹੋ ਗਈ, ਇੱਥੇ ਆ ਕੇ ਵੀ ਰਹਿ ਰਹੇ ਨੇ ਤੇ ਉੱਥੇ ਜਾ ਕੇ ਜਿੱਥੋਂ ਉਸ ਧਰਤੀ ਤੋਂ ਆਏ ਨੇ ਉੱਥੇ ਚੱਕ ਕੇ ਇਹਨਾਂ ਨੇ ਲੋਕਾਂ ਨੇ ਖਪਾਤੇ ਤੇ 31 ਸਾਲਾਂ ਬਾਅਦ ਕੇਸ ਨਿਕਲ ਰਹੇ ਨੇ। ਤੁਸੀਂ 31 ਸਾਲ ਦਾ ਸਮਾਂ, ਇੱਕ ਮਿਲਟਰੀ 'ਚ ਸਰਵ ਕੀਤਾ ਕਰਕੇ ਆਇਆ ਬੰਦਾ, ਨਾਲ ਉਹਦਾ ਪੁੱਤ, ਨਾਲ ਉਹਦਾ ਭਤੀਜਾ, ਚੌਥਾ ਉਹਦਾ ਰਿਸ਼ਤੇਦਾਰ, ਚੱਕ ਲਿਆ, ਚਾਰੇ ਖਪਾਤੇ। 5 ਤਰੀਕ ਨੂੰ, ਅੱਜ ਹੁਣ 3, ਉੱਥੇ 3 ਦੀ ਰਾਤ ਹੋ ਗਈ, 2 ਦਿਨ ਨੇ, ਫਿਰ ਲੈ ਕੇ ਆਵਾਂਗੇ ਵੇਰਕੇ ਉਹਨਾਂ ਨੂੰ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਕੈਨੇਡਾ ਦੇ ਵਿੱਚ ਇਹਨਾਂ ਲੋਕਾਂ ਦਾ ਪੈਸਾ, ਇਹ ਆਮ ਗੱਲ ਚੱਲਦੀ ਹੈ, ਆਮ ਗੱਲ ਸਰੀ 'ਚ ਚੱਲਦੀ ਹੈ, ਆਮ ਗੱਲ ਬਰੈਂਪਟਨ ਚੱਲਦੀ ਹੈ, ਪੈਸਾ ਬਹੁਤ ਆ ਰਿਹਾ, ਪੈਸਾ ਬਹੁਤ ਆ ਰਿਹਾ। ਪੈਸਾ ਕਿਹਦਾ ਆ ਰਿਹਾ? ਆਪਾਂ ਤਾਂ ਵੇਚ ਕੇ ਨਹੀਂ ਲਿਆ ਰਹੇ, ਆਪਣੇ ਤਾਂ ਹੈ ਹੀ ਨਹੀਂ ਉੱਥੇ ਕੁਛ। ਕੌਣ ਲਿਆ ਰਿਹਾ ਪੈਸਾ? ਜਿਨ੍ਹਾਂ ਨੇ ਉੱਥੇ ਲੁੱਟਿਆ, ਲੋਕਾਂ ਤੋਂ ਲੁੱਟਿਆ, ਨਾਲੇ ਚੱਕ ਕੇ ਬੰਦੇ ਖਪਾਏ। ਇਹਨੇ ਸਾਲ ਪਹਿਲਾਂ ਜਗਦੀਪ ਨੇ ਲਈ ਆਪਣੀ ਰਿਟਾਇਰਮੈਂਟ ਤੇ ਆ ਗਿਆ ਇੱਥੇ। ਜਿਹੜੀ ਖਬਰ ਵੇਰਕੇ ਉਹਨਾਂ ਕੋਲੋਂ ਇਹ ਹੈ ਕਿ ਇਹ ਬੰਦਾ ਕੈਨੇਡਾ ਗਿਆ, ਉਸਦੇ ਬੱਚੇ ਇੱਥੇ ਨੇ। ਨੰਬਰ 2, ਹੁਣ ਅਦਾਲਤ ਨੇ ਭਗੌੜਾ ਕਰਾਰ ਦਿੱਤਾ। ਹੁਣ ਲੀਗੈਲਿਟੀ ਦੇ ਵਿੱਚ ਲੱਭ ਵੀ ਸਕਦੇ ਹੋ ਤੁਸੀਂ, ਜੇ ਕਿਸੇ ਕੋਲ ਨਿਗਾਹ ਹੋਵੇ, ਕਿਸੇ ਨੂੰ ਪਤਾ ਹੋਵੇ, ਪਤਾ ਜ਼ਰੂਰ ਹੋਊ ਕਿਸੇ ਨੂੰ, ਇਹਦੀ ਖਬਰ ਕਰੋ। ਇਹ ਫੜਿਆ ਜਾਣਾ ਚਾਹੀਦਾ। ਲੋਕਲ ਲਾ ਐਨਫੋਰਸਮੈਂਟ ਨੂੰ ਦੱਸਣਾ ਚਾਹੀਦਾ ਵੀ ਇਹ ਪ੍ਰੋਕਲੇਮਡ ਅਫੈਂਡਰ ਆ, ਫੜੋ ਇਹਨੂੰ। ਇਹਦੇ ਤੇ ਕੰਮ ਕਰਕੇ ਰੈੱਡ ਕਾਰਨਰ ਨੋਟਿਸ ਹੋਵੇ, ਜਿਵੇਂ ਰੈੱਡ ਕਾਰਨਰ ਨੋਟਿਸ ਬਾਕੀਆਂ ਲਈ ਹੁੰਦਾ ਤੇ ਇਹ ਕਾਤਲਾਂ ਲਈ ਵੀ ਹੋਵੇ। 604 204 0600 ਇਹ ਜਿਹੜੇ ਕਾਤਲਾਂ ਦਾ ਟੋਲਾ ਹੈ, ਜਾਂ ਇਹ ਪੈਸੇ ਉੱਥੋਂ ਦੇ ਲੋਕਾਂ ਦਾ ਖੂਨ ਚੂਸ ਕੇ, ਚਾਹੇ ਹੁਣ ਦੇ ਵੀ ਰਾਜਨੀਤਿਕ ਨੇ, ਕਿਹਦਾ ਪੈਸਾ? ਉਹ ਪੰਜਾਬ ਦਾ ਪੈਸਾ। ਕਿਹਦਾ ਰੇਤਾ? ਪੰਜਾਬ ਦਾ। ਕਿਹਦਾ ਪਾਣੀ? ਪੰਜਾਬ ਦਾ। ਕਿਹਦੀ ਬਜਰੀ? ਪੰਜਾਬ ਦੀ। ਤੇ ਕਿਹਨਾਂ ਨੂੰ ਲੁੱਟ ਕੇ ਆਇਆ? ਪੰਜਾਬ ਦੇ ਲੋਕਾਂ ਨੂੰ। ਇੱਥੇ ਫੇਰ ਸਾਡੀ ਹਿੱਕ ਤੇ ਦੀਵਾ, ਜਿਹੜੀ 12 ਲੱਖ ਦੀ ਚੀਜ਼ ਆ 14 ਦੀ ਲਵਾਂਗੇ, 15 ਦੀ ਲਵਾਂਗੇ, ਕਿਉਂਕਿ ਕਿਹੜਾ ਗਿਣ ਕੇ ਲਏ ਨੇ, ਨਾ ਹੀ ਗਿਣ ਕੇ ਦੇਣੇ ਨੇ। 604 204 0600 ਤੁਸੀਂ ਇਸ ਵਿਸ਼ੇ ਬਾਰੇ ਗੱਲ ਕਰਨੀ ਚਾਹੋ, ਕਿਉਂਕਿ 30 31 ਸਾਲਾਂ ਦੇ ਬਾਅਦ ਇਨਸਾਫ ਮਿਲਿਆ। 31 ਸਾਲ, 3 ਦਹਾਕੇ। ਕਿਤੇ ਇਹਨਾਂ ਨੇ ਜਦ ਚੱਕ ਕੇ ਮਾਰੇ ਨੇ, ਜ਼ਿਆਦਾ ਮਾਤਾ ਮਹਿੰਦਰ ਕੌਰ ਵਰਗੀਆਂ ਮਾਵਾਂ ਮਾਰੀਆਂ ਨੇ, ਕਿਤੇ ਇਹਨਾਂ ਨੂੰ ਪਤਾ ਸੀ ਜਗਦੀਪ ਵਰਗਿਆਂ ਨੂੰ ਵੀ ਸਾਡੇ ਤੇ ਕਿਤੇ ਪਊਗਾ ਪੰਗਾ। ਪਰ ਕੁਦਰਤ ਦਾ ਵਤੀਰਾ ਜਿਹੜਾ ਹੈ ਉਹ ਬਹੁਤ ਵਧੀਆ, ਕਿਤੇ ਨਾ ਕਿਤੇ ਕੁਛ ਜ਼ਰੂਰ ਚੱਲਦਾ ਰਹਿੰਦਾ, ਕੋਈ ਨਾ ਕੋਈ ਲਿਖਤ ਪੜ੍ਹਤ ਕਰਨ ਵਾਲਾ ਕਿਤੇ ਬੈਠਾ। ਨਵਨੀਤ ਸਿੰਘ ਸੇਖੋਂ ਜੀ, ਲਾਈਨ ਨੰਬਰ 1। ਹੈਲੋ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਪਹਿਲਾਂ ਤਾਂ ਸਲਾਮ ਆ ਤੁਹਾਡੀ ਦੀਦਾ ਦਲੇਰ ਨੂੰ ਬਾਈ ਜੀ, ਕੋਈ ਗੱਲ ਹੀ ਨਹੀਂ ਕਰਦਾ, ਨਹੀਂ ਤਾਂ ਤੇ ਖਾਸ ਕਰਕੇ ਨਾ ਜਿਹੜੇ ਆਪਣੇ ਪੰਥਕ ਆਗੂ ਵੀ ਨੇ, ਉਹਨਾਂ ਦਾ ਫਰਜ਼ ਬਣਦਾ ਜੀ। ਦੇਖੋ ਆਪਾਂ ਮਿਹਣੇ 'ਚ ਨਾ ਪਈਏ, ਪਰ ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਲਿਸਟਾਂ ਕਢਾਈਆਂ ਜਾ ਸਕਦੀਆਂ ਨੇ। ਜਿਹੜਾ ਮਿਲਟਰੀ 'ਚ ਜੌਬ ਕਰਦਾ ਜਾਂ ਜਿਹੜਾ ਪੁਲਿਸ ਕਰਦਾ, ਇੱਕ ਜਦੋਂ ਕੈਨੇਡੀਅਨ ਵੀਜ਼ੇ ਲਈ ਅਪਲਾਈ ਵੀ ਕਰਦੇ, ਕਿ ਫਾਰਮ 'ਚ ਕਾਲਮ ਵੀ ਆਉਂਦਾ ਵੀ ਤੁਸੀਂ ਕਿਸੇ ਜੈਨੋਸਾਈਡ 'ਚ ਹਿੱਸਾ ਤਾਂ ਨਹੀਂ ਰਹੇ, ਉਹ ਉਹਨਾਂ ਨੂੰ ਮਾਰਕ ਕਰਨਾ ਪੈਂਦਾ। ਤੇ ਉਹ ਟਾਈਮ ਲਾਈਨ ਦੇ ਵਿੱਚ ਜੈਨੋਸਾਈਡ ਹੋਇਆ ਉੱਥੇ, ਉਹ ਡਿਕਲੇਅਰ ਵੀ ਹੋ ਗਿਆ, ਹੈ ਨਹੀਂ। ਤੇ ਪਰ ਉਹ ਆਈ ਇੰਨੇ ਰਹੇ ਆ, ਜੇ ਨਾਂ ਵੀ ਬਦਲ ਲੈਣਗੇ ਨਾਲ ਦਾ ਪਤਾ ਹੀ ਹੁੰਦਾ ਨਾ ਕਿ ਕਿਹੜਾ ਰਿਸ਼ਤੇਦਾਰ ਕਿੱਥੇ ਬੈਠਾ, ਕਿਤੇ ਰਿਸ਼ਤੇਦਾਰਾਂ ਨੂੰ ਵੀ ਚਾਹੀਦਾ ਪਹਿਲਾਂ ਤਾਂ ਇੰਨੀ ਤਾਂ ਜ਼ਮੀਰ ਦੀ ਆਵਾਜ਼ ਸੁਣਨੀ ਚਾਹੀਦੀ ਵੀ ਆਹ ਬੰਦਾ ਉਰੇ ਬੈਠਾ। ਤੇ ਦੂਜਾ, ਉਹਨਾਂ ਨੇ ਨਹੀਂ ਕਰਨਾ, ਇੱਕ ਸਿਸਟਮ ਹੋਣਾ ਚਾਹੀਦਾ ਵੀ ਜਿਹੜੇ ਬਾਹਰਲੇ ਬੈਠੇ ਆ, ਹੁਣ ਆਪਾਂ ਜਿੰਦਾਬਾਦ ਮੁਰਦਾਬਾਦ ਕਰਨ ਨਾਲੋਂ ਜੇ ਇਹੋ ਜਿਹੇ ਕਿਤੇ ਕੰਮ ਕੀਤਾ ਜਾਵੇ, ਇਹਨਾਂ ਫਾਈਲਾਂ ਤੇ ਬਹੁਤ ਫਾਈਲਾਂ ਹੋਣਗੀਆਂ ਬਈ ਜਿਹੜੇ ਉਰੇ ਬੈਠੇ ਆ। ਹੁਣ ਤੁਸੀਂ ਬਾਈ ਜੀ 2 ਭਰਾ ਹੋ, ਇੱਕ ਤੁਹਾਡੇ ਪਿਤਾ ਜੀ ਨੇ ਬਾਈ ਜੀ, ਜਿੰਨਾ ਮਰਜ਼ੀ ਜੋ ਲਾ ਲਓ ਬਾਈ ਜੀ, ਆਪਾਂ ਤੋਂ 5-7 ਕਰੋੜ ਰੁਪਇਆ ਨਹੀਂ ਇਕੱਠਾ ਹੋਣਾ ਮਿਹਨਤ ਕਰਕੇ, ਨਹੀਂ ਹੁੰਦਾ, ਹਾਂ ਜੀ। ਤੇ ਮੈਂ ਆਪਣੇ ਟੱਬਰ ਦੀ ਸਿਚੁਏਸ਼ਨ ਸੇਮ ਕਰ, ਨਾਲੇ ਵਧੀਆ ਜ਼ਮੀਨ ਆ, ਵਧੀਆ ਸਾਰਾ ਕੁਝ ਆ, ਪਰ ਫਿਰ ਵੀ ਬਾਈ ਜੀ ਇੰਨਾ ਕਾਹਨੂੰ ਇਕੱਠਾ ਹੁੰਦਾ ਆਪਾਂ ਤੋਂ। ਤੇ ਇਹਨਾਂ ਤੋਂ ਬਾਈ ਜੀ ਜਿਹੜੇ ਮੈਂ ਗੱਲਾਂ ਸੁਣਦਾ, 500-600 ਕਰੋੜ ਆਮ ਗੱਲ ਆ। 2016 'ਚ 3 ਘਰ ਬਣੇ ਆ, 3 IGਆਂ ਦੇ ਪੈਸੇ ਲੱਗੇ ਆ ਪੈਨੋਰਾਮਾ 'ਚ।
ਤੇ ਆ ਪੂਰੀ ਪੁਖਤਾ ਜਾਣਕਾਰੀ ਤੇ ਸੀਗੀ ਬਾਈ ਜੀ ਆਹ ਗੱਲ ਦੀ ਵੀ ਹਾਂ ਬਹੁਤ ਬੰਦੇ ਨੇ ਉਹ ਵੀ ਗੱਲ ਕਰਤੀ ਕਿਦੋਂ ਬੈਠੇ ਜਿਵੇਂ ਆਮ ਜਨਤਾ ਛੱਡ ਦਿੰਦੀ ਹੁੰਦੀਆਂ ਨੇ। ਹਾਂ, ਖੁਸ਼ ਹੋ ਕੇ ਛੱਡ ਦਿੰਦੇ ਆ। ਛੱਡ ਦਿੰਦੇ ਹਾਂਜੀ। ਇਹੋ ਜਿਹੀ ਪਤਾ ਨਹੀਂ ਬਾਈ ਜੀ ਕਿੰਨੀਆਂ ਕਿ ਇਨਵੈਸਟਮੈਂਟ ਨੇ, ਆਪਾਂ ਆਪਣੇ ਬੱਚਿਆਂ ਲਈ ਤਾਂ ਖੂਹ ਪੱਟ ਰਹੇ ਆ। ਤੇ ਮੂਕ ਦਰਸ਼ਕ ਬਣ ਕੇ ਆਪਣੀ ਜਿਹੜੇ ਲੀਡਰ ਨੇ ਉਹ ਜਿਹੜੇ ਸਿੱਖ ਕੌਮ ਦੇ ਸੋ-ਕਾਲ ਨੁਮਾਇੰਦੇ ਬਣਦੇ ਆ ਨਾ, ਉਹਨਾਂ ਨੂੰ ਵੀ ਚਾਹੀਦਾ। ਤੇ ਬਾਕੀ ਬਾਈ ਜੀ ਜਿਹੜੇ ਆਪਣੇ MP ਸੀਗੇ ਜਿਹੜੇ ਹੁਣ ਸੁਧਾਰ ਕਰਨ ਲੱਗੇ ਸਿਟੀ ਦਾ, ਉਹਨਾਂ ਦੀ ਤਾਂ ਉਮਰਾਂ ਲੰਘਣ ਨਾਲ ਆਪਣਾ ਰਿਜ਼ੋਰਟ ਸੀਗਾ ਰਾਜਸਥਾਨ 'ਚ ਜੀ। ਪਿੱਛੇ ਜੇ ਰੌਲਾ ਪਿਆ ਉਮਰਾਂ ਨੰਗਲ ਨੇ ਝੱਗਾ ਚੱਕਦਾ ਜੀ, ਸੁਣ 'ਚ ਆਈ ਆ ਗੱਲ। ਦੇਖੋ ਪੱਕੀ ਜਾਣਕਾਰੀ ਨਹੀਂ ਹੈਗੀ ਪਰ ਹੈ ਗੱਲ ਆ, ਬਿਲਕੁਲ ਗੱਲ ਹੋਈ ਆ। ਥੈਂਕ ਯੂ ਨਵਰੀਤ, ਬਾਕੀ ਤੁਸੀਂ ਸਿਆਣੀ ਹੋ। ਹਾਂਜੀ ਬਾਈ ਜੀ, ਥੈਂਕ ਯੂ। ਚਲੋ, ਜੇ ਕੋਈ ਪੁਖਤਾ ਸਬੂਤ ਹੈ ਨਹੀਂ, ਆਪਾਂ ਕਹਿ ਨਹੀਂ ਸਕਦੇ। ਗੱਲਾਂ ਦੀਆਂ ਡਾਰਾਂ ਨੇ, ਖੰਭਾਂ ਦੀਆਂ, ਉਹ ਬਣਦੀਆਂ ਨੇ। ਪਰ ਗੱਲ ਇਹ ਆ ਵੀ ਜਦ ਤੁਸੀਂ ਝੂਟੇ ਲੈਣੇ ਨੇ, ਉਹ ਰੈੱਡ ਲਾਈਟ ਵਾਲਿਆਂ ਦੇ ਕੋਲ ਜਾ ਕੇ ਆਲੇ ਦੁਆਲੇ ਖੜ੍ਹ ਕੇ ਉਹਨਾਂ ਨਾਲ ਫੋਟੋਆਂ ਖਿਚਾਉਣੀਆਂ ਨੇ, ਨਜ਼ਾਰੇ ਲੈਣੇ ਨੇ, ਅਤੇ ਫਿਰ ਉਹ ਨਾਂ ਤਾਂ ਕਿਤੇ ਪਊਗਾ ਨਾ। ਫਿਰ ਉਹਦੇ ਤੋਂ ਤੁਸੀਂ ਕਿੱਥੇ ਭੱਜੋਗੇ। ਪਰ ਤੁਸੀਂ ਇੱਕ ਕੁਦਰਤ ਦੇਖੋ ਨਵਨੀਤ, ਕਹਿੰਦੇ ਸੀ ਹਵਾ ਰੁਕਦੀ ਆ ਜਿੱਥੇ ਉਮਰਾਂ ਲੰਘਦਾ। ਇਹ ਗੱਲਾਂ ਸੀ, ਕਿਉਂਕਿ ਜਦ ਤੁਸੀਂ ਫੁਕਰੇ ਹੋ ਜਾਂਦੇ ਹੋ ਰੱਜ ਕੇ ਤਾਂ ਫਿਰ ਇਹ ਜਿਹੀਆਂ ਚੀਜ਼ਾਂ ਹੁੰਦੀਆਂ। ਪਰ ਕਿੱਥੇ ਅੱਜ ਕਹਾਣੀ ਰੁਕਦੀ ਆ ਹਵਾ? ਕਿਤੇ ਹਵਾ ਬੰਦ ਹੋ ਗਈ, ਲਾ ਲਿਆ ਅਗਲੇ ਨੇ ਮੋਢਿਆਂ ਤੋਂ ਸਟਾਰ ਤੇ ਖ਼ਤਮ ਕਹਾਣੀ। ਸੋ ਇਹ ਜਿਹੜੀ ਸੱਚ, ਬਹੁਤ ਅਫਸਰ ਨੇ ਜਿਹੜੇ ਵਧੀਆ ਨੇ, ਜਿਹੜੇ ਬਹੁਤ ਤਰੱਕੀ ਕਰਦੇ ਨੇ, ਆਮ ਘਰਾਂ 'ਚੋਂ ਗਏ ਨੇ, 94-95 'ਚ ਭਰਤੀ ਹੋਏ ਨੇ। ਬਥੇਰੇ ਵਧੀਆ ਅਫਸਰ ਨੇ ਜਿਹੜੇ ਸਾਫ਼ ਗੋਈ ਨਾਲ ਕੰਮ ਕਰਦੇ ਆ ਅਤੇ ਆਮ ਬੰਦੇ ਦਾ ਹੱਥ ਫੜਦੇ ਅਤੇ ਦੱਸਦੇ ਵੀ ਆ ਵੀ ਫਿਕਰ ਨਾ ਕਰਿਓ ਹੁਣ। ਪਰ ਇਹ ਜਿਹੜਾ ਖੂਨ ਨਿਚੋੜ ਕੇ ਪੈਸੇ ਲੈ ਕੇ ਉੱਥੋਂ ਭੱਜੇ ਨੇ ਲੋਕ, ਇਹ ਹੁਣ ਇੱਥੇ ਬੈਠੇ ਨੇ, ਪ੍ਰੋਕਲੇਮਡ ਅਫੈਂਡਰ ਨੇ ਇਹ। ਉੱਥੇ ਆਮ ਬੰਦਾ PO ਹੋ ਜਾਵੇ, ਬੁਰਾ ਹਾਲ ਹੋ ਜਾਂਦਾ। ਕਿਵੇਂ ਜਾਵਾਂਗੇ ਪੰਜਾਬ ਨੂੰ ਵਾਪਸ, ਕਿਵੇਂ ਜਾਵਾਂਗੇ? ਜਾਣ ਜੋਗੇ ਤਾਂ ਹੈ ਨਹੀਂ ਹੁਣ, ਕਿਉਂਕਿ ਜਿਹੜੀ ਕਾਲ ਕੋਠੜੀ 'ਚ ਸਜ਼ਾ ਕੱਟਣੀ ਸੀ, ਉਹ ਤਾਂ ਸਜ਼ਾ ਹੁਣ ਕੱਟ ਨਹੀਂ ਨਾ ਰਿਹਾ। ਬੰਦਾ ਤਾਂ ਭੱਜ ਲਿਆ ਉੱਥੋਂ। ਇਹ ਮਾਂ ਕਿਸੇ ਦੀ ਖਪਾਤੀ ਖਾੜਕੂ ਦੀ, ਮਾਂ ਦਾ ਕੀ ਦੋਸ਼ ਹੈ? ਜਿਹੜਾ ਤੁਹਾਡਾ ਵਾਂਟਡ ਆ ਉਹਨੂੰ ਫੜ ਲਓ, ਉਹਦੇ ਲਈ ਜਾਓ, ਪਿੱਛੇ ਕਰੋ ਉਹਦੇ ਤੇ, ਉਹਦੇ ਟੱਬਰ ਦੇ ਜੀ। ਆ ਮਿਲਟਰੀ ਸਰਵ ਕਰਕੇ ਆਇਆ ਪਿਆਰਾ ਸਿੰਘ, ਨਾਲ ਪੁੱਤ, ਨਾਲ ਭਤੀਜਾ, ਨਾਲ ਰਿਸ਼ਤੇਦਾਰ, 4 ਖਪਾਤੇ। ਇਸ ਤਰ੍ਹਾਂ ਜਿਹੜੀ ਧਾਂਦਲੀ ਹੋਈ 78 ਤੋਂ 94-95 ਤੱਕ, ਉਹ ਬੜਾ ਗੱਲ ਕਰਦੇ ਨੇ। ਕਈ ਵਾਰ ਇੱਥੇ ਕਾਲਾ ਸਮਾਂ ਸੀ, ਇੱਥੇ ਕਈ ਬਹੁਤ ਰੜਿੰਗਦੇ ਆ। ਇਹਨਾਂ ਨੂੰ ਵੀ ਕਹੋ, ਆ ਜਿਹੜਾ ਕਾਲਾ ਸਮਾਂ ਜਿਨ੍ਹਾਂ ਨੇ ਚੱਕ ਕੇ ਪੁੱਤ ਕਿਸੇ ਦੇ ਖਪਾਏ ਨੇ, ਤੁਸੀਂ ਤਾਂ ਜਾਬਰ ਧਿਰ ਦੇ ਨਾਲ ਖੜ੍ਹ ਗਏ, ਮੋਢੇ ਨਾਲ ਮੋਢਾ ਲਾ ਕੇ। ਤੁਹਾਡਾ ਟੱਬਰ ਦਾ ਜੀ 'ਚ ਕੋਈ ਚੱਕਿਆ ਹੋਵੇ, ਫਿਰ ਤੁਹਾਨੂੰ ਪਤਾ ਲੱਗੂ ਕਾਲਾ ਸਮਾਂ ਸੀ ਜਾਂ ਸੁਨਹਿਰੀ ਸਮਾਂ। ਚਵਾਲ ਪਿੰਡ ਹੈ ਜੀ ਇਹ ਪਿਆਰਾ ਸਿੰਘ ਹੋਣਾ ਦਾ। ਉਹਨਾਂ ਨੇ ਜੀਓਵਾਲ ਲਿਖਿਆ ਹੋਇਆ ਸੀ, ਸੌਰੀ, ਚਵਾਲ ਨੂੰ ਹੋਰ ਤਰੀਕੇ ਨਾਲ ਲਿਖਿਆ ਜਾਂਦਾ। ਮੈਨੂੰ ਹੁਣੇ ਕਰੈਕਟ ਕੀਤਾ। ਤਰਨਤਾਰਨ ਪੁਲਿਸ ਜ਼ਿਲ੍ਹਾ ਸੀ। ਚਵਾਲ ਪਿੰਡ ਦਾ ਇਹ ਪਰਿਵਾਰ ਸੀ ਜਿਨ੍ਹਾਂ ਨੂੰ ਚੱਕਿਆ। ਪਿਆਰਾ ਸਿੰਘ ਜਿਨ੍ਹਾਂ ਨੇ ਫੌਜ 'ਚ ਸਰਵਿਸ ਕੀਤੀ, ਹਰਫੂਲ ਸਿੰਘ ਉਸ ਦਾ ਪੁੱਤ, ਭਤੀਜਾ ਗੁਰਦੀਪ ਸਿੰਘ, ਇੱਕ ਰਿਸ਼ਤੇਦਾਰ ਸਵਰਨ ਸਿੰਘ। ਦੱਸੋ ਤੁਸੀਂ, ਪਰਿਵਾਰ ਦੇ ਇੱਕ ਦੇ 3 ਜੀ, ਕਰ ਕੀ ਸਕਦੇ ਹੋ ਤੁਸੀਂ? ਔਰ ਇਹ ਜਿਹੇ ਪਤਾ ਨਹੀਂ ਕਿੰਨੇ ਹੋਣਗੇ ਜਿਨ੍ਹਾਂ ਦਾ ਕੇਸ ਹੀ ਨਹੀਂ ਅੱਗੇ ਹਾਲੇ ਚੱਲਿਆ। ਜਤਿੰਦਰ ਸਿੰਘ ਔਜਲਾ ਜੀ, ਲਾਈਨ ਨੰਬਰ 1। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਜਿਹੜੀ ਮੇਰੇ ਤੋਂ ਪਹਿਲਾਂ ਰਿਜ਼ੋਰਟ ਵਾਲੀ ਜਾਣਕਾਰੀ ਦੇ ਕੇ ਗਏ ਨਾ ਜੀ, ਉਹ 100% ਨਹੀਂ 1000% ਸਹੀ ਆ। ਉਹ 2005-6 ਦੇ ਵਿੱਚ ਉਹ ਪ੍ਰੋਜੈਕਟ ਸ਼ੁਰੂ ਹੋਇਆ ਤੇ ਉਹਦੇ 'ਚ ਇਸੇ ਹੀ ਇੱਕ ਸੇਮ ਨਾਂ ਵਾਲੇ ਹੋਰ ਭੱਦਰਪੁਰ ਸਾਹਿਬ ਸੂਰਤ ਸਿੰਘ ਜਿਨ੍ਹਾਂ ਨੇ ਪ੍ਰੋਵਿੰਸ਼ਲ ਇਲੈਕਸ਼ਨ ਲੜੀ ਸੀ, ਉਹ ਵੀ ਹਿੱਸੇਦਾਰ ਸੀ। ਇੱਕ ਆਪਣੇ ਹੋਰ ਫਰੇਮਰ ਭਾਈ ਸਾਹਿਬ ਵੀ ਸੀ। ਉਹ ਹੁਣ ਸਾਰੇ ਹੀ ਰਗੜ ਕੇ ਰੱਖਤੇ ਉਹਨੇ। ਤੁਹਾਡੇ ਕੋਲ ਸਬੂਤ ਹੈ ਇਸ ਗੱਲ ਦਾ ਜੀ ਕੋਈ? ਮੈਂ ਕਿਹਾ, ਮੈਂ ਜਿਨ੍ਹਾਂ ਬੰਦਿਆਂ ਦਾ ਕਿਹਾ ਆ ਉਹਨਾਂ ਬੰਦਿਆਂ ਦੇ ਮੈਂ ਇੰਡੀਆ ਸੀ, ਮੈਂ ਉਹਨਾਂ ਦੇ ਨਾਲ ਜਾਂਦਾ ਰਿਹਾ। ਹਾਂਜੀ। ਸੋ ਉਹਦੇ 'ਚ ਕੀ ਹੋਇਆ ਜੀ ਫਿਰ? ਉਹ ਬਣ ਗਿਆ ਸੀ ਰਿਜ਼ੋਰਟ, ਉੱਥੇ ਚੱਲਦਾ ਰਿਹਾ। ਜਿਹੜੀ ਹੁਣ ਨਵੀਂ ਜਾਣਕਾਰੀ ਇਹ ਆਈ ਆ ਵੀ ਉਹ ਹੁਣ IG ਸਾਹਿਬ ਨੇ ਇਹਨਾਂ ਨੂੰ ਅੱਖਾਂ ਦਿਖਾਤੀਆਂ ਬਸ, ਕਿਉਂਕਿ ਕੰਟਰੋਲ ਉਹਨਾਂ ਦੇ ਬੰਦਿਆਂ ਦਾ ਸੀ ਨਾ ਉੱਥੇ, ਕਿਉਂਕਿ ਇਹ ਤਾਂ ਸਾਰੇ ਇੱਥੇ ਬੈਠੇ ਸੀ। ਹਾਂਜੀ। ਪਰ ਜਿਹੜੀ ਇਹ ਇਨਫੋਰਮੇਸ਼ਨ ਆ, ਇੱਕ ਮੇਰੇ ਕੋਲ ਜਿਹੜੀ ਇਨਫੋਰਮੇਸ਼ਨ ਆ ਉਹ ਮੇਲ ਨਹੀਂ ਖਾਂਦੀ, ਕਿਉਂਕਿ ਉੱਥੇ ਜਿਹੜਾ ਕੰਟਰੋਲ ਹੈ ਉਹ ਇੱਕ ਗਿੱਲ ਸਾਹਿਬ ਨੇ, ਹੋਰ ਸਾਡੇ ਪਿੰਡਾਂ ਦੇ, ਉਹ ਉਹਨੂੰ ਚਲਾਉਂਦੇ ਆ। ਉਹ ਹਾਲੇ ਵੀ ਚਲਾਉਂਦੇ ਆ।
ਪਹਿਲਾਂ ਵੀ ਉਹੀ ਚਲਾਉਂਦੇ ਸੀ, ਪਰ ਜੇ ਕੋਈ ਵਿਚਲੀ ਗੱਲ ਹੋਈ ਤਾਂ ਮੈਂ ਕਹਿ ਨਹੀਂ ਸਕਦਾ। ਐਨੀਵੇਜ਼, ਕਸ਼ਮੀਰ ਸਿੰਘ ਜੀ, ਲਾਈਨ ਨੰਬਰ 3। ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਗਿੱਲ ਸਾਹਿਬ, ਆਪਾਂ ਪਿਛਲੀ ਗੱਲ ਕਰਦੇ ਆ ਵੀ ਆਪਣੇ ਨਾਲ ਬਹੁਤ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ। ਚਲੋ ਅਸੀਂ ਤਾਂ ਦੇਖਿਆ, ਸਾਰਾ ਕੁਝ ਦੇਖਿਆ ਹੈ ਜੋ ਵੀ ਕੀਤਾ ਆ, ਪਰ ਤੁਸੀਂ ਹੁਣ ਦੇਖ ਲਓ ਤਾਂ ਕੀ ਹੋ ਰਿਹਾ। ਇੱਕ ਵਿਚਾਰਾ ਪੱਠੇ ਵੜਦਾ, ਪ੍ਰਧਾਨ ਮੰਤਰੀ ਵਿਚਾਰੇ ਨੂੰ, ਮੈਨੂੰ ਪਤਾ ਮੌਕੇ 'ਚ ਪਤਾ ਨਹੀਂ ਉਹਨੂੰ MLA ਕਿਹੜਾ ਆਇਆ ਉਹਨੂੰ ਉਹ ਵੀ ਨਹੀਂ ਪਤਾ ਹੋਣਾ, ਉਹ ਵਿਚਾਰੇ ਨੂੰ ਚੱਕ ਕੇ ਕਿੱਥੇ ਲੈ ਗਏ ਆ ਤੇ ਲਿਜਾ ਕੇ ਉਹਨੂੰ ਕੀ ਬਣਾ ਦਿੱਤਾ। ਇਹਦੇ ਕਰਕੇ ਸਮਾਂ ਹੁਣ ਵੀ ਤਾਂ ਉਹੀ ਆ, ਸਮਾਂ ਬਦਲਿਆ ਨਹੀਂ। ਜਿਹੜੇ ਆਪਾਂ ਪੱਕਾ 'ਚ ਸਿਰ ਫਸਾਏ ਹੋ ਨਾ ਜਿੰਨੀ ਪੁਲਿਸ ਆ, ਇਹ ਆਪਾਂ ਇਹਨਾਂ ਨੂੰ ਚੰਗੇ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਗਲਤੀ ਉਹਨੂੰ ਗਲਤੀ ਕਹਿਣਾ ਚਾਹੀਦਾ, ਜਿਹੜੀ ਸਹੀ ਉਹਨੂੰ ਸਹੀ ਕਾ। ਇਹਨਾਂ ਨੂੰ ਤੁਸੀਂ ਆਪਣੇ ਨਾ ਕਿ ਇਹ ਪੱਗਾਂ ਸਿਰ ਫਸਾ ਕੇ ਚਾਹੇ ਸਾਡੇ ਬਣ ਕੇ ਤਾਂ ਪੁਲਿਸ ਵਾਲੇ ਉੱਥੇ ਜਾ ਕੇ ਤਾਂ ਇਹਨਾਂ ਨੂੰ ਦੱਸਣਾ ਚਾਹੀਦਾ ਬੰਦੇ ਨੂੰ। ਹੁਣ ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਡਰਾਮਾ ਬਣਾ ਤਾਂ ਉਦੋਂ ਦਾ ਚੱਕਿਆ ਬੰਦਾ ਇੰਨੀ ਪੁਲਿਸ ਦੇ ਵਿੱਚ, ਉਹ ਕਿੱਥੇ ਚੱਲ ਗਿਆ। ਇਹਦੇ ਕਰਕੇ ਸੇਮ ਗੱਲ ਉਹੀ ਆ, ਆਪਾਂ ਹੁਣ ਵੀ ਸਾਡੇ ਨਾਲ ਉਹੀ ਹੋ ਰਹੀ ਆ, ਪਰ ਆਪਾਂ ਉਹ ਜਿੱਦਾਂ ਦੀ ਸਾਡੀ ਜਨਰੇਸ਼ਨ ਉਹਨੂੰ ਹੁਣ ਪਤਾ ਲੱਗਣਾ ਵੀ ਸਾਡੇ ਨਾਲ 84 ਜਾਂ ਪਿੱਛੇ ਕੀ ਹੋਇਆ ਸੀ। ਇਹੀ ਸਮਾਂ ਹੋ ਸਕਾ ਜੀ। ਓਕੇ, ਥੈਂਕ ਯੂ। ਚਰਨ ਸਿੰਘ ਔਲਖ ਜੀ। ਹਾਂਜੀ ਗਿੱਲ ਸਾਹਿਬ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਤੁਸੀਂ ਬਹੁਤ ਸੋਹਣੀ ਕਹਾਣੀ ਸੁਣਾਈ ਹੈ, ਜਿਹੜੀ ਮਾਤਾ ਮਹਿੰਦਰ ਕੌਰ ਨੂੰ ਫੜ ਕੇ 75 ਸਾਲ ਦੀ ਨੂੰ ਖਪਤ ਕੀਤਾ ਜਿਹੜਾ, ਤੇ ਉਹ ਬੰਦਾ ਇੱਥੇ ਫਿਰਦਾ ਵਾ ਕੈਨੇਡਾ ਦੇ ਵਿੱਚ। ਤੇ ਜਿਹੜੀ ਤੁਸੀਂ ਅਪੀਲ ਕੀਤੀ ਆ ਵੀ ਕਿਸੇ ਨੂੰ ਜ਼ਰੂਰ ਪਤਾ ਹੋਊਗਾ, ਤੇ ਮੇਰੀ ਵੀ ਰਿਕੁਐਸਟ ਆ ਵੀ ਜੇ ਕਿਸੇ ਨੂੰ ਪਤਾ ਵਾ ਉਹਨੂੰ ਜ਼ਰੂਰ ਫੜਾਉਣਾ ਚਾਹੀਦਾ। ਇੱਥੇ ਲੋਕ ਕੇ ਬੈਠਾ ਇੰਨਾ ਜ਼ਾਲਮ ਬੰਦਾ। ਬਾਕੀ ਜਿਹੜੀ ਗੱਲ ਰਹੀ ਆ ਵੀ ਉਹ ਜਿਸ ਤਰ੍ਹਾਂ ਪਿਛਲੇ ਕਾਲਰ ਸਾਹਿਬ ਕਹਿ ਗਏ ਨੇ, ਉਹ ਗੱਲ ਅਜੇ ਵੀ ਚੱਲ ਰਹੀ ਆ। ਹੁਣ ਅਮਰਤਪਾਲ ਨੂੰ ਜਿਹੜੇ ਇੱਥੇ ਬੈਠੇ ਤੁਹਾਡੇ ਰੇਡੀਓ ਤਾਂ ਮੈਂ ਸੁਣੇ ਬੰਦੇ ਕੱਲ ਪਰਸੋਂ, ਉਹ ਜ਼ੋਰ ਦੇ ਕੇ ਕਹਿ ਰਹੇ ਵੀ ਉਹ ਬੁਜ਼ਦਰੀ ਵਿਖਾ ਰਿਹਾ ਵਾ, ਤੇ ਉਹਨੂੰ ਆਪਣਾ ਨਾ ਲੁਕਣਾ ਨਹੀਂ ਚਾਹੀਦਾ, ਤੇ ਉਹਨੂੰ ਸ਼ਹੀਦੀ ਦੇਣੀ ਕੋਈ ਸੌਖੀ ਜੀ ਨਹੀਂ ਗੀ। ਉਹਨੂੰ ਉਹ ਕਹਿ ਰਹੇ ਨੇ ਵੀ ਉਹ ਗ੍ਰਿਫਤਾਰ ਹੋ ਜਾਣਾ ਚਾਹੀਦਾ ਵਾ। ਤੇ ਮੈਨੂੰ ਜਿਹੜਾ ਮਹਿਸੂਸ ਹੁੰਦਾ, ਮੈਂ 2 ਵਾਰ ਇੰਟਰਨੈਟ ਤੇ ਵੇਖ ਚੁੱਕਾ ਵਾਂ ਵੀ ਉਹਦੇ ਵਿੱਚ ਆ ਚੁੱਕਾ ਵਾ ਵੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਵਾ। ਜਲੰਧਰ ਦੇ ਲਾਗੇ ਦੋ ਕਸਬਿਆਂ ਦਾ ਨਾਂ ਦੋਵਾਂ ਤੋਂ ਵੱਖ ਲਿਆ ਵਾ, ਤੇ ਉਹ ਕਰ ਲਿਆ ਵਾ। ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਵਾ ਇਹ ਨਾ ਭੰਬਾ ਭੂਸੇ ਦੇ ਵਿੱਚ ਸਰਕਾਰ ਪਾ ਰਹੀ ਹੈ ਸਾਨੂੰ, ਸਾਰੇ ਪੰਜਾਬ ਨੂੰ ਹੀ। ਉਹਨੂੰ ਫੜ ਲਿਆ ਵਾ ਇਹਨਾਂ ਨੇ, ਤੇ ਉਹਨੂੰ ਲੁਕੋ ਕੇ ਰੱਖਿਆ ਵਾ, ਤੇ ਉਹਨੂੰ ਕਿਸੇ ਤਰੀਕੇ ਨਾਲ ਕੋਈ ਮੁਕਾਬਲਾ ਬਣਾ ਕੇ ਜਾਂ ਕੋਈ ਕੁਛ ਕਰਨਾ ਵੀ, ਜੋ ਉਹ ਕਿਸ ਤਰ੍ਹਾਂ ਕਰਦੇ ਆ ਜਾਂ ਜਿਸ ਤਰ੍ਹਾਂ ਪਿੱਛੇ ਕਰਦੇ ਰਹੇ ਆ, ਉਹਨੂੰ ਕਰਕੇ ਖਪਤ ਕਰ ਦੇਣਗੇ। ਕਿਉਂਕਿ ਰਿਕਾਰਡ ਹੈਗਾ ਵਾ 1962 ਤੋਂ ਲੈ ਕੇ ਜਦੋਂ ਕਮਿਊਨਿਸਟ ਲਹਿਰ ਚੱਲੀ, ਉਦੋਂ ਦੇ 2 ਬੰਦੇ ਉਦੋਂ ਇਹਨਾਂ ਨੇ ਸ਼ਹੀਦ ਕਰ ਦਿੱਤੇ, ਚਾਰੂ ਮਾਜ਼ਮਦਾਰ ਤੇ ਬਾਬਾ ਉਹ ਕੀ ਨਾਂ ਸੀ ਉਹਨੂੰ ਸ਼ਹੀਦ ਕਰ ਦਿੱਤਾ ਫੜ ਕੇ। ਉਹ ਵੀ 80 ਸਾਲ ਦਾ ਸੀਗਾ ਬੁੱਢਾ। ਤੇ ਇਹਨਾਂ ਨੇ ਛੱਡਣਾ ਇਹਨੂੰ ਨਹੀਂ ਗਾ। ਤੇ ਜਿਹੜੇ ਬੰਦੇ ਇਹ ਕਰ ਰਿਹਾ ਇਹਨੂੰ ਵੀ ਉਹਨੂੰ ਬੁਜ਼ਦਿਲ, ਮੈਂ ਕਹਿੰਦਾ ਉਹਨੂੰ ਕਦੀ ਵੀ ਹਾਜ਼ਰ ਨਹੀਂ ਹੋਣਾ ਚਾਹੀਦਾ। ਬੁਜ਼ਦਿਲ ਉਹ ਹੈ ਨਹੀਂ ਗਾ। ਉਹਨੂੰ ਜੇ ਨਹੀਂ ਉਹ ਫੜਿਆ ਗਿਆ ਤੇ ਹਾਜ਼ਰ ਨਹੀਂ ਹੋਣਾ ਚਾਹੀਦਾ। ਉਹਨੂੰ ਇਹ ਮਾਰ ਮਕਾਉਣਗੇ, ਤੇ ਜੇ ਉਹ ਕਿਤੇ ਬਾਹਰ ਵੀ ਨਿਕਲ ਸਕਦਾ ਉਹਦੇ ਕੋਈ ਮਾੜੀ ਗੱਲ ਨਹੀਂ ਗੀ। ਕਿਉਂਕਿ ਜਿਹੜੇ ਵੀ ਲੀਡਰ ਜਿਹੜੇ ਆ ਇਨਸਾਨ ਜਿੰਨੇ ਵੱਧ ਤੋਂ ਬਚ ਕੇ ਰਹਿਣ ਤੇ ਬਚ ਕੇ ਉਹ ਕੰਮ ਕਰੀ ਜਾਣਗੇ। ਜੇ ਮਾਰੇ ਗਏ ਤੇ ਉੱਥੇ ਗੱਲ ਖਤਮ ਹੋ ਗਈ ਸਰਕਾਰ ਦੀ, ਉੱਥੇ ਉਹਨੇ ਚੜ੍ਹ ਮੱਚ ਜਾਂਦੀ ਆ। ਤੇ ਇਹਨਾਂ ਦੀ ਵੀ ਇੱਥੇ ਬੈਠਿਆ ਜਿਹੜੇ ਇੱਥੇ ਉਹਨੂੰ ਬੁਜ਼ਦਿਲ ਕਹਿ ਰਹੇ ਨੇ, ਚੜ੍ਹ ਮੱਚ ਜਾਣੀ ਆ। ਇਹ ਉਹਨੂੰ ਬਹੁਤ ਮਾੜੇ ਲਫ਼ਜ਼ ਵੀ ਕਹਿ ਰਹੇ, ਮੈਂ ਰੇਡੀਓ ਤੁਹਾਡੇ ਤੇ ਹੀ ਸੁਣਿਆ ਵਾ। ਸੋ ਇਹ ਬੇਨਤੀ ਇਹ ਆ ਵੀ ਇਹ ਜਿਹੜਾ ਜੋ ਕੁਛ ਆ ਸਰਕਾਰ ਦਾ, ਇਸ ਤਰ੍ਹਾਂ ਇਹਨਾਂ ਨੂੰ ਇਹ ਨਹੀਂ ਇਤਿਹਾਸ ਦਾ ਪਤਾ। ਸਿੱਖ ਧਰਮ ਜਿਹੜਾ ਵਾ 2 ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਇੱਕ ਇਹਦੇ 'ਚ ਮੀਰੀ ਆ ਤੇ ਇੱਕ ਇਹਦੇ ਵਿੱਚ ਪੀਰੀ ਆ। ਪੀਰੀ ਨੂੰ ਇਹ ਕਿਤਨਾ ਛੱਡ ਸਕਦਾ ਵਾ ਜਿਹਦੇ ਜਨਮ ਹੀ ਪੀਰੀ ਦੇ ਵਿੱਚ ਹੋਇਆ ਵਾ, ਜਾਂ ਤੇ ਫਿਰ ਇਹ ਉਹ ਗੁਰੂ ਨੂੰ ਝੂਠਾ ਕਰਨ ਵੀ ਜਿਹਨੇ ਨੇ ਪੀਰੀ ਆਪਣੀ ਲਹਿਰ ਚਲਾਈ ਸੀਗੀ, ਜਿਹਦਾ ਅਸੀਂ ਦਿਨ ਮਨਾਉਂਦੇ ਬੜੇ ਫਖਰ ਦੇ ਨਾਲ, ਤੇ ਜਾਂ ਉਹਨੂੰ ਗੁਰੂ ਨੂੰ ਆਪਣੇ ਨੂੰ ਕਹਿਣ, ਤੇ ਜਾਂ ਫਿਰ ਜੇ ਸਿੱਖ ਹੈਗੇ ਨੇ ਆਪਣੇ ਨੂੰ ਸਿੱਖ ਕਹਿੰਦੇ ਨੇ ਬਾਣੀ ਬੜੀ ਪੜ੍ਹਦੇ ਜੇ, ਇੱਕ ਤੇ ਬਾਣੀ ਦੀ ਤੋਂ ਬਗੈਰ ਗੱਲ ਹੀ ਨਹੀਂ ਕਰਦਾ। ਹਾਂਜੀ, ਤੇ ਉਹ ਪੂਰਾ ਸਰਕਾਰ ਦੀ ਬੋਲੀ ਬੋਲਦਾ ਬੰਦਾ ਉੱਥੇ ਬੈਠਾ ਵਾ ਆਪਣੇ ਰਿਚਮੰਡ ਦੇ ਵਿੱਚ। ਥੈਂਕ ਯੂ ਵੈਰੀ ਮਚ। ਬਾਣੀ ਦਾ ਪ੍ਰਭਾਵ ਬਹੁਤ ਆ ਜੀ ਉਹਨਾਂ ਤੇ। मुमताज जी, लाइन नंबर 2। सत श्री अकाल। सत श्री अकाल जी। टॉक शो सुनती हूँ। देखो भाई, मेरा इतना कहने का है कि ये सब कैन ऑफ वर्म्स खोलने के लिए कोई फायदा आपको नहीं मिलेगा और किसी को भी नहीं मिलेगा। मेरे को ये है कि रब है, आप रब में विश्वास करते हैं? रब सब करेगा। जब भी वो
हैंडल करेगा रब, वो करेगा अपने रीत। हम कैन ऑफ वर्म्स क्यों खोले? आपको पता है ये स्टूडेंट्स आए, गलत इमिग्रेशन लेके आए, ये सब कैन ऑफ वर्म्स है। हम गलत इमिग्रेशन ही लेके आए। मुमताज जी करैक्ट कराया करो, पहले सुनिया करो प्लीज। ਪ੍ਰੋਪਰ ਇਮੀਗ੍ਰੇਸ਼ਨ ਉਹ ਲੈ ਕੇ ਆਏ ਨੇ, ਪੜ੍ਹਨ ਆਏ ਨੇ, ਅੱਗੇ ਇਮੀਗ੍ਰੇਸ਼ਨ ਹੋਏਗੀ। ਜਿਵੇਂ ਪਹਿਲਾਂ ਅਸੀਂ ਵਿਜ਼ਿਟ 'ਤੇ ਬਥੇਰੇ ਆਏ ਨੇ, ਹੌਲੀ ਹੌਲੀ ਉਹ ਇਮੀਗ੍ਰੈਂਟ ਹੋ ਜਾਂਦੇ ਨੇ। ਕੈਨ ਆਫ ਵਰਮਸ ਨਹੀਂ ਹੈ ਇਹ, ਇਹਨੂੰ ਖੋਲ੍ਹਣਾ ਹੀ ਪਊਗਾ। ਜੇ ਤੁਸੀਂ ਦੁੱਖਾਂ ਦੀ ਦਾਸਤਾਨ ਨਹੀਂ ਪਾਓਗੇ ਤਾਂ ਉਹ ਦੁੱਖ ਤੁਹਾਨੂੰ ਹੋਰ ਤੰਗ ਕਰਨਗੇ। ਜੇ ਤੁਸੀਂ ਦੁੱਖ ਦੀ ਗੱਲ ਕਰੋਗੇ ਤਾਂ ਉਹਦੀ ਮੱਲਮ ਹੈ। ਜੇ ਗੱਲ ਹੀ ਨਹੀਂ ਕਰਨੀ ਆਪਣੇ 'ਤੇ ਹੋਏ ਜ਼ੁਲਮ ਦੀ, ਫਿਰ ਇਹ ਤੁਹਾਡਾ ਆਪਣਾ ਨਜ਼ਰੀਆ ਹੈ ਮੁਮਤਾਜ਼ ਜੀ। ਰੱਬ ਕਰੂਗਾ, ਪਰ ਰੱਬ ਨੂੰ ਕਰਨ ਦੇ ਲਈ ਬੰਦੇ ਉਹਨੇ ਪੈਦਾ ਕੀਤੇ, ਬੰਦਿਆਂ ਨੂੰ ਹੱਥ ਹਿਲਾਉਣਾ ਪੈਂਦਾ। ਰੱਬ ਨੇ ਸਾਨੂੰ ਪੈਦਾ ਕਰਤੇ, ਜੇ ਅਸੀਂ ਕੰਮ ਕਰਨ ਹੀ ਨਹੀਂ ਆਵਾਂਗੇ ਤਾਂ ਰੋਟੀ ਕਿੱਥੋਂ ਮਿਲੂ? ਮਨਪ੍ਰੀਤ ਸਿੰਘ ਜੀ, ਲਾਈਨ ਨੰਬਰ 3। ਠੀਕ ਹੈ, ਆਪਾਂ ਇੱਕ ਪਾਸੇ ਕਹਿੰਦੇ ਕਿ ਸਾਨੂੰ ਪਾਵਰ ਚਲਾਉਂਦੀ ਆ, ਉਹ ਤਾਂ ਠੀਕ ਹੈ, ਪਰ ਕਾਨੂੰਨ ਦੀ ਗੱਲ ਤਾਂ ਫਿਰ ਕਾਨੂੰਨ ਦੀ ਭਾਸ਼ਾ ਭਾਜੀ। ਦੇਖੋ ਜੇ ਆਪਾਂ ਕਿੰਨੀ ਵੀ ਹਿਸਟਰੀਆਂ ਖੋਲੀਏ, ਮੁਕਾਬਲੇ ਹੋਏ, ਕਹਾਣੀਆਂ ਪੁਲਿਸ ਦੀਆਂ, ਪਰ ਜੇ ਅੰਮ੍ਰਿਤਪਾਲ ਦਾ ਐਡਾ ਵੱਡਾ ਕੋਈ ਕਸੂਰ ਨਹੀਂ ਸੀ ਜਿੱਡਾ ਵੱਡਾ ਇਹਨਾਂ ਨੇ। ਜੇ ਐਡੀ ਸਿਕਿਉਰਿਟੀ ਲੈ ਗਏ ਤੁਸੀਂ, ਫਿਰ ਬੰਦਾ ਕਿੱਦਾਂ ਭੱਜ ਗਿਆ? ਜੇ ਉਹਦੇ ਤੇ ਪਰਚਾ ਰਜਿਸਟਰ ਆ, ਉਹਦੇ ਪਰਿਵਾਰ ਨੂੰ ਤੁਸੀਂ ਅਰੈਸਟ ਕਰਦੇ, ਬੰਦਾ ਆਪੇ ਪੇਸ਼ ਹੋ ਜਾਂਦਾ। ਹੁਣ ਜਦੋਂ ਖਾੜਕੂ ਲਹਿਰ ਚੱਲਦੀ ਸੀ ਸਿੰਘਾਂ ਦੇ ਵਿੱਚ, ਜਦੋਂ ਡੈਡ ਨੂੰ ਉਹਦੇ ਨੂੰ ਥਾਣੇ 'ਚ ਬਿਠਾਇਆ ਜਾਂਦਾ ਸੀ, ਕੀ ਕੁਛ ਹੋਇਆ ਆਪਾਂ ਨੂੰ ਸਾਰਿਆਂ ਨੂੰ ਪਤਾ। ਸਾਡੇ ਦਰਾਹੇ ਗੈਸ ਸਟੇਸ਼ਨ ਤੋਂ ਰਸਪਾਲ ਸਿੰਘ ਸੰਦੜ ਕਿੰਨੀ ਘੇਰੇਬੰਦੀ ਦੇ ਵਿੱਚੋਂ ਨਿਕਲ ਗਏ, ਕਿਉਂਕਿ ਜਦੋਂ ਤੁਸੀਂ ਫੜੇ ਲਿਆ, ਤੁਸੀਂ ਕਾਹਦੇ ਲਈ ਨਾਟਕ ਕਰ ਰਹੇ ਹੋ? ਤੁਸੀਂ ਬੰਦੇ ਦਾ ਕਸੂਰ ਪੇਸ਼ ਕਰੋ ਵੀ ਭਾਈ ਆ ਇਹਦੀ ਸਜ਼ਾ ਦੇ ਦਿਓ। ਪਰ ਜੋ ਤੁਸੀਂ ਡਰਾਮਾ ਕਰ ਰਹੇ ਹੋ ਗਿੱਲ ਸਾਹਿਬ, ਇਹ ਗੌਰਮੈਂਟ ਨੂੰ ਬਹੁਤ ਬੈਕਫੁੱਟ ਤੇ ਲੈ ਕੇ ਜਾਊਗਾ। ਪਰ ਜੇ ਕੋਈ ਬੰਦਾ ਪੁਲਿਸ ਆਫਿਸਰ ਇੱਥੇ ਲੁਕਿਆ ਹੈ, ਜਿਹੜੀਆਂ ਕਹਾਣੀਆਂ ਗਿੱਲ ਸਾਹਿਬ ਆਪਾਂ ਤੋਂ ਤੁਸੀਂ ਪਹਿਲਾਂ ਵੀ ਲੈ ਕੇ ਆਏ ਸੀ, ਉਹਨਾਂ ਨੂੰ ਅੱਜ ਮੈਂ 10-15 ਮਿੰਟ ਦਾ ਗੈਪ ਪੈ ਗਿਆ ਰੇਡੀਓ 'ਚ। ਪਰ ਗੱਲ ਭਾਜੀ ਇਹ ਹੈ ਕਿ ਜੇ ਕਿਸੇ ਦੇ ਜਾਣਕਾਰ ਹੈਗਾ ਜਾਂ ਕੁਛ ਵੀ ਹੈ, ਆਪਾਂ ਚੰਗੀ ਸਟੋਰੀ ਦੇ ਪਾਤਰ ਬਣੀਏ, ਹਿੱਸੇਦਾਰ ਬਣੀਏ। ਜੇ ਕੋਈ ਜਾਣਦਾ ਤਾਂ ਜਿੱਥੇ ਵੀ ਤੁਸੀਂ ਸਮਝਦੇ ਹੋ ਕਿ ਅਸੀਂ ਇੱਥੇ ਤਲਾਹ ਦਈਏ, ਇੱਦਾਂ ਦੇ ਬੰਦੇ ਨੂੰ ਫੜਾਉਣਾ ਚਾਹੀਦਾ ਔਰ ਨੰਗਾ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ। ਕਿਉਂਕਿ ਭਾਜੀ ਦੇਖੋ, ਆਪਾਂ ਕਹਿ ਤਾਂ ਦਿੰਦੇ ਹਾਂ ਕੁਰਬਾਨੀ, 26 ਸਾਲ ਦਾ ਗਾਡਰ ਵਰਗਾ ਪੁੱਤ ਹੈ। ਉਹ ਤੁਸੀਂ ਇਹ ਦੇਖੋ ਕਿ ਅਗਲੇ ਨੇ ਕੌਮ ਨੂੰ ਦੇਤਾ ਕਿ ਜਾ ਭਾਈ ਸੱਚ ਬੋਲ, ਚੰਗਾ ਕਰ। ਨਹੀਂ ਭਾਜੀ, ਟਰਾਂਸਪੋਰਟ ਔਰ ਕੰਪਨੀ ਜਿਹੜਾ ਮਰਜ਼ੀ ਬੰਦਾ ਖੋਲ ਲਵੇ, ਕਿਉਂ ਸਿੱਖੀ ਦੇ ਰਾਹ ਔਰ ਚੰਗੇ ਕੰਮ ਲਈ ਕਿਉਂ ਤੁਰੂਗਾ? ਜੇ ਕੌਮ ਸਾਥ ਨਹੀਂ ਦਊਗੀ, ਚੰਗੇ ਦਾ ਸਾਥ ਦੋ। ਸੱਚ ਕੀ ਹੈ? ਜੇ ਸਾਡੇ ਖਿਲਾਫ ਵੀ ਜਾਂਦੀ ਹੈ ਗੱਲ, ਕੋਈ ਗੱਲ ਨਹੀਂ, ਤੁਸੀਂ ਖੜੋ ਤੁਸੀਂ ਭਾਈ ਇਹਨੇ ਆਹ ਗਲਤੀ ਕੀਤੀ ਸੀ, ਇਹਦੀ ਆਹ ਸਜ਼ਾ ਬਣਦੀ ਹੈ, ਹੁਣ ਅੱਗੇ ਨੂੰ ਇਹ ਨਹੀਂ ਕਰੂਗਾ। ਸਾਨੂੰ ਕੋਈ ਨਾ ਕੋਈ ਲੀਡਰ ਚਾਹੀਦਾ ਔਰ ਮਾਝਾ ਸਟਰੋਂਗ ਹੋਵੇ। ਪਰ ਕਈ ਤਾਕਤਾਂ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਇਹ ਨਸ਼ੇ ਤੇ। ਤਾਂ ਭਾਜੀ ਸਾਰਾ ਤੁਸੀਂ ਵਿਸ਼ਵਾਸ ਨਹੀਂ ਕਰ ਸਕਦੇ ਕਿ ਇਹ ਬੰਦੇ ਦੀ ਜੇਬ 'ਚ ਕੀ ਹੈ। ਇੰਡੀਆ ਦੇ ਵਿੱਚ ਆਹ ਹਾਲ ਹੋਇਆ ਪਿਆ, ਆਪਾਂ ਸਾਰੇ ਜਾਣਦੇ ਹਾਂ ਕੀ ਕੁਛ ਸਾਡੇ ਨਾਲ ਹੋਇਆ। ਥੈਂਕ ਯੂ ਟਾਈਮ ਦੇ ਲਈ। ਥੈਂਕ ਯੂ ਜੀ। ਅਨੂਪ ਕੁਲਾਰ ਜੀ, ਲਾਈਨ ਨੰਬਰ 4। ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਨਾ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਜਿਵੇਂ ਨਾ ਤੁਸੀਂ ਗੱਲ, ਮੈਂ ਤੁਹਾਡਾ ਸੁਣੀ ਜਾਂਦਾ ਟਾਕ ਸ਼ੋ, ਪਹਿਲਾਂ ਵੀ ਆਪਾਂ ਜਦੋਂ ਡਿਸਕਸ ਕੀਤਾ ਸੀਗਾ, ਤੁਸੀਂ ਮੈਂ ਉਦੋਂ ਵੀ ਸੁਣਿਆ ਸੀ। ਮੈਂ ਨਾ ਗੱਲ ਇਹ ਕਰਨੀ ਚਾਹੁੰਦਾ, ਮੈਨੂੰ ਨਾ ਕਿਸੇ ਬਹੁਤ ਪ੍ਰੋਮੀਨੈਂਟ ਬੰਦੇ ਨੇ ਗੱਲ ਸੁਣਾਈ, ਕਹਿੰਦਾ ਯਾਰ ਵੀ ਆਪਾਂ ਇਹ ਕਿਵੇਂ, ਕਹਿੰਦਾ ਕਿਸੇ ਤੋਂ ਐਕਸਪੈਕਟ ਕਰ ਲਾਂਗੇ। ਇੱਕ ਕਹਿੰਦਾ ਵੀ ਮੈਂ ਮੁੱਖ ਮੰਤਰੀ ਦੇ ਦਫ਼ਤਰ ਬੈਠਾ, ਕਹਿੰਦਾ ਕਿਸੇ ਕੰਮ ਗਏ ਸੀਗੇ ਅਸੀਂ, ਕੋਈ ਚੰਗਾ, ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਗੱਲ ਵੱਧ ਜਾਂਦੀ ਹੈ। ਉਹ ਕਹਿੰਦਾ ਵੀ ਇਹਦੀ ਪੱਗ ਲਾ ਕੇ ਨਾ ਟੇਬਲ ਤੇ ਰੱਖੀ ਵੀ ਪਾਸੇ ਦੇ, ਤੇ ਕਹਿੰਦਾ ਸੇਬ ਖਾਈ ਜਾਵੇ, ਦੰਦੀਆਂ ਵੱਢ। ਕਹਿੰਦਾ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ, ਤੇ ਕਹਿੰਦਾ ਵੀ ਚੀਫ ਸੈਕਟਰੀ ਆਇਆ ਵੀ ਕਹਿੰਦਾ ਆਪਾਂ ਮੀਟਿੰਗ ਤੇ ਜਾਣਾ, ਤੇ ਕਹਿੰਦਾ ਚੱਕੀ ਪੱਗ ਤੇ ਧਰੀ, ਕਹਿੰਦਾ ਚਲੋ ਚੱਲੀਏ। ਕਹਿੰਦਾ ਯਾਰ ਮੈਂ ਐਂ ਲੱਗਿਆ ਵੀ ਯਾਰ ਇਹਨਾਂ ਨੂੰ ਮਤਲਬ ਸਿਰਫ ਇੱਕ ਪੱਗ ਇੱਕ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਆ ਵੀ ਹਾਂ ਅਸੀਂ ਸਿੱਖ ਹਾਂ। ਕਹਿੰਦਾ ਨਾ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਬਾਰੇ ਹੈਗਾ ਵੀ ਹਾਂ, ਕਹਿੰਦਾ ਵੀ ਠੀਕ ਆ ਵੋਟਾਂ ਪਿੱਛੇ ਕਰਦੇ ਆ। ਮੈਨੂੰ ਉਹਨੇ ਦੂਜੀ ਗੱਲ ਸਹੀ, ਕਹਿੰਦਾ ਯਾਰ ਤੁਸੀਂ ਇੱਕ ਚੀਜ਼ ਨੂੰ ਕਿਸੇ ਨੇ ਗੋਲਿਆ ਹੀ ਨੀਗਾ। ਕਹਿੰਦਾ ਜਿਹੜੇ ਆਪਣੇ ਮਰਹੂਮ ਸਰਦੂਲ ਸਿਕੰਦਰ ਜੀ ਹੈ, ਉਹਨਾਂ ਦੀ YouTube ਤੇ ਵੀ ਬਥੇਰਿਆਂ ਨੇ ਵੀਡੀਓ ਦੇਖੀ ਆ। ਉਹ ਕਹਿੰਦਾ ਉਹਦੀ ਸਟੇਜ ਤੇ ਇਹ ਬੰਦਾ ਕਹਿ ਕੇ ਆਇਆ ਸੀ, ਰਾਜ ਕਰੇਗਾ ਖਾਲਸਾ, ਫਿਰ ਇੱਕ ਕਮਿਊਨਿਟੀ ਦਾ ਨਾਂ ਲੈ ਕੇ ਵੀ ਉਹ ਰਹੇ ਨਾ ਕੋਏ, ਵੀ ਤੁਕਾਂ ਨੂੰ ਇਹਨੇ ਚੇਂਜ ਕਰਤਾ ਸਿਰਫ ਲੋਕਾਂ ਨੂੰ ਹਸਾਉਣ ਲਈ। ਕਹਿੰਦੇ ਵੀ ਇਹੋ ਜਿਹਾ ਮਤਲਬ ਇਹੋ ਜਿਹਾ ਆਪਾਂ ਲੋਕਾਂ ਨੇ ਚੁਣ ਲਿਆ ਬੰਦਾ ਵੀ ਜਿਹਨੂੰ ਪਤਾ ਹੀ ਨਹੀਂ ਵੀ ਸਟੇਟ ਕਿਵੇਂ ਚੱਲਦੀ, ਉਹਨੂੰ ਆਏ ਕੜਾ ਲੋਟ ਆ ਗਿਆ ਵੀ ਮਜ਼ਾਕ 'ਚ ਸਾਰਾ ਕੁਝ ਕਰੀ ਜਾਓ। ਮੈਨੂੰ ਬਾਈ ਜੀ ਇੱਕ ਗੱਲ ਦੱਸੋ, ਆ ਪਿੱਛੇ ਪਰਸੋਂ ਦੀ ਗੱਲ ਹੈ, ਸਟੇਡੀਅਮ ਦੇ ਵਿੱਚ ਮੈਚ ਹੋ ਰਿਹਾ ਸੀ, ਉੱਥੇ ਇੱਕ ਮੁੰਡਾ ਟੀ-ਸ਼ਰਟ ਪਾ ਕੇ ਗਿਆ ਫ੍ਰੀ ਸਿੱਖ ਪ੍ਰਿਜ਼ਨਰ। ਕੀ ਉਹਨੇ ਗਲਤ ਕਰਤਾ ਸੀ? ਪੁਲਿਸ ਚੱਕ ਕੇ ਲੈ ਗਈ ਜੀ ਉਹਨੂੰ।
ਉਹਦੀ ਵੀਡੀਓ ਆਈ ਵੀ ਹੈ। ਦੱਸੋ ਵੀ ਆਪਾਂ ਮਤਲਬ ਇੱਕ ਬੰਦਾ ਆਪਦਾ ਸਟੇਡੀਅਮ ਦੇ ਵਿੱਚ ਟੀ-ਸ਼ਰਟ ਵੀ ਨਹੀਂ ਪਾ ਕੇ ਜਾ ਸਕਦਾ, ਆਪਾਂ ਕਿੱਧਰ ਨੂੰ ਜਾਈ ਜਾਂਦੇ ਹਾਂ। ਧੰਨਵਾਦ। ਕਮਾਲ ਦੀ ਕਹਾਣੀ ਆ ਜਿਹੜੀ ਸਰੀ ਦੇ ਵਿੱਚ ਬੱਸ ਦੇ ਵਿੱਚ ਇੱਕ ਨੇ ਨਾਲ ਦੀ ਸਵਾਰੀ ਦੇ ਨਾਲ ਜਾਂ ਗੱਲਬਾਤ ਹੋਈ, ਉਹਦੇ ਗਰਦਨ 'ਤੇ ਚਾਕੂ ਫੇਰਤਾ ਸ਼ੁਰਾ, ਅਤੇ ਉਹਦੇ 'ਤੇ ਹੁਣ 4 ਆਈਸਿਸ ਜਿਹੜਾ ਉਸ ਦੇ ਚਾਰਜਸ ਲੱਗੇ ਨੇ, ਅਤੇ ਖਬਰ ਛੇਤੀ ਸਾਡੀ ਨਿਊਜ਼ ਡਿਪਾਰਟਮੈਂਟ ਦੇਵੇਗੀ ਸਰੀ 'ਚ ਹੋ ਕੀ ਰਿਹਾ ਅਤੇ ਦੇਸ਼ 'ਚ ਕੀ ਹੋ ਰਿਹਾ, ਬੰਦੇ ਕੌਣ ਕੌਣ ਘੁੰਮ ਰਹੇ ਨੇ। ਮੈਂ ਤਾਂ ਪਹਿਲਿਆਂ ਦੀ ਗੱਲ ਕਰਦਾ ਸੀ ਵੀ ਕਾਤਲਾਂ ਦਾ ਟੋਲਾ ਭੱਜ ਕੇ ਅਦਾਲਤਾਂ ਤੋਂ ਪੈਸੇ ਲੈ ਕੇ ਇਹਨਾਂ ਦੇਸ਼ਾਂ 'ਚ ਆ ਵੜਿਆ। ਨਿਗਾਹ ਰੱਖੋ, ਵਿਜੀਲੈਂਟ ਰਹੋ। ਹੁਣ ਜਦ ਪ੍ਰੋਕਲੇਮਡ ਅਫੈਂਡਰ ਅਦਾਲਤ ਨੇ ਦਿੱਤਾ, ਉਹਦੀ ਫੋਟੋ ਵੀ ਛਪੂ, ਫਿਰ ਫੋਟੋਆਂ ਨੂੰ ਉਹਨੂੰ ਵਾਇਰਲ ਕਰੋ। ਨਿਗਾਹ ਰੱਖੋ, ਬੰਦਾ ਲੱਭ ਜਾਣਾ, ਪੰਜਾਬੀਆਂ 'ਚ ਰਹਿੰਦਾ ਹੋਊ ਜਾਂ ਕਿਤੇ ਬਾਹਰ ਰਹਿੰਦਾ ਹੋਊ, ਕਿਤੇ ਵੀ ਰਹਿੰਦਾ ਹੋਊ, ਲੱਭ ਜੂਗਾ। ਅਤੇ ਅਗਲੇ ਹਿੱਸੇ ਦੇ ਵਿੱਚ ਫਰੈਂਕੋ ਟੈਰਾਜ਼ੇਨੋ ਜਿਹੜੇ ਨੈਸ਼ਨਲ ਡਾਇਰੈਕਟਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਟੈਕਸਪੇਅਰ ਫੈਡਰੇਸ਼ਨ ਦੀ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਹ ਜਿਹੜੀ ਕਹਾਣੀ ਆ, ਦਾਸਤਾਨ ਜਿਹੜੀ, ਇਸ ਦੀ ਗੱਲ ਹੋਣੀ ਚਾਹੀਦੀ ਹੈ, ਇਹਨੂੰ ਤੁਸੀਂ ਦੱਬ ਨਹੀਂ ਸਕਦੇ। ਅਤੇ ਇਹਦੀ ਗੱਲ ਇਉਂ 'ਚ ਹੋਣੀ ਚਾਹੀਦੀ ਹੈ ਵੀ ਕਿਸੇ ਨਾਲ ਧੱਕਾ ਨਾ ਹੋਵੇ, ਨਾ ਧੱਕਾ ਕਰੋ, ਨਾ ਧੱਕਾ ਸਹੋ। ਜੇ ਆਪਣੇ ਵੱਲੋਂ ਕਮਿਊਨਿਟੀ ਵੱਲੋਂ ਕਿਸੇ 'ਤੇ ਧੱਕਾ ਹੁੰਦਾ, ਉਹਦੀ ਵੀ ਨਿਗਾਹ ਰੱਖਣੀ ਆ, ਉਹਦੇ 'ਤੇ ਵੀ ਸੱਚ ਬੋਲਣਾ ਵੀ ਨਹੀਂ ਹੋਣ ਦੇਣਾ ਹੈ। ਜੇ ਧਰਮ ਕਰਮ ਦੀ ਗੱਲ ਆ, ਉਹ ਸਾਰਿਆਂ ਲਈ ਬਰਾਬਰ ਹੋਊ। ਅਤੇ ਜਿਨ੍ਹਾਂ ਨੂੰ ਇਸ ਮਸਲੇ ਦੀ ਸਮਝ ਨਹੀਂ, ਉਹਨਾਂ ਨੂੰ ਬੇਨਤੀ ਆ ਕਿ ਸਮਝਣ ਤੋਂ ਬਾਅਦ ਬੋਲਿਆ ਕਰੋ। ਮੁਮਤਾਜ਼ ਜੀ, ਪਹਿਲਾਂ ਇਹਨੂੰ ਅੰਡਰਸਟੈਂਡ ਕਰੋ ਇਸ਼ੂ ਕੀ ਹੈ, ਫਿਰ ਆ ਕੇ ਕੈਨ ਆਫ ਵਾਰਮ ਕਿਉਂ। Next time, please try to understand what is the situation was in from 1978 to 1995. Then come on air and say a few words. Before you get in the root cause of this issue, you don't know because you've never been there. We are from there. We know what happened there. Or read few books. I will send you few books. Thank you. Sequoia Development 36 story building है, 386 1 2 ਅਤੇ 3 ਬੈਡਰੂਮ ਦੇ ਪਾਰਕ ਸਾਈਡ ਵਰਗੇ ਘਰ ਨੇ। ਪ੍ਰਾਈਮ ਨਾਰਥ ਵੈਸਟ ਪਲੇਸਮੈਂਟ ਹੈ, ਅਤੇ ਸਿਕਿਊਆ ਨੂੰ ਤੁਸੀਂ ਬੁੱਕ ਕਰ ਸਕਦੇ ਹੋ 604 363 5654 'ਤੇ 604 363 5654। ਸਿਕਿਊਆ ਡਿਵੈਲਪਮੈਂਟ ਦੇ ਵਿੱਚ ਜੇ ਬੁਕਿੰਗ ਕਰਨੀ ਹੈ ਤਾਂ ਯਾਦ ਰੱਖਿਓ। ਹੁਣ ਸਿਕਿਊਆ ਵਿਲੇਜ, ਸਿਕਿਊਆ ਬੈਸਟ ਵਿਲੇਜ.ca 604 363 5654। ਸਾਡੇ ਨਿਊਜ਼ ਡਾਇਰੈਕਟਰ ਸਮੀਰ ਕੌਸ਼ਲ ਜੀ ਮੇਰੇ ਨਾਲ ਨੇ, ਅਤੇ ਉਸ ਜਾਣਕਾਰੀ ਦੇਣੀ ਚਾਹੁੰਦੇ ਨੇ ਵੀ ਚਾਰਜਸ ਇਸ 'ਤੇ ਕੀ ਲੱਗੇ ਨੇ, ਬੰਦਾ ਕਿਹੜੇ ਦੇਸ਼ ਦਾ ਹੈ ਅਤੇ ਇੱਥੇ ਕਿਵੇਂ ਆਇਆ ਅਤੇ ਕੀ ਖਬਰਾਂ ਨੇ। ਕੌਸ਼ਲ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ। ਗਿੱਲ ਸਾਹਿਬ, ਬਹੁਤ ਹੀ ਇਹ ਤਾਂ ਇੱਕ ਇੰਟਰਸਟਿੰਗ ਜੀ ਇਹ ਖਬਰ ਜਿਹੜੀ ਸਾਹਮਣੇ ਬਣ ਕੇ ਬਾਹਰ ਆਈ ਹੈ। ਇਹ ਐਕਚੁਅਲੀ ਕੋਰਟ ਦੇ ਜਿਹੜੇ ਡਾਕੂਮੈਂਟਸ ਨੇ ਉਹਨਾਂ ਦੇ ਆਧਾਰ ਦੇ ਉੱਤੇ BC ਪ੍ਰੋਵਿੰਸ਼ੀਅਲ ਕੋਰਟ ਦੇ ਰੈਕਡ ਦੇ ਅਕੋਰਡਿੰਗ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜਾ ਵਿਅਕਤੀ ਵੀਕਐਂਡ ਦੇ ਦੌਰਾਨ, ਆਪਾਂ ਇਹ ਗੱਲ ਅੱਜ ਸਵੇਰੇ ਮੈਂ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਕੀਤੀ ਸੀ ਕਿ ਇੱਕ ਵਿਅਕਤੀ ਹੈ ਜਿਹਨੇ ਬੱਸ ਦੇ ਵਿੱਚ, ਚਲਦੀ ਬੱਸ ਦੇ ਵਿੱਚ ਕਿਸੇ ਦਾ ਗਲਾ ਜਿਹੜਾ ਉਹ ਰੇਤਣ ਦੀ ਕੋਸ਼ਿਸ਼ ਕੀਤੀ ਔਰ ਅਕ੍ਰੋਸ ਪੂਰੀ ਉਹਦੀ ਨੈਕ ਜਿਹੜੀ ਆ ਉਹ ਸਲਿੱਟ ਕਰ ਦਿੱਤੀ। ਔਰ ਇਹਦੇ 'ਚ ਹੁਣ ਪਤਾ ਇਹ ਲੱਗਾ ਕਿ ਇਸ ਵਿਅਕਤੀ ਦਾ ਨਾਂ ਅਬਦੁਲ ਅਜ਼ੀਜ਼ ਕਵਾਮ ਹੈ। ਔਰ ਇਨੀਸ਼ੀਅਲੀ ਇਹ 'ਤੇ ਚਾਰਜ ਲੱਗੇ ਸੀ ਅਟੈਂਪਟਡ ਮਰਡਰ ਦੇ, ਬੱਸ ਪੈਸੰਜਰ ਦੀ ਜਿਹੜਾ ਇੱਕ ਥਰੋਟ ਨੂੰ ਸਲੈਸ਼ ਕਰਨ ਦੇ, ਸਲਿੱਟ ਕਰਨ ਦੇ, ਸੈਟਰਡੇ ਮਾਰਨਿੰਗ ਨੂੰ। ਹੁਣ ਪ੍ਰੋਸੀਕਿਊਟਰਸ ਨੇ ਇਹਦੇ 'ਚ 4 ਕਾਊਂਟ ਅੱਜ ਹੋਰ ਲਾ ਦਿੱਤੇ ਹੈ, ਐਡ ਕਰ ਦਿੱਤੇ ਟੈਰਰਿਜ਼ਮ ਦੇ। ਔਰ ਇਹਦੇ 'ਚ ਇੱਕ ਸੈਕੰਡ ਵਿਕਟਮ ਵੀ ਸਾਹਮਣੇ ਆਇਆ ਜਿਹਨੂੰ ਇਹਨੇ ਅਲੈਜਡਲੀ ਅਸੌਲਟ ਕੀਤਾ ਨਾਈਫ ਦੇ ਨਾਲ ਹੀ, ਇੱਕ ਹੋਰ ਪੀੜਤ ਸਾਹਮਣੇ ਆ। ਔਰ ਕਹਿੰਦੇ ਚਾਰਜਸ ਜਿਹੜੇ ਇਹਦੇ 'ਚ ਲਾਏ ਗਏ ਕਥਿਤ ਤੌਰ 'ਤੇ ਅਟੈਕ ਦੇ, ਇਹ ਸੋ ਕਾਲਡ ਜਿਹੜੀ ਇਸਲਾਮਿਕ ਸਟੇਟ ਹੈ, ISIS ਜਿਹਨੂੰ ਕਹਿੰਦੇ ਆ, ਉਹਦੇ ਨਾਲ ਕਥਿਤ ਤੌਰ 'ਤੇ ਉਹਦੀ ਜਿਹੜੀ ਵਿਚਾਰਧਾਰਾ ਹੈ ਉਹਦੇ ਤੋਂ ਇਹ ਪ੍ਰਭਾਵਿਤ ਮੰਨਿਆ ਜਾ ਸਕਦਾ। ਔਰ ਕਹਿੰਦੇ ਇਨਸੀਡੈਂਟ ਆਪਾਂ ਨੂੰ ਪਤਾ ਕਿ 9:30 ਵਜੇ ਸਵੇਰੇ ਹੋਇਆ ਸੀ ਬੱਸ ਸਟਾਪ 'ਤੇ। ਪਹਿਲਾਂ ਕਹਿੰਦੇ ਜਿੱਥੋਂ ਇਹਨੇ ਬੱਸ ਚੜ੍ਹਨਾ ਸੀ ਉਸ ਬੱਸ ਸਟਾਪ ਦੇ ਉੱਤੇ ਇਹਨੇ ਆਪਣਾ ਛੁਰਾ ਜਿਹੜਾ ਦਿਖਾਇਆ, ਫਿਰ ਉਸ ਤੋਂ ਬਾਅਦ ਇਹ ਬੱਸ ਚੜ੍ਹਿਆ ਕੋਸਟ ਮਾਊਂਟਨ ਬੱਸ ਕੰਪਨੀ ਦੀ। ਫਿਰ ਉੱਥੇ ਚੜ੍ਹ ਕੇ ਇਹਨੇ ਕਿਸੇ ਪੈਸੰਜਰ ਨੂੰ ਅਟੈਕ ਕੀਤਾ ਜਿਹਦੇ ਕਰਕੇ ਉਹ ਵਿਅਕਤੀ ਜਿਹੜਾ ਜ਼ਿੰਦਗੀ ਤੇ ਮੌਤ ਦੇ ਵਿੱਚ ਜੂਝ ਰਿਹਾ। ਔਰ ਇਹ ਵੀ ਡਿਸਕ੍ਰਾਈਬ ਕੀਤਾ ਗਿਆ ਕਿ ਜਿਹੜਾ ਪਹਿਲਾ ਇਹਦਾ ਰੈਂਡਮ ਅਟੈਕ ਜਿਹੜਾ ਆਲਟਰਕੇਸ਼ਨ ਹੋਈ ਹੈ, ਇਹ ਮੰਨਿਆ ਜਾ ਰਿਹਾ ਕਿ ਉਸ ਤੋਂ ਬਾਅਦ ਹੀ BC ਦੀ ਜਿਹੜੀ ਇੰਟੀਗ੍ਰੇਟਿਡ ਨੈਸ਼ਨਲ ਸਿਕਿਉਰਿਟੀ ਇਨਫੋਰਸਮੈਂਟ ਟੀਮ ਹੈ, ਜਿਹਨੂੰ ਇਨਸੈਟ ਕਿਹਾ ਜਾਂਦਾ, INSCT, ਉਹਨਾਂ ਨੂੰ ਸੱਦਿਆ ਗਿਆ ਸੀ। ਹੁਣ ਨਵੇਂ ਚਾਰਜਸ ਜਿਹੜੇ ਹੈ ਉਹ ਕਥਿਤ ਤੌਰ 'ਤੇ ਇਸ਼ਾਰਾ ਕਰਦੇ ਆ ਕਿ ਇਹ ਜਿਹੜਾ ਅਟੈਕ ਹੈ
ਇਹ ਕਮਿਟਡ ਹੈ ਫॉर द benefit of at the direction of or in association with a terrorist group the Islamic State। ABC ਦਾ ਪ੍ਰੋਵਿੰਸ਼ੀਅਲ ਜਿਹੜਾ ਕੋਰਟ ਰੈਕਡ ਆ ਇਹ ਕਹਿੰਦਾ ਔਰ ਇਹ 1995 ਚ ਪੈਦਾ ਹੋਇਆ ਸੀ ਕਵਾਮ। ਇਹਦਾ ਨਾਮ ਵੈਸੇ ਤਾਂ ਜਿਹੜਾ ਦੱਸਿਆ ਗਿਆ ਇਹਦੇ ਬਾਰੇ ਅਜੇ ਜਾਣਕਾਰੀ ਨਹੀਂ ਦਿੱਤੀ ਗਈ। ਅਬਦੁਲ ਅਜ਼ੀਜ਼ ਕਵਾਮ ਹੈ, ਲੇਕਿਨ ਇਹਨੂੰ ਅਬਦੁਲ ਅਜ਼ੀਜ਼ ਦੇ ਨਾਂ ਨਾਲ ਵੀ ਜਾਣਦੇ ਆ। ਔਰ ਇਹ ਆਲਰੇਡੀ 4 ਕਾਊਂਟਸ ਜਿਹੜੇ ਉਹ ਫੇਸ ਕਰ ਰਿਹਾ, ਅਟੈਂਪਟਡ ਮਰਡਰ, ਪੋਜੈਸ਼ਨ ਆਫ ਅ ਵੈਪਨ ਵਿਦ ਡੇਂਜਰਸ ਫॉर ਡੇਂਜਰਸ ਪਰਪਸ ਤੇ 2 ਅਸੌਲਟ ਜਿਹੜੇ ਵੈਪਨ ਕਾਜ਼ਿੰਗ ਬੋਡਲੀ ਹਾਰਮ +4 ਟੈਰਰਿਜ਼ਮ ਦੇ ਜੀ। ਔਰ ਇਹਦੇ 'ਚ ਦੱਸਿਆ ਜਾ ਰਿਹਾ ਕਿ ਜਿਹੜੇ ਇਹ ਐਡੀਸ਼ਨਲ ਜਿਹੜੇ ਟੈਰਰਿਜ਼ਮ ਦੇ ਚਾਰजेस ਨੇ, ਹੋ ਸਕਦਾ ਕਿ ਇਹਨੂੰ ਲਾਈਫ ਸੈਂਟੈਂਸ ਜਿਹੜੀ ਉਹ ਮਿਲ ਜਾਏ, ਤਾਂ ਉਮਰ ਕੈਦ ਦੀ ਸਜ਼ਾ ਮਿਲ ਜਾਏ। ਔਰ ਇਹਦੀ ਜਿਹੜੀ ਕੋਰਟ 'ਚ ਅਪੀਅਰੈਂਸ ਸੀ ਉਹ ਅੱਜ ਸੰਡੇ ਮਾਰਨਿੰਗ ਸੀਗੀ। ਹੁਣ ਪਤਾ ਲੱਗੇਗਾ। ਧੰਨਵਾਦ ਜੀ, ਬਹੁਤ ਬਹੁਤ ਥੈਂਕ ਯੂ ਜੀ। ਥੈਂਕ ਯੂ। ਆ ਕੇ ਫਰੈਂਕੋ ਟੈਰਾਜ਼ੇਨੋ ਦੇ ਨਾਲ ਹੁਣੇ ਗੱਲ ਕਰ। ਕੈਨੇਡੀਅਨ ਬਜਟ ਦੀ ਅੱਜ ਮੈਂ ਗੱਲ ਕਰਨੀ ਹੈ ਤੇ ਨਾਲ ਹੀ ਜਿਹੜਾ April 1 ਨੂੰ ਨਵਾਂ ਕਾਰਬਨ ਟੈਕਸ ਜਿਹੜਾ ਲੱਗਿਆ, ਸ਼ਰਾਬ ਤੇ ਟੈਕਸ ਲੱਗਿਆ, ਉਹਦੇ ਲਈ ਨੈਸ਼ਨਲ ਡਾਇਰੈਕਟਰ ਕੈਨੇਡੀਅਨ ਟੈਕਸ ਪੇਅਰ ਫੈਡਰੇਸ਼ਨ ਦੇ ਮਿਸਟਰ ਫਰੈਂਕੋ ਟੈਰਾਜ਼ੇਨੋ ਮੇਰੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਿਸਟਰ ਟੈਰਾਜ਼ੇਨੋ, ਗੁੱਡ ਆਫਟਰਨੂਨ। Hey, good afternoon. Thanks for having me on today. We are chatting after some time, and let's start with this budget, lately budget. What did you find out from this budget? Well, it's pretty bad for taxpayers. I mean, all we're getting here is huge deficits, more debt, more money wasted on interest charges, and more tax increases. Look, after we look at this budget, it seems pretty clear to me 2 things. Number one, this Trudeau government in Ottawa will never balance the budget. And number 2 is that the government really doesn't care about fiscal prudence, about spending taxpayers' money wisely, or about giving taxpayers much needed relief. It's pretty much all governments, or is there some time in Canadian history our budget was balanced or budget was surplus? Had it happened any time? Yeah, of course. I mean, both at the federal level, even the Liberal government in the 90s, under Mr. Chrétien, they cut spending. They reined in federal government spending. They were able to balance the books. So it's, of course, you've seen many provincial governments that have done it. Many municipal governments do it every single year. So, of course, they could balance the budget. The reason they're not balancing the budget is because they're spending like crazy. Let me give you an example. Okay. Last year, in 2022, Freeland, our finance minister, spent $18 billion over her own budget. She spent $18 billion over her own budget. So the way that they're spending, they could win the lottery every single day and still never balance the budget. And is there any key findings on this budget? If you can elaborate more, please. Well, sure, yeah. So the deficit in 2023 is going to be $40 billion, $10 billion higher deficit than the government projected only 5 months before that. Here's another good stat for you guys. The debt is going to be $1.2 trillion. $1.2 trillion. Now, when Mr. Trudeau first became the Prime Minister, the debt was $616 billion. That means by the end of this year, Mr. Trudeau will have doubled Canada's entire national debt in only, less than a decade. In less than a decade, Mr. Trudeau will have doubled the entire debt of Canada's federal government. So $1.3 trillion. 1.2 trillion in 1.2. debt. Okay. Interest charges this year, right? Because whenever you take out debt, you also lose money on interest charges. Okay. Interest charges this year will be $44 billion. That's $44 billion that can't be used to improve services. It can't be used to lower taxes, because that money has to go to the bond fund managers on Bay Street just to pay interest on the debt. Now, let me break that $44 billion down even more. What does $44 billion mean? That's $1,000 cost for every single Canadian on average. And Mr. Trudeau is saying it's to happen due to pandemic. Is it true? No, of course not, because even look out to the future, right? Trudeau's increasing spending again this year by $20 billion. In 2027, spending is going to be $556 billion. $85 billion more than it was in 2022.
So it's not just the pandemic. They're not reining in spending at all. They should be cutting spending now. They're not. They're increasing spending by another $85 billion over a handful of years. But then even before the pandemic, this government was spending like crazy. In 2018, there was no pandemic. There was no cross-Canada recession. And the federal government spent more in 2018 than it did during any single year during World War II, even after accounting for inflation and population differences. So it's not just the pandemic. Trudeau wants to point that it was the pandemic, but it's not. I mean, this government was spending like crazy before the pandemic, and it's spending like crazy now. And spending on what? Tell us, where they're spending a lot, most of their money, where it goes. Well, that's a great question, right? Because I think most people would be like, well, they're spending all this money. What benefit am I getting? Well, here's the thing. Number one, they're not doing the little things right. You hear about the Governor General spending nearly 6 figures on fancy airplane food. You hear about Trudeau spending $6,000 per night on a single hotel room. But they're also not doing the big things right. We're hearing about $80 billion over a decade of special taxpayer treatment to certain industries and certain businesses. $15 billion going into a Canada Growth Fund. That's what they call it, but it's really just a corporate slush fund. A bunch of bureaucrats trying to play investment banker with our tax dollars. That's just corporate welfare, plain and simple. They have this new deal where they're going to give a bunch of taxpayers money to Volkswagen, and the government won't even tell us how much money they're spending. So they're spending like crazy on everything, and I think most Canadians are kind of sitting here saying, well, what are we getting out of this? When you got a habit to spending, it is even in the household. If some member wants to spend more and more, the income is not coming. That's how we do in a household. To get the income, what this government is not doing, if you look on that, if our fossil fuels, and number two, our LNG, we have lots of our natural resources. They are not doing, and they are saying we are, green initiative, and we are taking care about this environment. But environment, there's no wall between us and Asia. There's no wall between us and Europe. And if other countries are not doing and taking care about it, and we are getting in deficit, how it will go? In order to get more money in this country, what they could have done? Well, I mean, number one is just let businesses be job creators, right? I mean, I think this is kind of what you're touching on a little bit, but look, the government has gone out of its way to make it so hard to develop resources in Canada, right? It's the government has made it so hard for us to develop our natural resources and to sell it all around the world. So hard. And the problem is that when you can't develop resources, you obviously lose Canadian jobs, make it harder for Canadian families to put food on the table, but you also lose on all the tax revenue that you need to hire more nurses, to build more roads, to build more hospitals, right? So the problem when the government almost makes it impossible for businesses to set up shop in Canada, we lose out on all that tax revenue and all that economic growth and all the extra jobs and all the extra livelihoods that depend on those jobs. But look, what Canada has been doing is so out of touch with not just the pandemic, not just the possible recession around the corner, but also with what so many other countries are doing around the world. Ottawa, our federal government has continued to increase taxes throughout the pandemic. It just increased taxes again on April 1. All while so many other countries have been cutting taxes. Listen to this. You have Australia, New Zealand, Germany, South Korea, United Kingdom, Italy, Israel, India, Portugal, Netherlands are among some of the countries that have cut gas taxes over the last couple of years. So you have the federal government making it more expensive to fuel up your car. You have the federal government making it more expensive to keep your home warm. You have the federal government making it more expensive for you to buy your food because of its carbon tax hikes, when so many of our peer countries and our competitor countries have been cutting taxes. So this carbon tax is lately we see on our pumps about 14 or 15 cents hike in gasoline. So can you elaborate more this new tax? Yeah, it's a carbon tax is going up again. 14 cents a liter of gasoline every time you fuel up your car. If you're in Vancouver, the total tax burden is about 78 cents a liter of gas. The total tax burden. The total tax burden, right? When you look at all the different taxes, every time you go to the pump in Vancouver, you're paying 78 cents per liter. About 78 cents. Isn't that crazy, right? So you look at these governments and they say, oh, well, what can we do? Well, I mean, the solution is pretty obvious. Just stop taking all that money at the pumps.
Your natural gas bill, that's also going up too, right? You're paying about 12 cents per cubic meter of natural gas, which, look, in Canada, you got to drive far, right? Like we live in a big country. In Canada, you got to keep your homes warm because we live in a very cold country. And that's what's so punishing about this carbon tax, is that you're getting punished for the necessities in life. I'm suspecting another thing going on our national level for the green energy, EVs, electrical vehicles. I suspect there's a big amount of subsidies going towards those companies, and that is also coming on our shoulders. Well, so now there's a bunch of these different like niche tax credits, okay? It's essentially special taxpayer treatment that was announced in the budget for different types of green businesses or green technology. Yes. Essentially, every business with green in its name is getting special taxpayer Very treatment. fancy name. Yes. Yeah, exactly. Yeah. But listen to the cost. Listen to this. One government official said that it could cost $80 billion over a decade. $80 billion in special taxpayer treatment. Like, who has that kind of money? You know what I mean? Like, the government is living in a fantasy land. Like, how are we going to pay for all of that? You know how we're going to pay for all of it? It's going to end up hammering Canadian families. Just everyday people like you and me and all your listeners are going to have to pay for this crazy amount of corporate welfare and special taxpayer treatment that the government just announced in its budget. You know, it's simple math. I have on the normal car, which I got free. It is now $5,000 worth, but it takes me from station A to station B, and I'm driving only 30 or 40 kilometers in a day. I don't need electrical vehicle, which cost me $50, and moreover, my country, my government is giving billions of dollars of my money to all these green companies. And they will get our money. The Ford fails, bailout. Air Canada fails, bailout. Volkswagen fails, bailout. Why we are bailing out? They are not giving us free cars or free rides on Air Canada. I can't understand. Yeah, big corporations get buckets of cash, and what do we get? We get higher taxes. Yeah. Does that sound fair to you guys? And look, like, it doesn't sound fair to me. And you know who isn't struggling like the rest of us? Our politicians, the people who are raising our taxes. Get this, guys. On April 1, the same day that the federal government raised the carbon tax, raised alcohol taxes, members of Parliament gave themselves another pay raise. They gave themselves their fourth pay raise since the beginning of the COVID-19 pandemic. So while you, your family, your friends, your neighbors, that favorite small business that you go to down the road, maybe your favorite restaurant, you have all been struggling over the last couple of years, our members of Parliament have not. The people who are supposed to represent you, they are doing just fine. They are doing better than fine. They just gave themselves thousands of extra dollars in their fourth pay raise since the beginning of the pandemic. And our world politics, if we look on there, in Ukraine and Russia war, Canadian government is giving $400-500 million and battery system for anti-aircraft missile system and weapons and tanks. We don't manufacture here. We are buying from America and giving it there. I can't understand if we don't manufacturing, and there I know there are some responsibilities being a country and being a member of NATO or and United Nations, but if we don't produce, then there should be some limit on. And we don't have any proper facilities here. We don't have any infrastructure here. We don't have our proper military here. But billions of dollars given aid in Syria and Afghanistan and plus in Ukraine war. It could have been different if it's a good administrator or good prime minister sitting in Ottawa. Well, look, that's a tough question, and I'll leave that for each individual voter to decide, right? Because at the end of the day, it's the voter who makes the final decision. But what I will say is that it seems to me that our politicians, our leaders, have increasingly become out of touch with the people that they're supposed to represent. And I was railing against the pay raises, and the reason I do that isn't just because of leadership or symbolism, but the problem is that when you have politicians that become financially divorced from the people they represent,
they make decisions without really understanding how it impacts the people because they're not living the same lives as their constituents. They're doing just fine. They're doing better than fine, but they don't understand the real hardships that people are going through. And, you know, I get these calls, emails all the time when people hear about how much the government is spending. And, you know, I just don't think it translates because the government is spending a crazy amount of money and it doesn't really seem like services are even improving. You know what I mean? You got bureaucrats in Ottawa that don't even meet half of their own objectives. And what happens? Do they get fired? No. They get pay raises and bonuses. The federal government gave itself $200 million in bonuses last year, and it barely meets half its own targets. You know, in my job, if I can't meet half of my own targets, I'll get shown the door. I don't get a big fat bonus check. Yeah, everyone got about $14,000 in pandemic and last year too. I don't know where we are heading to. What will be the short-term and long-term goals to fix it? You are a professional. You got to cut spending. We got to get off the gravy train. Like, there's no way around it. We've been overspending for years. We were overspending before the pandemic. We overspent during the pandemic. Remember, think of all the different hundreds of people who got served, who were dead, who were in jail, who were outside of Canada, the billions in dollars in subsidies to business who were either ineligible or suspicious payments. The fact that the government just sprayed money around throughout the pandemic, but then didn't find savings in other areas of the budget. The fact that the government wants to increase spending by another $85 billion between 2022 and the end of 2027. There's no way around this. The government has been spending like crazy. And if we don't want to get crushed by debt, if we don't want to get crushed with higher taxes, then these politicians need to do what everyone else knows needs to be done and cut spending. To give clear picture of $1.2 trillion debt, the debt from where? Where we have to pay this debt? Is it from World Bank or is it from World Economic Forum or from where this $1.2 trillion? Who holds it? Yeah, well, institutions, financial institutions for the most part, whether that's domestic or international or just in people's retirement funds. One of the different things that happened during the pandemic, let me tell you, is that the Bank of Canada bought up a bunch of the government debt. Okay. So, but now, how did it do that? How did the Bank of Canada get this money? Well, the Bank of Canada did not have a bake sale. It prints money out of thin air. And that's one of the reasons we're seeing the sky-high inflation. It's because the Bank of Canada printed hundreds of billions of dollars right out of thin air. It dropped that newly created dollars into an economy. And what happens every time a government prints money? Inflation happens. That's what has always happened, and that's what's happening right now. And that's one of the differences of how the government was essentially financing its deficits during the pandemic. Another thing I would like to ask you at last, that raising interest rate, will this recover inflation or not? Well, that's a tough question. You know, I don't have a crystal ball, and to be quite honest, I don't know if every economist even knows exactly what's going to happen. But let's make no mistake about it. The government spent like crazy. It printed all this money. That drove inflation. And now people are feeling the pain of higher interest rates and higher mortgage rates because of the inflation, which was created because of the overspending and the crazy money printing. So this is all on the government for overspending and printing too much money during the pandemic. Mr. Tarazino, thank you for your time and providing information about it. Talking to you soon. Thank you. Yes, thank you so much. Bye now. Franco Tarazino, National Director of Canadian Taxpayer Federation, ਗੱਲਬਾਤ ਕਰ ਰਹੇ ਸੀ। ਤੁਹਾਡੀਆਂ ਕਾਲਸ ਇਸ ਤੇ 10-15 ਮਿੰਟ ਨੇ, ਪਰ ਉਦੋਂ ਪਹਿਲਾਂ ਜਗਦੀਪ ਖੰਗੂੜਾ, ਜੈ ਖੰਗੂੜਾ ਮੇਰੇ ਨਾਲ ਨੇ, ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਨੇ ਗੁਰਨਾਮ ਭੁੱਲਰ ਵਾਲੇ ਸ਼ੋਅ ਦਾ। ਜੈ ਖੰਗੂੜਾ ਜੀ, ਸਵਾਗਤ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਮੇਰੇ ਨਾਲ ਰਮਨ ਖੰਗੂੜਾ ਵੀ ਵੀਰਾ ਮੇਰਾ ਵੱਡਾ ਨਾਲ ਹੈ ਜੀ। ਤੇ ਪਹਿਲਾਂ ਤਾਂ ਸਾਰਿਆਂ ਦਾ ਥੈਂਕ ਯੂ ਕਰਨਾ ਸੀਗਾ ਜੀ, ਜਿਹੜੇ ਮਤਲਬ ਇਹਨਾਂ ਨੇ ਸਾਨੂੰ ਸਪੋਰਟ ਕੀਤਾ, ਸਪੈਸ਼ਲੀ ਬਾਈ ਜੀ ਤੁਹਾਡਾ ਥੈਂਕ ਯੂ। ਤੁਸੀਂ ਮਤਲਬ ਇੰਨੇ ਮਾਣ ਨਾਲ ਕਿਹਾ ਉਦੋਂ ਵੀ ਮੇਰਾ ਆਪਣਾ ਨਿੱਜੀ ਸ਼ੋਅ ਆ, ਤੇ ਸਾਰੇ ਮਤਲਬ ਲਿਸਨਰਸ ਦਾ ਜਿਨ੍ਹਾਂ ਨੇ ਅਟੈਂਡ ਕੀਤਾ, ਜਿਨ੍ਹਾਂ ਨੇ ਸਪੋਰਟ ਕੀਤਾ, ਸਾਰਿਆਂ ਦਾ ਧੰਨਵਾਦ। ਤੇ ਇੱਕ ਵਾਰੀ ਅਸੀਂ ਰਿਕੁਐਸਟ ਇਹ ਵੀ ਕਰਨਾ ਚਾਹਾਂਗੇ ਜੀ ਵੀ ਪਲੀਜ਼ ਜਿੰਨੀਆਂ ਤੁਹਾਡੀਆਂ ਫੈਮਲੀਜ਼ ਨੇ, ਆਪਣੇ ਵਿਨੀਪੈਗ 7 ਤਰੀਕ ਦਾ, ਕੈਲਗਰੀ 8 ਤਰੀਕ ਦਾ ਸ਼ੋਅ ਆ, ਤੇ ਟੋਰਾਂਟੋ 22 ਦਾ, ਪਲੀਜ਼ ਆਪਦੇ ਫੈਮਲੀਜ਼ ਨੂੰ, ਫਰੈਂਡਸ ਨੂੰ ਰੀਚ ਆਊਟ ਕਰਕੇ ਜ਼ਰੂਰ ਫੀਡਬੈਕ ਦਿਓ ਸ਼ੋਅ ਦੀ।
ਵੀ ਕਿੰਨਾ ਕੁ ਵਧੀਆ ਸ਼ੋਅ ਸੀਗਾ, ਤੇ ਤਾਂ ਕਿ ਉੱਥੇ ਵੀ ਆ ਕੇ ਸਾਰੇ ਇੰਜੋਏ ਕਰ ਸਕਣ। ਸ਼ੋਅ ਬਹੁਤ ਵਧੀਆ ਸੀ। ਦਿੰਦਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਰਮਨ, ਥੈਂਕ ਯੂ। ਹਾਂਜੀ ਹਾਂਜੀ ਸਰ, ਪਹਿਲਾਂ ਤੁਹਾਡਾ ਬਹੁਤ ਬਹੁਤ ਥੈਂਕ ਯੂ। ਕੋਈ ਨਾ ਜੀ, ਸਾਰੇ ਬਹੁਤ ਜ਼ਿਆਦਾ ਮਾਣ ਦਿੱਤਾ ਜੀ, ਤੇ ਸਪੈਸ਼ਲੀ ਤੁਹਾਡੀ ਸਪੋਰਟ ਇਹ ਚੀਜ਼ ਲਈ ਬਹੁਤ ਮਾਇਨੇ ਰੱਖਦੀ ਹੈ ਜੀ। ਤੇ ਬਾਕੀ ਧੰਨਵਾਦ ਸਾਰੇ ਲਿਸਨਰਸ ਦਾ, ਸਾਰੇ ਵਿਊਅਰਸ ਦਾ, ਜਿਹੜੇ ਬੰਦੇ ਹਮਾ ਕੇ ਉੱਥੇ ਪਹੁੰਚੇ, ਫੈਮਲੀਜ਼, ਬੱਚੇ, ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਜੀ। ਜਾਂ ਜਿਵੇਂ ਜਗਦੀਪ ਨੇ ਕਿਹਾ, ਅਗੇਨ ਪਲੀਜ਼ ਸਾਡੀ ਇੱਕ ਰਿਕੁਐਸਟ ਆ, ਆਪਣੇ ਸਾਰਿਆਂ ਦੇ ਹੁਣ ਏਡਾ ਵੱਡਾ ਕਲਚਰ ਰਾਈਟ, ਤੇ ਸਾਰਿਆਂ ਦੇ ਆਪਣੇ ਫਰੈਂਡਸ ਐਂਡ ਫੈਮਲੀਜ਼ ਵਿਨਿਪੈਗ, ਕੈਲਗਰੀ, ਟੋਰਾਂਟੋ ਆ, ਤੇ ਜਿਵੇਂ ਆਪਾਂ ਨੂੰ ਪਿਆਰ ਨਾਲ ਇੱਥੇ ਹੰਗਾਰਾ ਮਿਲਿਆ, ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਵੀ ਤੁਸੀਂ ਪਲੀਜ਼ ਆਪਦੇ ਫਰੈਂਡਸ ਐਂਡ ਫੈਮਲੀਜ਼ ਨੂੰ ਦੱਸਿਓ, ਤੇ ਉੱਥੇ ਵੀ ਪਲੀਜ਼ ਸਾਨੂੰ ਐਂ ਪਿਆਰ ਦਿਓ। ਧੰਨਵਾਦ ਬਹੁਤ ਬਹੁਤ, ਤੇ ਸ਼ੁਭ ਸ਼ਾਮਾਂ ਤੁਹਾਨੂੰ। ਥੈਂਕ ਯੂ। ਥੈਂਕ ਯੂ ਬਾਈ ਜੀ। ਤੇ ਇੱਕ ਚੀਜ਼ ਬਾਈ ਜੀ ਮੈਂ ਕਹਿਣਾ ਸੀਗਾ ਲਾਸਟ ਦੇ ਵਿੱਚ, ਜਿਹੜੀ ਸਾਨੂੰ ਮਤਲਬ ਉੱਥੋਂ ਨਿਕਲਦੇ ਹੋਏ ਪੁਲਿਸ ਵਾਲਿਆਂ ਨੇ ਵੀ ਕਹੀ ਆ, ਤੇ ਉੱਥੇ ਅਰੀਨੇ ਦੇ ਮੈਨੇਜਰ ਨੇ ਵੀ ਕਹੀ ਆ, ਵੀ ਪਹਿਲੀ ਵਾਰ ਮਤਲਬ ਐਡਾ ਵੱਡਾ ਪੰਜਾਬੀ ਸ਼ੋਅ ਹੋਇਆ ਜਿਹੜਾ ਇੰਨਾ ਭਰਿਆ, ਤੇ ਉੱਥੇ ਕੋਈ ਇੱਕ ਵੀ ਲੜਾਈ ਨਹੀਂ ਸੀ, ਇੱਕ ਵੀ ਬੰਦੇ ਨੂੰ ਕੋਈ ਪੁਲਿਸ ਵਾਲਾ ਫੜ ਕੇ ਬਾਹਰ ਨਹੀਂ ਲੈ ਕੇ ਗਿਆ। ਮਤਲਬ ਇੰਨਾ ਵਧੀਆ ਫੈਮਿਲੀ ਸ਼ੋਅ ਹੋ ਕੇ ਨਿਬੜਿਆ, ਤੇ ਮਤਲਬ ਉਹ ਵੀ ਮਤਲਬ ਸ਼ੌਕ ਸੀਗੇ ਵੀ ਇੰਨੇ ਇਕੱਠ ਦੇ ਵਿੱਚ ਪੰਜਾਬੀ ਸ਼ੋਅ ਦੇ ਵਿੱਚ ਵੀ ਪੁਲਿਸ ਨੂੰ ਇਨਵੋਲਵ ਨਹੀਂ ਹੋਣਾ ਪਿਆ, ਤੇ ਨਾ ਹੀ ਸਿਕਿਉਰਿਟੀ ਨੂੰ ਇਨਵੋਲਵ ਹੋਣਾ ਪਿਆ। ਬਿਲਕੁਲ ਜੀ, ਧੰਨਵਾਦ ਰਮਨ ਖੰਗੂੜਾ, ਰਾਜੂ ਮਹਿਲ ਕਲਾਂ, ਜਗਦੀਪ ਖੰਗੂੜਾ, ਤੇ ਇੱਕ ਰਹਿ ਗਏ ਵਿਚਲੇ ਪ੍ਰਾਹੁਣੇ, ਉਹਨਾਂ ਦਾ ਨਾਂ ਲੈ ਦਿਓ, ਮੈਂ ਭੁੱਲ ਗਿਆ। ਹਾਂਜੀ ਥੈਂਕ ਯੂ, ਆਪਣੇ ਰਾਜੂ ਭਾਈ ਜੀ ਦਾ ਸਪੈਸ਼ਲੀ ਜੀ, ਸੌਰੀ ਮੈਂ ਭੁੱਲ ਗਿਆ, ਤੁਸੀਂ ਯਾਦ ਕਰਾਤਾ। 4 ਲਾਈਨ ਲੱਗੀ ਹੋਈ ਆ ਉੱਪਰ ਤੱਕ। ਪਿਛਲੇ ਹਫ਼ਤੇ ਮਤਲਬ ਜਿੰਨੇ ਪੱਬਾਂ ਦੇ ਹੋ ਗਏ ਆਪਣੇ, ਬਹੁਤ ਕੰਮ ਕੀਤਾ ਆਪਣੇ ਪਾਲ ਬਾਈ ਤੇ ਰਵੀ ਸੰਧੂ, ਮਤਲਬ ਸਾਰਿਆਂ ਦਾ ਥੈਂਕ ਯੂ ਜੀ। ਧੰਨਵਾਦ, ਸ਼ੁਭ ਸ਼ਾਮਾਂ। ਥੈਂਕ ਯੂ, ਥੈਂਕ ਯੂ ਜੀ। ਸੋ ਇਹ ਪਰਿਵਾਰ ਨੇ ਜੀ ਮਿਹਨਤ ਕਰਕੇ ਤੁਹਾਡੇ ਲਈ ਸ਼ੋਅ ਲਿਆਂਦਾ ਸੀ, ਤੇ ਬਾਕੀ ਤੁਸੀਂ ਸੁਣ ਕੇ ਹਟਿਓ ਫਰੈਂਕੋ ਟੈਰਾਜ਼ੀਨੋ ਤੋਂ, ਜਿਹੜਾ 600 ਬਿਲੀਅਨ ਤੋਂ ਤੁਹਾਡਾ ਡੈਟ 14 ਤੋਂ ਲੈ ਕੇ ਪ੍ਰਧਾਨ ਮੰਤਰੀ ਟਰੂਡੋ ਤੋਂ ਲੈ ਕੇ ਜਿਹੜਾ ਉਹ ਦੱਸ ਕੇ ਗਏ ਨੇ ਵੀ 600 ਬਿਲੀਅਨ ਤੋਂ 1.2 ਟ੍ਰਿਲੀਅਨ, 600 ਬਿਲੀਅਨ ਤੋਂ 1200 ਬਿਲੀਅਨ ਦੇਸ਼ 'ਤੇ ਕਰਜ਼ਾ ਹੈ, ਜਿਹੜਾ ਡੈਟ ਹੈ। ਸਪੈਂਡਿੰਗ ਬਹੁਤ ਹੈ, ਇਨਕਮ ਘੱਟ ਹੈ, ਰਿਸੋਰਸਿਸ ਸਾਡੇ ਨੇ ਜਿਹੜੇ ਉਹਨਾਂ ਨੂੰ ਵਰਤ ਨਹੀਂ ਰਹੇ। ਕੋਈ ਵੀ ਵੱਡਾ ਪ੍ਰੋਜੈਕਟ ਫੋਸਲ ਫਿਊਲ ਦਾ ਜਾਂ ਨੈਚੁਰਲ ਗੈਸ ਦਾ ਨਹੀਂ ਲੱਗਿਆ, ਅਤੇ ਜਿਹੜੀਆਂ ਸਹੂਲਤਾਂ ਨੇ ਉਹ ਤੁਹਾਡੇ ਸਾਹਮਣੇ ਨੇ। ਉਦੋਂ ਵੱਡੀ ਜਿਹੜੀ ਗੱਲ ਉਹ ਇਹ ਹੈ ਕਿ ਇਹ ਬੈਲੈਂਸ ਕਦ ਹੋਣਾ ਹੈ, ਇਹ ਮੂਹਰੇ ਦਿਖਦਾ ਨਹੀਂ। 1.2 ਟ੍ਰਿਲੀਅਨ ਡਾਲਰ ਬਹੁਤ ਮਨੀ ਹੁੰਦੀ ਹੈ, ਅਤੇ ਕਿੰਨਾ ਲੰਬਾ ਜਾਏਗਾ, ਅਤੇ ਇਹਦੇ 'ਤੇ ਕੱਟ ਜਿਹੜੀ ਸਪੈਂਡਿੰਗ ਜੇ ਕੱਟ ਨਹੀਂ ਹੁੰਦੀ ਉਦੋਂ ਤੱਕ ਤੁਸੀਂ ਇਸ ਨੂੰ ਕਿਵੇਂ, ਜੇ ਖਰਚਾ ਤੁਹਾਡਾ ਵੱਧਦਾ ਹੈ, ਕਮਾਈ ਘੱਟ ਹੈ, ਅਤੇ ਸਭ ਤੋਂ ਵੱਡੀ ਜਿਹੜੀ ਗੱਲ ਹੁਣ ਇਹ ਗ੍ਰੀਨ ਮਸ਼ੀਨ ਦੇ ਥੱਲੇ ਜਿਹੜੀਆਂ ਸਬਸਿਡੀਜ਼ ਜਾਣੀਆਂ ਨੇ, ਇਹਦੇ 'ਤੇ ਨਿਗਾਹ ਰੱਖਿਓ ਤੁਸੀਂ। ਇਹ 'ਚ ਪਚਖਰੇ ਉੜਨੇ ਨੇ, ਫੈਂਸੀ ਸ਼ਬਦ ਆ, ਲੋਕ ਪਸੰਦ ਇਸ ਨੂੰ ਬਹੁਤ ਕਰਦੇ ਨੇ, ਅਤੇ ਇਹਨਾਂ ਪਸੰਦੀਦੇ ਸ਼ਬਦਾਂ ਦੇ ਨਾਲ ਸਬਸਿਡੀਜ਼, ਟੈਕਸ ਬ੍ਰੇਕਸ, ਇਹ ਤਾਂ ਕੰਪਨੀਆਂ ਨੇ। ਪਹਿਲਾਂ ਇਹ ਕੰਬਸਸ਼ਨ ਇੰਜਨ ਦੇ ਨਾਲ ਸਾਨੂੰ ਗੱਡੀਆਂ ਵੇਚਦੀਆਂ ਰਹੀਆਂ, ਹੁਣ ਇਹਨਾਂ ਨੇ ਇਲੈਕਟ੍ਰੀਕਲ ਵਹੀਕਲ ਬਣਾ ਲੈਣੇ ਨੇ। ਇਹਨਾਂ ਤਾਂ ਪੈਸੇ ਨੇ ਇਹਨਾਂ ਦੇ, ਤਾਂ ਸਾਨੂੰ ਉਹ 'ਚ ਕੀ ਹੈ? ਅਸੀਂ 5000 ਦੀ ਫ੍ਰੀ ਕਾਰ ਚਲਾਈਏ ਜਾਂ 50,000 ਦੀ ਅੱਜ ਅਸੀਂ ਗੂਠਾ ਲਾ ਕੇ ਲੈ ਕੇ ਆਈਏ ਇਲੈਕਟ੍ਰਿਕ ਕਾਰ, ਮੈਂ ਤਾਂ 50 ਕਿਲੋਮੀਟਰ ਚਲਾਉਣੀ ਹੈ। ਮੈਂ ਗ੍ਰੀਨ ਇਨੀਸ਼ੀਏਟਿਵ ਦੇ ਵਿੱਚ ਕਰਜਈ ਕਿਉਂ ਹੋਵਾਂ ਇਹਨਾਂ ਦੇ? ਅਤੇ ਦੁਨੀਆ ਦੇ ਵਿੱਚ ਜਾ ਕੇ ਯੂਰਪ ਤੋਂ ਅਗਲਾ ਏਸ਼ੀਆ 'ਚ ਦੇਖੋ, ਜਿਹੜੇ ਧੂਏ ਦੇ ਬੱਦਲ ਨੇ ਉਹਨਾਂ ਤੋਂ ਤੁਸੀਂ ਦੇਸ਼ ਨੂੰ ਕਿਵੇਂ ਬਚਾ ਲਓਗੇ? ਕੋਈ ਕੰਧ ਥੋੜ੍ਹਾ ਵਿੱਚ। ਜਾਂ ਤਾਂ ਦੁਨੀਆ ਦੇ ਵਿੱਚ ਇਨੀਸ਼ੀਏਟਿਵ ਲਿਆ ਜਾਵੇ, ਜਿੱਥੇ 1.5 ਬਿਲੀਅਨ ਲੋਕ ਵਸਦੇ ਹੈ, ਉਸ ਦੇਸ਼ 'ਚ ਤੁਸੀਂ ਇਲੈਕਟ੍ਰੀਕਲ ਵਹੀਕਲ ਕਿਵੇਂ ਲਿਆ ਦੋਗੇ? ਉੱਥੇ ਤੁਸੀਂ ਖਾਣਾ ਨੂੰ ਕਿਵੇਂ ਬੰਦ ਕਰ ਦਿਓਗੇ? ਤੁਸੀਂ ਭੱਠੀਆਂ ਨੂੰ ਕਿਵੇਂ ਬੰਦ ਕਰ ਦਿਓਗੇ? ਗੱਲਾਂ ਨੇ। ਇਹਨਾਂ ਫੈਂਸੀ ਸ਼ਬਦਾਂ ਦੇ ਥੱਲੇ ਬਿਲੀਅਨਸ ਆਫ ਡਾਲਰ ਜਾਣੇ ਨੇ, ਬਿਲੀਅਨਸ। ਅਤੇ ਮੁੜ ਕੇ ਇਹ ਜਿਹੜੇ ਰਾਜਨੀਤਿਕ ਬੰਦੇ ਨੇ ਰਿਟਾਇਰ ਹੋ ਕੇ ਫਿਰ 2-2, 2.5 ਲੱਖ ਡਾਲਰ ਦੇ ਫਿਰ ਇਹਨਾਂ ਦੇ ਬੋਰਡ ਆਫ ਡਾਇਰੈਕਟਰਾਂ 'ਤੇ ਬਹਿੰਦੇ ਨੇ। 5-4 'ਤੇ ਬੈਠੇ, ਸਾਲ ਦਾ $1 ਮਿਲੀਅਨ, ਕੁਛ ਨਹੀਂ ਕਰਨਾ, 4 ਮੀਟਿੰਗਾਂ ਕਰਨੀਆਂ ਸਾਲ 'ਚ ਜੈੱਟ 'ਚ ਫਲਾਈ ਕਰਕੇ। ਇਸ ਤਰ੍ਹਾਂ ਕਹਾਣੀ ਹੁੰਦੀ ਹੈ ਨਾ। ਇੱਥੇ ਵੀ ਮੀਡੀਆ ਦਾ ਸਰਿਆ ਹੀ ਪਿਆ। ਜਦ ਫਲੋਰੀਡਾ ਤੋਂ ਜਹਾਜ਼ ਉੱਡਿਆ ਟਰੰਪ ਦਾ, ਜਦ ਤੱਕ ਲਾਗਾਰਡੀਆ ਦੇ ਵਿੱਚ ਉਤਰਿਆ ਨਹੀਂ, ਬਸ ਕੈਮਰੇ ਜਿਹੜੇ ਨੇ ਫੋਕਸ ਰੱਖੇ, ਚੜ੍ਹਨ ਤੋਂ ਚੜ੍ਹਾਤਾ, ਦਿਖਾਤਾ, ਅਤੇ ਉਹਦੇ ਬਾਅਦ ਜਿਹੜਾ ਰਨਵੇ ਦਿਖਾਇਆ ਹੁਣ ਉਤਰਨ ਤੱਕ, ਅਤੇ ਉਹਦਾ ਜਿਹੜਾ ਪੂਰਾ ਕਾਫਲਾ ਜਾਂਦਾ ਸਬਰਬਨ ਦੇ ਵਿੱਚ, ਸਾਰਾ ਦਿਖਾਇਆ। ਸਰਪੰਚ ਦੇ ਜਹਾਜ਼ 'ਚੋਂ 100 ਬੰਦਾ ਨਾਲ ਉਤਰਿਆ, ਸੂਟਾਂ ਵਾਲਾ 100।
ਕਮਾਲ ਕਰਤੀ, ਬਹੁਤ ਅਮਲਾ ਫੈਲਾ ਲਈ ਫਿਰਦਾ, ਵਕੀਲਾਂ ਦੀ ਟੋਲੀ ਨਾਲ ਹੀ ਹੈ, 100 ਜਣੇ ਨੇ ਕੱਲ੍ਹ ਨੂੰ ਅਦਾਲਤ 'ਚ ਪੇਸ਼ ਹੋਣਾ। ਸੁਖਬੀਰ ਪੂਨੀਆ ਜੀ, ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜੱਜ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜਿਹੜਾ ਤੁਸੀਂ ਨਾ ਜਿਹੜਾ ਗ੍ਰੀਨ ਦੇ ਨਾਂ ਤੇ ਹੁਣ ਲੋਕਾਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ। ਚਲੋ ਕਿ ਹੁਣ ਦੇਖੋ ਜੀ, ਇਦਾਂ ਕੀਤਾ ਜਾ ਰਿਹਾ ਕਿ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਲੈ ਲਓ, ਕੋਈ ਉਹਦੇ ਬਾਰੇ ਦੱਸ ਰਿਹਾ ਜਿਹੜਾ ਬੈਟਰੀਆਂ ਦੇ ਨਾਲ ਪੋਲੂਸ਼ਨ ਹੋਣਾ ਵੀ ਉਹਦੇ ਨਾਲ ਪੋਲੂਸ਼ਨ ਕਿੰਨਾ ਹੋਣਾ ਹੈਗਾ। ਇੱਕ ਜੱਜ ਸਾਹਿਬ, ਇਹਦੇ ਪਿੱਛੇ ਇੱਕ ਨਾ ਜਿਹੜੀ ਲੋਕ ਵੀ ਮਾਰ ਰਹੇ ਆ ਕਿ ਜਿਹੜੇ ਆਪਣੇ ਨਾ ਅਰਬ ਕੰਟਰੀ ਹੈਗੇ ਜਿੱਥੋਂ ਤੇਲ ਨਿਕਲਦਾ, ਉਹਨਾਂ ਨੂੰ ਫੇਲ ਕਰਨ ਦੀ ਇਹ ਸਕੀਮ ਹੈਗੀ ਆ। ਕਿਉਂਕਿ ਹੁਣ ਉਹਨਾਂ ਕੰਟਰੀ ਨੇ ਵੀ ਕਹਿ ਦਿੱਤਾ ਕਿ ਅਸੀਂ ਜਿਹੜਾ ਤੇਲ ਤੁਹਾਨੂੰ ਨਾ ਅਮਰੀਕਨ ਡਾਲਰ 'ਚ ਨਹੀਂ ਦੇਣਾ, ਉਹਨੇ ਵੀ ਨਾ ਕਰ ਦਿੱਤੀ ਹੈਗੀ ਆ। ਕਿਉਂਕਿ ਇਸ ਦੇ ਪਿੱਛੇ ਸਭ ਤੋਂ ਵੱਡੀ ਇੱਕ ਮਨਸ਼ਾ ਇਹੀ ਹੈ ਕਿ ਇਲੈਕਟ੍ਰਿਕ ਕਾਰਾਂ ਦਾ ਰੌਲਾ ਪਾ ਕੇ ਹੁਣ ਤੁਸੀਂ ਜੱਜ ਸਾਹਿਬ ਗੱਲ ਮੇਰੀ ਇਹ ਚੇਤੇ ਰੱਖਣ ਲੋਕੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਲੈਕਟ੍ਰਿਕ ਕਾਰਾਂ ਫੇਲ ਹੋਣੀਆਂ। ਕਿਉਂਕਿ ਜੇ ਤੇ ਨਾ ਹੁਣ ਵੀ ਦੇਖਦੇ ਹਾਂ ਜੱਜ ਸਾਹਿਬ, ਜੇ ਇਹਨਾਂ ਦੀ ਕੋਸਟ ਨੂੰ ਆਪਾਂ ਕੰਪੇਅਰ ਕਰਦੇ, ਪਹਿਲਾਂ ਤਾਂ ਗੱਡੀਆਂ ਦੀ ਪ੍ਰਾਈਸ ਬਹੁਤ ਜ਼ਿਆਦਾ ਹੈਗੀ ਆ ਆਲਰੇਡੀ। ਫਿਰ ਜਦੋਂ ਤੁਸੀਂ ਨਾ ਕਿਤੇ ਲੌਂਗ ਟ੍ਰਿਪ ਤੇ ਜਾਣਾ, ਮੇਰਾ ਤਾਂ ਐਕਸਪੀਰੀਅੰਸ ਹੋਇਆ ਕਿ ਪੋਰਟਲੈਂਡ ਤੱਕ ਗਏ ਆ ਤੇ ਬੜਾ ਫਰਕ ਨਹੀਂ ਪਿਆ ਹੈਗਾ ਇਹਨੂੰ ਚਾਰਜ ਕਰਨ ਦਾ ਰਾਹ ਜਿੰਨੀ ਕੋਸਟ ਆਈ, ਤੇ ਦੂਜੀ ਗੱਡੀ ਇੱਕ ਨਾਲ ਸੀ ਸਾਡੇ ਗੈਸ ਵਾਲੀ, $5-10 ਦਾ ਸਿਰਫ ਫਰਕ ਪਿਆ। ਠੀਕ ਹੈ ਨਾ, ਵਕਤ ਪਿਆ ਰਹਿੰਦਾ ਵੀ ਮੁੱਕ ਨਾ ਜਾਵੇ ਬੈਟਰੀ। ਫਿਰ ਤੁਹਾਨੂੰ ਸਟੇਸ਼ਨ ਲੱਭ ਕੇ ਉੱਥੇ ਅੱਧਾ ਪੌਣਾ ਘੰਟਾ ਬੈਠੋ ਨਾ, ਸਭ ਤਾਂ ਨਿਬੜਦਾ ਹੀ ਨਹੀਂ ਹੈਗਾ। ਇਹ ਤਾਂ ਲੋਕਾਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ ਜੀ ਕਿ ਇਲੈਕਟ੍ਰਿਕ ਗੱਡੀਆਂ ਲੈ ਲਓ, ਇਲੈਕਟ੍ਰਿਕ ਗੱਡੀਆਂ ਲੈ ਲਓ। ਜੋ ਇਲੈਕਟ੍ਰਿਕ ਗੱਡੀਆਂ ਹੁੰਦੀਆਂ ਇੰਨੀ ਪਾਵਰ ਇਲੈਕਟ੍ਰਿਕ ਕਿੱਥੋਂ ਆਊਗੀ? ਫਿਰ ਉਹ ਕੱਟ ਲੱਗਿਆ ਕਰਨਗੇ ਇੰਡੀਆ। ਬਿਲਕੁਲ, ਬਿਜਲੀ ਕਿੱਥੋਂ ਆਉਣੀ ਹੈ? ਬਿਲਕੁਲ। ਹਾਂਜੀ, ਥੈਂਕ ਯੂ ਵੈਰੀ ਮਚ ਜੀ। ਥੈਂਕ ਯੂ। ਰਵਿੰਦਰ ਬਰਾੜ ਜੀ, ਆਖਰੀ ਕਾਲਰ, ਕੀ ਕਹਿਣਾ ਚਾਹ ਰਹੇ ਹੋ ਜੀ? ਜੀ, ਮੈਂ ਇੱਕ ਗੱਲ ਪੜ੍ਹੀ ਸੀ, ਕਹਿੰਦੇ ਵੀ ਜਿਹੜਾ ਟਰੂਡੋ ਆ 2 ਸਾਲ ਹੋ ਗਏ, ਇਹਦੀ ਵਰਥ ਸੀਗੀ 10 ਮਿਲੀਅਨ, ਹੁਣ ਕਹਿੰਦੇ ਹੈਗੀ 85 ਮਿਲੀਅਨ, ਤੇ ਆਫਸ਼ੋਰ ਦੀ ਕਹਿੰਦੇ ਜੇ ਗਿਣੀ ਜਾਵੇ ਤਾਂ ਇਹਦੀ ਬਣਦੀ ਹੈ 385। ਕਿੱਥੋਂ ਪੜ੍ਹਿਆ ਜੀ ਇਹ? ਜੀ ਮੈਂ ਇੰਟਰਨੈਟ ਤੋਂ ਪੜ੍ਹਿਆ। ਕਨਫਰਮ ਕਰਾਂਗੇ ਜੀ ਪੜ੍ਹ ਕੇ, ਫਿਰ ਜਾਣਕਾਰੀ ਦੇ ਦਾਂਗੇ। ਰੱਬ ਰਾਖਾ, ਕੱਲ੍ਹ ਨੂੰ ਸਵੇਰੇ ਆਉਂਦੇ ਆ।